ਹੈਲੋ। ਹਾਂਜੀ, ਤੁਸੀਂ ਆਪਣੇ ਬਾਰੇ 'ਚ ਪੁੱਛਣਾ ਚਾਹੁੰਦੇ ਸੀਗੇ ਜੀ? ਹਾਂਜੀ। ਕੀ ਪੁੱਛਣਾ ਚਾਹੁੰਦੇ ਸੀਗੇ ਤੁਸੀਂ? ਮੈਂ ਤੁਹਾਨੂੰ ਪੁੱਛਣਾ ਸੀਗਾ, ਲਈ ਹੈ ਨਾ, ਮੇਰਾ ਕੋਈ ਵੀ ਕੰਮ ਠੀਕ ਨਹੀਂ ਹੁੰਦਾ। ਮੈਂ ਕੋਈ ਵੀ ਕੰਮ ਕਰਦੀ ਹਾਂ ਤੇ ਮੇਰਾ ਕੋਈ ਕੰਮ ਠੀਕ ਨਹੀਂ ਹੁੰਦਾ। ਓਕੇ, ਜਿੱਦਾਂ ਇੱਥੇ ਵੀ ਚਾਹੇ ਪਿੱਛੇ ਇੰਡੀਆ 'ਚ ਵੀ। ਓਕੇ। ਤੋ ਤੁਸੀਂ ਮੈਨੂੰ ਓਕੇ, ਤੇ ਕਿੰਨਾ ਕੁ ਚਿਰ ਹੋ ਗਿਆ ਤੁਹਾਨੂੰ ਇੱਦਾਂ ਫੀਲ ਹੋ ਰਿਹਾ? ਮੈਨੂੰ ਨੀਅਰਲੀ ਆਈ ਵੁੱਡ ਸੇ ਈਅਰ ਹੋ ਗਿਆ। ਓਕੇ ਓਕੇ। ਹਾਂਜੀ। ਮੈਂ ਹੁਣ ਥੋੜ੍ਹੀ ਚੈੱਕ ਕਰ ਦਿੰਦੀ ਹੈਗੀ, ਤੇ ਇਹ ਸਿਰਫ ਤੁਹਾਡੇ ਨਾਲ ਹੀ ਹੋ ਰਿਹਾ ਹੈਗਾ ਜਾਂ ਘਰ 'ਚ ਦੂਸਰਿਆਂ ਦੇ ਨਾਲ ਵੀ ਹੋ ਰਿਹਾ ਨਹੀਂ ਆ? ਨਹੀਂ, ਮੇਰੇ ਨਾਲ ਹੀ ਆ ਓਬਵੀਅਸਲੀ। ਮੇਰਾ ਮਤਲਬ ਕੁਛ ਵੀ ਠੀਕ ਨਹੀਂ, ਮਤਲਬ ਜਾਨੀ ਕੋਈ ਵੀ ਚੀਜ਼, ਮੈਂ ਕਿਸੇ ਚੀਜ਼ ਨੂੰ ਹੱਥ ਪਾਉਂਦੀ ਹੈ ਨਾ ਕਰਨੇ ਨੂੰ, ਮੇਰਾ ਕੰਮ ਠੀਕ ਨਹੀਂ ਹੁੰਦਾ ਲਾਈਕ। ਓਕੇ, ਤੇ ਉਮਰ ਕੀ ਹੋਈ ਹੈ ਤੁਹਾਡੀ? ਏਜ ਕੀ ਹੋਈ ਹੈ ਜੀ? ਮੇਰੀ ਹੈਗੀ ਆ 58। ਓਕੇ, ਮੈਂ ਹੁਣੀ ਤੁਹਾਡੇ ਲਈ ਚੈੱਕ ਕਰ ਦਿੰਦੀ। ਤੁਸੀਂ ਇੱਦਾਂ ਕਰਨਾ, ਮੈਨੂੰ ਸਟੋਪ ਕਹਿ ਦੇਣਾ, ਮੈਂ ਉਸੇ ਕਾਰਡ 'ਤੇ ਰੁਕ ਜਾਊਂਗੀ। ਜੋ ਵੀ ਮੈਨੂੰ ਰੀਡਿੰਗ 'ਚ ਨਜ਼ਰ ਆਊਗਾ ਮੈਂ ਤੁਹਾਨੂੰ ਜ਼ਰੂਰ ਸ਼ੇਅਰ ਕਰੂੰਗੀ। ਮੈਨੂੰ ਸਟੋਪ ਕਹਿ ਦੇਣਾ, ਮੈਂ ਸ਼ੁਰੂ ਕਰਦੀ ਹਾਂ ਜੀ। ਓਕੇ, ਸਭ ਤੋਂ ਪਹਿਲੀ ਚੀਜ਼ ਤਾਂ ਮੈਂ ਤੁਹਾਨੂੰ ਇਹ ਜ਼ਰੂਰ ਕਹਿਣਾ ਚਾਹੂੰਗੀ ਕਿ ਨਾ ਜਿਸ ਹਿਸਾਬ ਨਾਲ ਤੁਹਾਡੇ ਕਾਰਡਸ ਆਏ ਹੈਗੇ ਆ, ਇਹ ਪਤਾ ਲੱਗ ਰਿਹਾ ਹੈ ਕਿ ਡੈਫੀਨੇਟਲੀ ਤੁਹਾਡੇ ਉੱਤੇ ਕੋਈ ਮੈਨੂੰ ਭਾਰੀ ਬੰਦਿਸ਼ ਨਜ਼ਰ ਆ ਰਹੀ ਆ। ਹਾਂਜੀ ਹੈ ਨਾ, ਕਿਉਂਕਿ ਜਿਸ ਹਿਸਾਬ ਨਾਲ ਕਾਰਡਸ ਆਏ ਹੈਗੇ, ਪਤਾ ਲੱਗ ਰਿਹਾ ਕਿ ਜਿੱਦਾਂ ਬੰਦਿਸ਼ ਵੀ ਕਿਸੇ ਆਪਣੇ ਵੱਲੋਂ ਹੀ ਆਈ ਹੈ, ਜਿੱਦਾਂ ਕਿਸੇ ਗੈਰ ਵੱਲੋਂ ਨਹੀਂ ਆਈ ਹੈਗੀ। ਹਾਂਜੀ। ਹੈ ਨਾ, ਸਭ ਤੋਂ ਪਹਿਲੀ ਚੀਜ਼ ਤਾਂ ਮੈਂ ਤੁਹਾਨੂੰ ਇਹ ਰਿਕੁਐਸਟ ਕਰੂੰਗੀ ਕਿ ਥੋੜ੍ਹਾ ਜਿਹਾ ਇਸ ਵੇਲੇ ਤਾਂ ਇੱਦਾਂ ਹੈ ਕਿ ਜਿੱਦਾਂ ਸਾਹ ਵੀ ਨਹੀਂ ਆਉਂਦਾ, ਕਿ ਥੋੜ੍ਹੀ ਬਹੁਤ ਰਾਹਤ ਕਿਤੋਂ ਮਿਲੇ। ਹਾਂਜੀ। ਹੈ ਨਾ, ਅਤੇ ਤੁਹਾਡੇ ਜਿਹੜਾ ਅੱਗੇ ਵਧਣਾ ਤੁਹਾਡੇ ਜ਼ਰੂਰੀ ਹੈ ਕਿ ਇੰਨਾ ਕੁ ਤੁਹਾਡੇ ਕੋਲ ਸਪੇਸ ਹੋਵੇ ਕਿ ਤੁਸੀਂ ਕੁਝ ਸੋਚ ਸਕੋ, ਕੁਝ ਕਰ ਸਕੋ। ਹੈ ਨਾ, ਉਹਦੇ ਲਈ ਮੈਂ ਤੁਹਾਨੂੰ ਕਹੂੰਗੀ ਕਿ ਜਿੱਦਾਂ ਹੀ ਸੂਰਜ ਢਲਦਾ ਹੈ ਨਾ ਸ਼ਾਮ ਵੇਲੇ, ਤੁਸੀਂ ਕੋਸ਼ਿਸ਼ ਕਰਨਾ ਕਿ ਤੁਸੀਂ ਕੋਈ ਵੀ ਚਿੱਟੇ ਰੰਗ ਦੀ ਚੀਜ਼ ਨਾ ਹੀ ਤਾਂ ਖਾਣੀ ਆ, ਨਾ ਹੀ ਪੀਣੀ ਆ। ਚਿੱਟੇ ਰੰਗ ਦੀ? ਹਾਂਜੀ। ਹੈ ਨਾ, ਜਿੱਦਾਂ ਦਹੀਂ ਹੋ ਗਿਆ, ਦੁੱਧ, ਚੌਲ ਹੋ ਗਏ, ਇਹ ਚੀਜ਼ਾਂ ਨੂੰ ਅਵੋਇਡ ਹੀ ਕਰੋ। ਜੇ ਤੁਸੀਂ ਖਾਣਾ, ਜਿਹਦੇ ਵਿੱਚ ਤੁਸੀਂ ਕੁਝ ਮਿਕਸ ਕਰ ਲਓ, ਜਦੋਂ ਕੋਈ ਸਬਜ਼ੀ ਵਗੈਰਾ ਵਿੱਚ ਮਿਕਸ ਕਰ ਲਓ ਜਾਂ ਦਾਲ ਮਿਕਸ ਕਰ ਲਓ ਚੌਲਾਂ ਦੇ, ਕਿ ਜਿਹਦੇ ਨਾਲ ਉਹਦਾ ਰੰਗ ਬਦਲ ਜਾਵੇ। ਦੁੱਧ ਦੇ ਵਿੱਚ ਵੀ ਤੁਸੀਂ ਜਿੱਦਾਂ ਕੇਸਰ ਪਾ ਲਓ ਜਾਂ ਮਿਲਕ ਸ਼ੇਕ ਵਗੈਰਾ ਪਾ ਲਓ, ਕਿ ਜਿਹਦੇ ਨਾਲ ਉਹਦਾ ਕਲਰ ਚੇਂਜ ਹੋ ਜਾਵੇ ਥੋੜ੍ਹਾ ਜਿਹਾ। ਹੈ ਨਾ, ਪਰ ਦਹੀਂ ਦੇ ਵਿੱਚ ਵੀ ਤੁਸੀਂ ਚਾਹੇ ਰਾਇਤਾ ਬਣਾ ਲਓ ਉਹਦਾ, ਪਰ ਨਾ ਉੱਦਾਂ ਪਲੇਨ ਵਾਈਟ ਕਲਰ ਦੀ ਤੁਸੀਂ ਸਵੀਟ ਵੀ ਨਹੀਂ ਖਾਣੀ। ਠੀਕ ਆ। ਹੈ ਨਾ, ਇਹ ਤੁਹਾਡੇ ਲਈ ਬਹੁਤ ਇੰਪੋਰਟੈਂਟ ਹੈਗਾ ਹੈ, ਕਿਉਂਕਿ ਡੈਫੀਨੇਟਲੀ ਜੋ ਮੈਨੂੰ ਕਾਰਡਸ ਦੇ ਵਿੱਚ ਨਜ਼ਰ ਆ ਰਿਹਾ ਕਿ ਇਹ ਪਤਾ ਲੱਗਾ ਕਿਸੇ ਆਪਣੀ ਦੀ ਵੀ ਪਾਈ ਹੋਈ ਬੰਦਿਸ਼ ਹੈਗੀ ਆ। ਦੂਸਰੀ ਚੀਜ਼ ਇਹ ਮੈਂ ਤੁਹਾਨੂੰ ਜ਼ਰੂਰ ਕਹੂੰਗੀ ਕਿ ਜਿਹੜੇ ਵੀ ਤੁਹਾਡੇ ਕੱਪੜੇ ਹੈਗੇ ਆ ਨਾ, ਤੁਸੀਂ ਇੱਦਾਂ ਨਹੀਂ ਕਰਨਾ ਕਿ ਜਿੱਦਾਂ ਜਾਂ ਜਿਹੜੇ ਤੁਹਾਡੇ ਪੁਰਾਣੇ ਕੱਪੜੇ ਆ ਜਾਂ ਕੋਈ ਤੁਹਾਡੀ ਚੀਜ਼ ਹੈਗੀ ਤਾਂ ਹੋ ਸਕਦਾ ਤੁਸੀਂ ਕੋਈ ਬੈਗ ਯੂਜ਼ ਕਰਦੇ ਸੀ ਜਾਂ ਕੋਈ ਘੜੀ ਪਾਉਂਦੇ ਸੀਗੇ, ਅਤੇ ਤੁਸੀਂ ਕਿਸੇ ਹੋਰ ਰਿਸ਼ਤੇਦਾਰ ਨੂੰ ਦੇ ਦਿਓ ਉੱਦਾਂ ਹੀ। ਹੈ ਨਾ, ਚੈਰਿਟੀ ਨੂੰ ਤੁਸੀਂ ਬੇਸ਼ੱਕ ਦੇਣੀ ਦੇ ਦਿਓ, ਪਰ ਤੁਸੀਂ ਕਿਸੇ ਰਿਲੇਟਿਵ ਨੂੰ ਜਾਂ ਫਰੈਂਡ ਨੂੰ ਨਹੀਂ ਦੇਣੀ ਹੈਗੀ ਆਪਣੀ ਕੋਈ ਪਾਈ ਹੋਈ ਚੀਜ਼। ਜਿੱਦਾਂ ਹੁਣ ਅਸੀਂ ਪਿੱਛੇ ਵਾਪਸ ਜਾਈਦਾ ਤਾਂ ਫਿਰ ਅਸੀਂ ਪਿੱਛੇ ਤਾਂ ਦੇ ਹੀ ਆਈਦੇ ਆ। ਨਹੀਂ, ਤੁਸੀਂ ਨਹੀਂ, ਹੁਣ ਤੋਂ ਤੁਸੀਂ ਦੇਣੇ ਬੰਦ ਕਰ ਦਿਓ, ਕਿਉਂਕਿ ਉਹਦੀ ਵਜ੍ਹਾ ਨਾਲ ਹੀ ਸਭ ਤੋਂ ਵੱਡੀ ਪ੍ਰੋਬਲਮ ਪਈ ਆ। ਕਿਉਂਕਿ ਕੋਈ ਇਹੋ ਜਿਹੀ ਚੀਜ਼ ਆ ਕਿ ਜਿਹੜੀ ਤੁਹਾਡੀ ਬੋਡੀ ਨੂੰ ਟੱਚ ਕਰਦੀ। ਹੁਣ ਬੋਡੀ ਨੂੰ ਕੀ ਟੱਚ ਕਰਦਾ? ਸਾਡੇ ਕੱਪੜੇ ਆ, ਜਾਂ ਹੋ ਸਕਦਾ ਕਿ ਕੋਈ ਜੁਐਲਰੀ ਵਗੈਰਾ ਹੋਵੇ, ਪਰ ਇਹ ਮੈਨੂੰ ਕੱਪੜਿਆਂ ਦੇ ਥਰੂ ਕੰਮ ਨਜ਼ਰ ਆ ਰਿਹਾ ਆ। ਹੈ ਨਾ, ਹਾਂ, ਫਿਰ ਤੁਸੀਂ ਆਪਣੇ ਕੱਪੜੇ ਕਿਸੇ ਨੂੰ ਦੇਣੇ ਨਹੀਂ ਤਾਂ ਉਹ ਹੋਰ ਵੀ ਜ਼ਿਆਦਾ ਵਰਸ ਹੋ ਸਕਦਾ ਆ। ਹੈ ਨਾ, ਇਹ ਤਾਂ ਤੁਸੀਂ ਬਹੁਤ ਧਿਆਨ ਰੱਖਣਾ ਹੈਗਾ। ਤੁਸੀਂ ਚਾਹੇ ਚੈਰਿਟੀ ਨੂੰ ਦੇ ਦਿਓ, ਇੱਥੇ ਕਿਤੇ ਬਹੁਤ ਚੈਰਿਟੀਜ਼ ਹੈਗੀਆਂ, ਤੁਸੀਂ ਉੱਥੇ ਦੇ ਦਿਓ, ਪਰ ਬੈਕ ਹੋਮ ਆਈ ਵੁੱਡ ਸੇ ਅਵੋਇਡ ਇਟ, ਕਿਉਂਕਿ ਜਿਹੜੀ ਪ੍ਰੋਬਲਮ ਆਈ ਹੈਗੀ ਆ ਸਮੁੰਦਰੋਂ ਪਾਰ ਹੀ ਆਈ ਹੈਗੀ ਆ। ਇਹ ਪਤਾ ਲੱਗ ਰਿਹਾ ਜਿੱਦਾਂ ਕੱਪੜਿਆਂ ਦੇ ਥਰੂ ਕੋਈ ਚੀਜ਼ ਤੁਹਾਡੀ ਬੋਡੀ ਨੂੰ, ਸਕਿਨ ਨੂੰ ਟੱਚ ਕਰਦੀ ਆ, ਉਹਦੇ ਥਰੂ ਆਈ ਹੈਗੀ ਆ। ਅਤੇ ਬੰਦਿਸ਼ ਐਕਚੁਅਲੀ ਹੁਣ ਤਾਂ ਮੈਂ ਕਹਿ ਸਕਦੀ ਹਾਂ ਜ਼ਿਆਦਾ ਸਟਰੋਂਗ ਹੋ ਰਹੀ ਆ, ਪਰ ਇਹ ਕਾਫੀ ਟਾਈਮ ਤੋਂ ਇੱਦਾਂ ਤੁਸੀਂ ਜਿੱਦਾਂ ਧੱਕੇਸ਼ਾਹੀ ਨਾਲ ਅੱਗੇ ਜਾਣ ਦੀ ਕੋਸ਼ਿਸ਼ ਕਰ ਰਹੇ ਆ। 2 ਸਾਲ ਹੋ ਗਏ ਇੱਦਾਂ ਹੀ। ਪਰ ਤੁਸੀਂ ਜਿੱਦਾਂ ਤੁਸੀਂ ਨਹੀਂ ਕਿ ਤੁਸੀਂ ਗਿਵ ਅਪ ਕਰਨ ਵਾਲਿਆਂ 'ਚੋਂ ਨਹੀਂ ਹੈਗੇ, ਤੁਸੀਂ ਇੱਦਾਂ ਬਹੁਤ ਬਹਾਦਰ। ਪਰਮਾਤਮਾ ਤੁਹਾਨੂੰ ਹੋਰ ਮੈਂ ਕਹਾਂਗੀ ਸਟਰੈਂਥ ਦੇਵੇ, ਪਰ ਤੁਸੀਂ ਗਿਵ ਅਪ ਕਰਨ ਵਾਲਿਆਂ 'ਚੋਂ ਨਹੀਂ ਹੈਗੇ। ਤੁਸੀਂ ਹਿੰਮਤ ਨਹੀਂ ਹਾਰ ਸਕਦੇ। ਨਹੀਂ, ਮੈਂ ਥੋੜ੍ਹੀ ਮੈਂ ਜਿੱਦਾਂ ਨਾ ਕਿੱਦਾਂ ਕਰਕੇ ਚਾਹੇ ਮੈਂ ਕਰੋਲ ਕਰਕੇ ਮੈਂ ਅੱਗੇ ਜਾਵਾਂ, ਪਰ ਚਾਹੇ ਹੌਲੀ ਹੌਲੀ ਅੱਗੇ ਜਾਵਾਂ, ਪਰ ਮੈਂ ਟਰਾਈ ਕਰੀ ਜਾਊਂਗੀ।
ਤੁਸੀਂ ਇਦਾਂ ਨਹੀਂ ਕਿ ਮੈਂ ਚੁੱਪ ਕਰਕੇ ਇੱਥੇ ਹੁਣ ਬੈਠ ਗਈ ਹੁਣ ਮੈਂ ਹਿੰਮਤ ਹਾਰ ਗਈ, ਨਹੀਂ, ਤੁਸੀਂ ਕੋਸ਼ਿਸ਼ ਕਰੀ ਜਾਂਦੇ। ਪਰ ਉਹਦੀ ਵਜ੍ਹਾ ਦੇ ਨਾਲ ਵੀ ਨਾ ਮੈਂ ਕਹੂੰਗੀ ਕਿ ਤੁਸੀਂ ਥੋੜਾ ਜਿਹਾ, ਮੈਂ ਕਹਿ ਸਕਦੀ ਹੁਣ ਜਿੱਦਾਂ ਇਹਨੇ ਤੁਹਾਨੂੰ ਬਚਾਇਆ ਹੋਇਆ ਹੈਗਾ ਕਿ ਨਹੀਂ ਤਾਂ ਜਿਹੜੀ ਇਹ ਬੰਦਿਸ਼ ਹੈਗੀ ਆ ਇਹਨੇ ਤੁਹਾਨੂੰ ਇੱਕਦਮ ਜਿੱਦਾਂ ਤੁਹਾਨੂੰ ਜ਼ਮੀਨ ਤੇ ਸਿੱਟਣਾ ਸੀ ਨਾ, ਇਹ ਤਾਂ ਤੁਸੀਂ ਬਚਣਾ ਹੈਗਾ। ਬਾਕੀ ਤੁਸੀਂ ਆਪਣੀ ਜਿਹੜੀ ਵੀ ਤੁਹਾਡੇ ਪੈਸੇ ਆ ਜਾਂ ਤੁਹਾਡੀ ਪਰਸਨਲ ਕੋਈ ਪ੍ਰੋਪਰਟੀ ਆ ਜਾਂ ਤੁਹਾਡੇ ਕੋਈ ਫਾਈਨੈਂਸਿਸ ਆ, ਇਹ ਮਾਮਲਿਆਂ ਦੇ ਵਿੱਚ ਨਾ ਤੁਸੀਂ ਬਹੁਤ ਲੋਕਾਂ ਨੂੰ ਇਨਵੋਲਵ ਨਹੀਂ ਕਰਨਾ ਹੈ ਨਾ, ਕਿਉਂਕਿ ਕਈ ਵਾਰੀ ਇਹਦਾ ਮਨ 'ਚ ਹੁੰਦਾ ਹੈ ਕਿ ਚਲੋ ਸਾਰੇ ਆਪਣੇ ਹੀ ਆ, ਇਹਨਾਂ ਨਾਲ ਸਲਾਹ ਕਰ ਲੈਂਦੀ ਆ ਜਾਂ ਮੈਂ ਇਹਨਾਂ ਨੂੰ ਪੁੱਛ ਲੈਂਦੀ ਆ, ਦੱਸ ਦਿੰਦੀ ਆ। ਚੁੱਪੀ ਰਹੋ, ਇਸ ਵੇਲੇ ਚੁੱਪੀ ਕਰ ਜਾਓ। ਮੈਂ ਤੁਹਾਨੂੰ ਸਹੀ ਦੱਸਾਂ, ਮੇਰਾ ਪਿੱਛੇ ਕਾਫੀ ਜਾਨੀ ਇੱਕ ਬੈਂਕਾਂ ਬੁੰਕਾਂ ਦਾ ਕੰਮ ਉਹ ਮੇਰੇ ਕੋਲ ਸੋਰਟ ਆਊਟ ਨਹੀਂ ਹੁੰਦਾ, ਮੈਂ ਇਸ ਕਰਕੇ ਤੁਹਾਨੂੰ ਫੋਨ ਕੀਤਾ ਸੀਗਾ ਹਨਾ, ਤੇ ਕਿਆ ਉਹ ਹੋ ਜਾਊਗਾ? ਦੇਖੋ ਇਸ ਵੇਲੇ ਨਾ ਉਹ 'ਚ ਮੈਂ ਤੁਹਾਨੂੰ ਕਹੂੰਗੀ ਕਿ ਬੰਦਿਸ਼ ਬਹੁਤ ਆ, ਕਿਉਂਕਿ ਨਾ ਮੈਂ ਕਲੀਅਰਲੀ ਤੁਹਾਨੂੰ ਕਹਿਣਾ ਚਾਹੁੰਦੀ ਕਿ ਇਹ ਆ ਕਿ ਜਦੋਂ ਤੁਹਾਨੂੰ ਪਤਾ ਪੈਸਾ ਨਾ ਅਸੀਂ ਕਹਿੰਦੇ ਕਿ ਬਹੁਤ ਹੀ ਜ਼ਿਆਦਾ ਨੈਗੇਟਿਵ ਚੀਜ਼ ਹੁੰਦੀ ਹੈਗੀ, ਜਦੋਂ ਕੋਈ ਸ਼ੈਤਾਨੀ ਸ਼ਕਤੀ ਨੇ ਜਦੋਂ ਪੈਸੇ ਨਾਮ ਦੀ ਚੀਜ਼ ਨੂੰ ਬਣਾਇਆ ਆ ਹੈ ਨਾ, ਕਿਉਂਕਿ ਇਹਦੇ ਨਾਲ ਕੀ ਹੁੰਦਾ ਕਿ ਆਪਣੇ ਆਪਣਿਆਂ ਦੇ ਪਿੱਛੇ ਪੈ ਜਾਂਦੇ ਆ। ਇਹੀ ਚੀਜ਼ ਤੁਹਾਡੇ 'ਚ ਨਜ਼ਰ ਆਏਗੀ ਕਿ ਤੁਹਾਡੇ ਜੋਗਾ ਨਾ ਕੁਛ ਰਵੇ ਜਾਂ ਤੁਹਾਡੇ ਜੋਗਾ ਕੁਛ ਹੋ ਨਾ ਸਕੇ ਹੈ ਨਾ। ਪਰ ਇਹਦੇ ਮੈਂ ਤੁਹਾਨੂੰ ਕਹੂੰਗੀ ਕਿ ਹਜੇ ਵੀ ਤੁਹਾਡੇ ਕੋਲ ਟਾਈਮ ਹੈਗਾ ਕਿ ਤੁਸੀਂ ਇਸ ਚੀਜ਼ ਨੂੰ ਟਰਨ ਅਰਾਊਂਡ ਕਰ ਸਕਦੇ ਆ। ਮਿਹਨਤ ਤਾਂ ਤੁਹਾਡੀ ਲੱਗਣੀ ਹੈਗੀ ਆ, ਪਰ ਇਹ ਪਤਾ ਲੱਗ ਰਿਹਾ ਕਿ ਜਿਹੜਾ ਤੁਹਾਡਾ ਆਪਣਾ ਜਿੱਦਾਂ ਕਿਸੇ ਆਪਣੀ ਚੀਜ਼ ਨੂੰ ਪਾਉਣ ਦੇ ਲਈ, ਹੁਣ ਜਿੱਦਾਂ ਫੋਰ ਐਗਜ਼ਾਮਪਲ ਬੈਂਕ ਦੇ ਵਿੱਚ ਤੁਹਾਡਾ ਪੈਸਾ ਪਿਆ ਆ ਜਾਂ ਕਿਤੇ ਤੁਹਾਡੇ ਪੈਸੇ ਫਸੇ ਹੋਏ ਆ, ਉਹਨੂੰ ਕੱਢਣ ਦੇ ਲਈ ਹੋ ਸਕਦਾ ਕਿ ਤੁਹਾਨੂੰ ਕਿਸੇ ਹੋਰ ਨੂੰ ਥੋੜਾ ਬਹੁਤ ਕੁਛ ਦੇਣਾ ਪਵੇ ਹੈ ਨਾ। ਪਰ ਇਹ ਜਦੋਂ ਕਿਸੇ ਦੇ ਥਰੂ ਹੋਣਾ ਹੈ, ਜੇ ਤੁਸੀਂ ਡਾਇਰੈਕਟਲੀ ਕਰਨ ਦੀ ਕੋਸ਼ਿਸ਼ ਕਰੋ ਉਹ ਤੁਹਾਡੇ ਲਈ ਸ਼ਾਇਦ ਥੋੜਾ ਜਿਹਾ ਮੁਸ਼ਕਿਲ ਹੋਵੇ ਹੈ ਨਾ। ਇਹਦਾ ਤੁਸੀਂ ਜ਼ਰੂਰ ਤੁਸੀਂ ਖਿਆਲ ਰੱਖਣਾ, ਜਾਂ ਤਾਂ ਕੋਈ ਜਿਹਦਾ ਕੋਈ ਲੀਗਲ ਰਿਪਰੈਜ਼ੈਂਟੇਟਿਵ ਹੋਵੇ ਜਾਂ ਕੋਈ ਹੋਰ ਰਿਪਰੈਜ਼ੈਂਟ ਕਰਨ ਵਾਲਾ ਹੋਵੇ, ਪਰ ਕਿਸੇ ਨੂੰ ਅੱਗੇ ਰੱਖ ਕੇ ਉਹਨਾਂ ਦੇ ਥਰੂ ਫੇਰ ਕਿਤੇ ਜਾ ਕੇ ਕੰਮ ਮੈਂ ਕਹਿ ਸਕਦੀ ਜ਼ਿਆਦਾ ਪੱਕਾ ਹੋਣਾ ਆ ਪਰ ਨਹੀਂ ਤਾਂ ਮੈਨੂੰ ਮੁਸ਼ਕਿਲ ਹੀ ਨਜ਼ਰ ਆ ਰਹੀ ਹੈ। ਜੇ ਤੁਹਾਡੇ ਕੋਈ ਜਦੋਂ ਟ੍ਰਿਪ ਬਣਦੀ ਹੈਗੀ ਆ ਹੁਣ ਕਿ ਤੁਸੀਂ ਓਵਰਸੀਜ਼ ਜਾਣਾ ਹੈ ਜਾਂ ਅਬਰੋਡ ਜਾਣਾ ਹੈਗਾ ਆ, ਮੈਂ ਤੁਹਾਨੂੰ ਕਹੂੰਗੀ ਉੱਥੇ ਵੀ ਤੁਸੀਂ ਮੇਕ ਸ਼ੋਰ ਕਰਨਾ ਕਿ ਜੇ ਤੁਸੀਂ ਕਿਸੇ ਦੇ ਘਰ ਆਉਂਦੇ ਜਾਂਦੇ ਆ ਜਾਂ ਕੁਛ ਵੀ ਹੈ, ਨੋਰਮਲੀ ਅਸੀਂ ਰਿਸ਼ਤੇਦਾਰਾਂ ਨੂੰ ਫੈਮਿਲੀ ਨੂੰ ਸਾਰਿਆਂ ਨੂੰ ਮਿਲਦੇ ਹੀ ਆ ਪਰ ਜੇ ਕੋਈ ਹੋਰ ਚੀਜ਼ ਹੈਗੀ ਹੈ ਤੁਸੀਂ ਡੈਫੀਨੇਟਲੀ ਲੈ ਲਓ। ਪਰ ਜੇ ਕੋਈ ਖਾਸ ਕਰਕੇ ਵਾਈਟ ਕਲਰ ਦੀ ਕੋਈ ਚੀਜ਼ ਕੋਈ ਤੁਹਾਨੂੰ ਖਾਣ ਨੂੰ ਦਿੰਦਾ ਹੈ ਸਪੈਸ਼ਲੀ ਸਿਰਫ ਤੁਹਾਡੇ ਲਈ ਬਣਾਉਂਦਾ, ਤੇ ਜੇ ਤੁਸੀਂ ਨੋਟਿਸ ਕਰਦੇ ਕਿ ਉਹ ਖੁਦ ਨਹੀਂ ਖਾ ਰਹੇ ਹੈਗੇ ਫਿਰ ਤੁਸੀਂ ਨਾ ਲਈਓ ਹੈ ਨਾ। ਚਾਹੇ ਉਹਨਾਂ ਨੇ ਤੁਹਾਡੀ ਪਲੇਟ ਵਿੱਚ ਵੀ ਅੱਗੇ ਇਹਦਾ ਹੋ ਸਕਦਾ ਕਿ ਹੱਥ 'ਚ ਕਹਿ ਦੇਣ ਜਾਂ ਮੂੰਹ 'ਚ ਪਾ ਦੇਣ ਕਿ ਤੁਸੀਂ ਖਾ ਲਓ ਹੈ ਨਾ, ਪਰ ਤੁਸੀਂ ਅਵੋਇਡ ਕਰੋ ਜਿੱਥੇ ਤੱਕ ਹੋ ਸਕੇ, ਤੁਸੀਂ ਅਵੋਇਡ ਕਰੋ ਹੈ ਨਾ, ਕਿਉਂਕਿ ਇਹ ਤੁਹਾਡੇ ਲਈ ਬਹੁਤ ਇੰਪੋਰਟੈਂਟ ਹੈ। ਬਾਕੀ ਆਪਣੀ ਕੋਈ ਲਾਈ ਹੋਈ ਚੀਜ਼ ਹੁਣ ਤੁਸੀਂ ਕਿਸੇ ਨੂੰ ਨਹੀਂ ਦੇਣੀ ਹੈਗੀ, ਤੇ ਜਿੰਨੀ ਜਲਦੀ ਹੋ ਸਕੇ ਡੈਫੀਨੇਟਲੀ ਤੁਸੀਂ ਮੇਰੇ ਨਾਲ ਆਫਰ ਤੁਸੀਂ ਗੱਲ ਕਰ ਲੈਣਾ, ਕਿਉਂਕਿ ਜਿਸ ਹਿਸਾਬ ਦੇ ਨਾਲ ਤੁਹਾਡੇ ਕਾਰਡਸ ਆਏ ਆ ਇਹ ਪਤਾ ਲੱਗ ਰਿਹਾ ਕਿ ਤੁਸੀਂ ਕਾਫੀ ਟਾਈਮ ਤੋਂ ਇਸ ਚੀਜ਼ ਨਾਲ ਸਟਰਗਲ ਕਰ ਰਹੇ ਆ। ਤੇ ਤੁਹਾਨੂੰ ਪਤਾ ਇਹ ਜਿਹੜੀ ਚੀਜ਼ ਹੁੰਦੀ ਨਾ ਪਹਿਲਾਂ ਸਾਡੇ ਫਾਈਨੈਂਸਿਸ ਨੂੰ ਰੋਕਣਾ ਸ਼ੁਰੂ ਕਰ ਦਿੰਦੀ ਹੈ, ਫਿਰ ਸਾਡੀ ਸਿਹਤ ਦੇ ਉੱਤੇ ਵੀ ਇਹਦਾ ਬੁਰਾ ਅਸਰ ਪੈਣਾ ਸ਼ੁਰੂ ਹੋ ਜਾਂਦਾ ਹੈਗਾ ਹੈ ਨਾ, ਕਿ ਅਸੀਂ ਕਿਸੇ ਪਾਸਿਓਂ ਅਸੀਂ ਆਪਣਾ ਬਚਾਵ ਨਾ ਕਰ ਸਕੀਏ ਹੈ ਨਾ। ਤੇ ਫਿਰ ਮਨ ਜਿੱਦਾਂ ਇੰਨਾ ਖਰਾਬ ਹੋਣਾ ਸ਼ੁਰੂ ਹੋ ਜਾਂਦਾ ਕਿ ਕਈ ਵਾਰੀ ਸੋਚਦੇ ਕਿ ਰੱਬ ਹੈ ਨਹੀਂ ਜਾਂ ਰੱਬ ਕਿਉਂ ਨਹੀਂ ਸੁਣਦਾ ਇੱਦਾਂ ਦੀਆਂ ਪੁੱਠੀਆਂ ਸਿੱਧੀਆਂ ਗੱਲਾਂ ਮਨ 'ਚ ਆਉਣੀਆਂ ਸ਼ੁਰੂ ਹੋ ਜਾਂਦੀ ਹੈ। ਕਈ ਵਾਰੀ ਮਨ 'ਚ ਇੱਦਾਂ ਦੀ ਵੀ ਗੱਲ ਆਉਂਦੀ ਆ ਕਿ ਅਸੀਂ ਕੋਈ ਜਿੱਦਾਂ ਧਾਗਾ ਤਵੀਜ਼ ਵਗੈਰਾ ਕਰ ਲਈਏ, ਚਾਹੇ ਅਸੀਂ ਪਹਿਲਾਂ ਤਾਂ ਉਹਦਾ ਨਹੀਂ ਕਰਦੇ ਪਰ ਮਨ 'ਚ ਆ ਜਾਂਦਾ ਕਿ ਸ਼ਾਇਦ ਇਹਦੇ ਨਾਲ ਮੇਰਾ ਕੰਮ ਬਣ ਜਾਵੇ ਕਿਉਂਕਿ ਉਹਨੇ ਤੁਹਾਨੂੰ ਜਿਹੜੀ ਉਹ ਨੈਗੇਟਿਵ ਐਨਰਜੀ ਹੈ ਨਾ ਉਹਨੇ ਤੁਹਾਨੂੰ ਆਪਣੇ ਵੱਲ ਨੂੰ ਖਿੱਚਣਾ ਆ ਹੈ ਨਾ। ਪਰ ਇੱਕ ਵਾਰੀ ਅਸੀਂ ਪਰਮਾਤਮਾ ਦੀ ਮੈਂ ਕਹਿ ਸਕਦੇ ਛਤਰ ਛਾਇਆ ਤੋਂ ਥੋੜ੍ਹੇ ਜਿਹੇ ਦੂਰ ਹੋ ਗਏ, ਫਿਰ ਉਹਨੇ ਜਿੱਦਾਂ ਸਾਨੂੰ ਉਹਨੇ ਆਪਣੇ ਵੱਲ ਨੂੰ ਜਿੱਦਾਂ ਜਿਹੜੀ ਨੈਗੇਟਿਵ ਐਨਰਜੀ ਨੇ ਆਪਣੇ ਵੱਲ ਨੂੰ ਸਾਨੂੰ ਘਸੀਟ ਕੇ ਲੈ ਹੀ ਜਾਣਾ ਹੈਗਾ ਆ, ਪਰ ਅਸੀਂ ਉਹ ਤੋਂ ਬਚਣਾ ਸੀ, ਰੱਬ ਤੋਂ ਦੂਰ ਨਹੀਂ ਹੋਣਾ। ਬਹੁਤ ਆਪਣੇ ਬਾਬਿਆਂ ਨੂੰ ਮੰਨਦੀ ਆ, ਕਦੀ ਵੀ ਏਦਾਂ ਜਿੱਦਾਂ ਮੈਂ ਤੁਹਾਨੂੰ ਹੁਣ ਫੋਨ ਕੀਤਾ, ਮੈਂ ਕਦੀ ਫੋਨ ਨਹੀਂ ਕੀਤਾ ਏਦਾਂ, but because I'm so struck, so I was watching your program, so I thought I'll just phone. No, thank God ਕਿ ਤੁਸੀਂ ਫੋਨ ਕੀਤਾ ਹੈ, ਬਿਕਾਜ਼ ਆਮ ਗਲੈਡ ਦੈਟ ਯੂ ਡਿਡ ਕਿਉਂਕਿ ਇਹ ਬਹੁਤ ਇੰਪੋਰਟੈਂਟ ਹੈਗਾ ਕਿ ਤੁਸੀਂ ਨਾ ਆਪਣੇ ਬਿਲੀਫ ਨੂੰ ਤੁਸੀਂ ਘੱਟ ਨਹੀਂ ਹੋਣ ਦੇਣਾ ਹੈਗਾ ਹੈ ਨਾ। ਜੇ ਕੋਈ ਵੀ ਤੁਹਾਨੂੰ ਕਹਿੰਦਾ ਹੈਗਾ ਨਾ ਕਿ ਤੁਸੀਂ ਇੱਦਾਂ ਕਰ ਲਓ ਉੱਦਾਂ ਕਰ ਲਓ, ਕਈ ਵਾਰੀ ਉਪਾਅ ਦੇ ਨਾਮ ਦੇ ਉੱਤੇ ਸਾਨੂੰ ਕਈ ਕੁਝ ਕਹਿੰਦੇ ਆ ਕਈ ਵਾਰੀ ਲੋਕ ਕਰਨ ਨੂੰ ਹੈ ਨਾ, ਪਰ ਜੇ ਕੋਈ ਤੁਹਾਨੂੰ ਕਹੇ ਨਾ ਕਿ ਤੁਸੀਂ ਜਿੱਦਾਂ ਆਹ ਸ਼ਬਦ ਪੜ੍ਹ ਲਓ ਜਾਂ ਤੁਸੀਂ ਪਾਠ ਕਰ ਲਓ ਫੇਅਰ ਇਨਫ ਪਰ ਜੇ ਕੋਈ ਤੁਹਾਨੂੰ ਕਹੇ ਨਾ ਕਿ ਆਹ ਚੀਜ਼ ਤੁਸੀਂ ਫਲਾਨੀ ਥਾਂ ਜਾ ਕੇ ਸਿੱਟ ਕੇ ਆਉਣੀ ਹੈਗੀ ਆ ਜਾਂ ਉੱਥੇ ਜਾ ਕੇ ਕਿਸੇ ਦੇ ਘਰ ਸਾਹਮਣੇ ਇੱਦਾਂ ਕਰਨਾ ਉਹ ਕਰਨਾ, ਤੁਸੀਂ ਉਹ ਕੰਮਾਂ 'ਚ ਪੈਣਾ ਹੀ ਨਹੀਂ। ਨੋ ਮੈਂ ਉਹ ਚੀਜ਼ਾਂ ਨੂੰ ਪਤਾ ਕੀ ਮੈਂ ਬਿਲੀਵ ਨਹੀਂ ਕਰਦੀ ਇਹ ਚੀਜ਼ਾਂ ਨੂੰ ਕਿਉਂਕਿ ਉਹ ਕਿਸੇ ਨੂੰ ਵੀ ਹੈ ਨਾ ਕਿਉਂਕਿ ਉਹਦੇ ਨਾਲ ਕੀ ਹੁੰਦਾ ਕਿ ਜਦੋਂ ਲੈਣੇ ਦੇ ਦੇਣੇ ਪੈ ਜਾਂਦੇ, ਕਿਉਂਕਿ ਉਹ ਇੱਕ ਕਿਸਮ ਦੇ ਟੂਨੇ ਜਾਂ ਟੋਟਕੇ ਹੁੰਦੇ ਆ ਕਿ ਜਿਹਦੇ ਨਾਲ ਮੈਂ ਬਹੁਤ ਲੋਕਾਂ ਦੀ ਜ਼ਿੰਦਗੀ ਨੂੰ ਬਰਬਾਦ ਹੁੰਦੇ ਮੈਂ ਦੇਖ ਚੁੱਕੀ ਹਾਂ। ਤੁਸੀਂ ਇਸ ਵੇਲੇ ਆਪਣੀ ਲਾਈਫ ਦੇ ਵਿੱਚ ਬਹੁਤ ਇੱਦਾਂ ਦੀ ਫਰੈਜਾਈਲ ਸਟੇਜ ਦੇ ਉੱਤੇ ਆ ਕਿ ਜਿੱਥੇ ਨਾ ਚਾਹੇ ਤੁਸੀਂ ਨਾ ਕਰਦੇ ਵੀ ਨਾ ਇੱਕਦਮ ਭਟਕ ਸਕਦੇ ਆ
ਹਾਂਜੀ ਕਿਉਂਕਿ ਕਈ ਵਾਰੀ ਉਹ ਜਿਹੜੀ ਚੀਜ਼ ਹੁੰਦੀ ਨਾ ਨੈਗੇਟਿਵ ਐਨਰਜੀ, ਉਹ ਸਾਡੀ ਇਹ ਪਲੇਸ ਔਨ ਆ ਇਨਸਿਕਿਉਰਿਟੀ, ਜਿਹੜੀ ਸਾਡੀ ਕਮਜ਼ੋਰੀ ਹੁੰਦੀ ਆ, ਇਹ ਪਲੇਸ ਹੁੰਦਾ। ਫਿਰ ਉਹਨੂੰ ਇਹ ਚੀਜ਼ ਕਿ ਥੋੜਾ ਜਿਹਾ ਬੰਦਾ ਥੋੜਾ ਜਿਹਾ ਕਮਜ਼ੋਰ ਹੋਵੇ ਤੇ ਮੈਂ ਤੇ ਅਟੈਕ ਕਰਾਂ, ਹੈ ਨਾ। ਉਹ 1 ਸੈਕਿੰਡ ਚਾਹੀਦਾ ਹੁੰਦਾ ਕਿ ਅਸੀਂ ਸੋਚਦੇ ਕਿ ਚਲੋ ਟਰਾਈ ਕਰ ਲੈਂਦੇ ਹਾਂ, ਪਰ ਤੁਸੀਂ, ਮੈਂ ਕਹੂੰਗੀ ਜਿੰਨਾ ਜ਼ਿਆਦਾ ਹੋ ਸਕੇ ਤੁਹਾਡੇ ਕੋਲੋਂ, ਤੁਸੀਂ ਜਿੱਦਾਂ ਪਰਮਾਤਮਾ ਦਾ ਨਾਮ ਲੈਣਾ ਆ, ਜੇ ਤੁਸੀਂ ਘਰ ਪਾਠ ਕਰਦੇ ਹੈਗੇ ਆ ਜਾਂ ਤੁਸੀਂ ਪਾਠ ਸੁਣ ਸਕਦੇ ਆ, ਤਾਂ ਮੈਂ ਡੈਫੀਨੇਟਲੀ ਮੈਂ ਤੁਹਾਨੂੰ ਰეკਮੈਂਡ ਕਰੂੰਗੀ ਕਿ ਸੁਖਮਨੀ ਸਾਹਿਬ ਜੀ ਦਾ ਪਾਠ ਤੁਸੀਂ ਘਰ 'ਚ ਜਾਂ ਤਾਂ ਲਗਾਈ ਰੱਖਿਆ ਕਰੋ, ਉਹ ਤੁਹਾਡੇ ਲਈ ਬਹੁਤ ਇੰਪੋਰਟੈਂਟ ਆ। ਪਰ ਨਹੀਂ ਤਾਂ ਜੇ ਤੁਸੀਂ ਇੱਦਾਂ ਕਰ ਸਕਦੇ ਹੈਗੇ ਆ ਕਿ ਤੁਸੀਂ ਖੁਦ ਪੜ੍ਹ ਸਕਦੇ ਆ ਤੇ ਤੁਸੀਂ ਖੁਦ ਪੜ੍ਹੋ ਵੀ, ਬੱਚੇ ਪੜ੍ਹ ਨਹੀਂ ਸਕਦੇ, ਕੋਈ CD ਵਗੈਰਾ ਤੁਸੀਂ ਲੈ ਆਓ, ਨਹੀਂ ਤਾਂ ਕਾਫੀ ਚੈਨਲ ਵੀ ਆਉਂਦੇ ਆ ਜਿੱਥੇ ਸੁਖਮਨੀ ਸਾਹਿਬ ਜੀ ਦਾ ਪਾਠ ਆਉਂਦਾ ਹੈਗਾ ਆ, ਸੁਣ ਲਿਆ ਕਰੋ। ਕਿ ਚਾਹੇ ਤੁਸੀਂ ਘਰ ਦਾ ਕੰਮ ਕਰਦੇ ਨਾ, ਬੈਕਗਰਾਊਂਡ 'ਚ ਸੁਣ ਲਿਆ ਕਰੋ, ਹੈ ਨਾ। ਇਹ ਇੰਪੋਰਟੈਂਟ ਹੈ ਕਿਉਂਕਿ ਉਹਦੇ ਨਾਲ ਤੁਹਾਡੀ ਬਹੁਤ ਜ਼ਿਆਦਾ ਮਦਦ ਹੋਊਗੀ। ਬਾਕੀ ਇਸ ਵੇਲੇ ਤੁਸੀਂ ਕੋਈ ਪੀਲੇ ਰੰਗ ਦੀ ਜਾਂ ਚਿੱਟੇ ਰੰਗ ਦੀ ਚੀਜ਼ ਦਾਨ ਨਹੀਂ ਕਰਨੀ, ਹਾਂ, ਇਹਦਾ ਬਹੁਤ ਤੁਸੀਂ ਖਿਆਲ ਰੱਖਣਾ ਹੈਗਾ ਆ। ਪੀਲੇ ਰੰਗ ਦੀ ਜਾਂ ਚਿੱਟੇ ਰੰਗ ਦੀ? ਹਾਂ, ਕਿਉਂਕਿ ਨੋਰਮਲੀ ਇਦਾਂ ਹੁੰਦਾ ਨਾ ਕਿ ਅਸੀਂ ਲਾਈਕ ਮੰਦਿਰ ਜਾਂ ਗੁਰਦੁਆਰਾ ਸਾਹਿਬ ਜਾਈਏ ਕਿ ਦੁੱਧ ਦੀ ਗੈਲਨ ਲੈ ਜਾਂਦੇ ਆ ਜਾਂ ਸ਼ੂਗਰ ਵਗੈਰਾ ਲੈ ਜਾਂਦੇ ਆ, ਹੈ ਨਾ। ਤੁਸੀਂ ਕੋਈ ਚਿੱਟਾ ਜਾਂ ਪੀਲੇ ਰੰਗ ਦੀ ਕੋਈ ਚੀਜ਼ ਨਹੀਂ ਦੇਣੀ ਹੈਗੀ। ਇਨਸਟੈਡ ਤੁਸੀਂ ਜਿਹਦਾ ਐਪਲ ਲੈ ਜਾਓ, ਹੈ ਨਾ, ਜਾਂ ਤੁਸੀਂ ਕੋਈ ਹੋਰ ਚੀਜ਼ ਤੁਸੀਂ ਲੈ ਜਾਓ, ਪਰ ਉਹ ਵਾਈਟ ਜਾਂ ਯੈਲੋ ਕਲਰ ਤੁਸੀਂ ਥੋੜੇ ਟਾਈਮ ਦੇ ਲਈ ਤੁਸੀਂ ਦੇਣਾ ਨਹੀਂ ਹੈਗਾ, ਹੈ ਨਾ। ਕਿ ਜਦ ਤੱਕ ਸਾਡੀ ਆਫਰ ਗੱਲ ਨਹੀਂ ਹੁੰਦੀ, ਫਿਰ ਜਦੋਂ ਸਾਡੀ ਆਫਰ ਗੱਲ ਹੋਊਗੀ, ਜਿੰਨੀ ਵੀ ਮੇਰੇ ਕੋਲ ਹੋ ਸਕੇ ਨਾ ਮੈਂ ਤੁਹਾਡੀ ਮਦਦ ਜ਼ਰੂਰ ਕਰੂੰਗੀ। ਕਿਉਂਕਿ ਡੈਫੀਨੇਟਲੀ ਜਿਸ ਕਿਸੇ ਆਪਣੀ ਦੀ ਵੀ ਸ਼ਰਾਰਤ ਆ, ਬਹੁਤ ਜੋ ਵੀ ਇਹਨਾਂ ਨੇ ਕੀਤਾ ਬਹੁਤ ਰੋਂਗ ਕੀਤਾ, ਪਰ ਇੱਦਾਂ ਹੈ ਕਿ ਜਿੱਦਾਂ ਤੁਹਾਡੀ ਆਪਣੀ ਮਿਹਨਤ ਦਾ ਫਲ ਤੁਹਾਨੂੰ ਨਾ ਮਿਲੇ, ਤੁਹਾਡੀ ਆਪਣੀ ਚੀਜ਼ ਆਪਣੀ ਨਾ ਰਵੇ, ਤੁਸੀਂ ਉਹਨੂੰ ਯੂਜ਼ ਨਾ ਕਰ ਸਕੋ। ਤਾਂ ਇਸ ਵੇਲੇ ਇਹੀ ਹੋ ਰਿਹਾ ਹੈ ਕਿ ਸਾਰਾ ਕੁਝ ਸਟੱਕ ਆ, ਇੱਦਾਂ ਨਹੀਂ ਕਿ ਹੈ ਨਹੀਂ ਹੈਗਾ ਆ, ਪਰ ਜਿੱਦਾਂ ਸਟੱਕ ਆ, ਹੈ ਨਾ, ਉਹਨੂੰ ਅਸੀਂ ਫ੍ਰੀ ਕਰਨਾ ਹੈਗਾ ਜਿੱਦਾਂ ਨਾ ਕਿੱਦਾਂ ਕਰਕੇ। ਪਰ ਕਾਫੀ ਲੋਕਾਂ ਨੂੰ ਕਈ ਵਾਰੀ ਉਹ ਚੀਜ਼ ਅੱਛੀ ਨਹੀਂ ਲੱਗਦੀ ਹੈਗੀ, ਹੈ ਨਾ, ਕਿਉਂਕਿ ਉਹਨਾਂ ਦੀ ਵੀ ਨਿਗਾਹ ਹੁੰਦੀ ਹੈ ਕਿ ਉਹ ਫਲਾਣੇ ਨੇ ਇੰਨਾ ਕਰ ਲਿਆ, ਹੁਣ ਇਹਨਾਂ ਨੂੰ ਇੰਨਾ ਹੱਕ ਮਿਲਣਾ ਹੈ, ਜੋ ਵੀ ਆ, ਪਰ ਉਸ ਚੀਜ਼ ਤੋਂ ਅਸੀਂ ਬਚਣਾ। ਅਸੀਂ ਕਿਸੇ ਨਾਲ ਲੜਾਈ ਨਹੀਂ ਕਰਨੀ, ਝਗੜਾ ਨਹੀਂ ਕਰਨਾ, ਚੁੱਪਚਾਪ ਜੋ ਵੀ ਤੁਹਾਡਾ ਹੱਕ ਬਣਦਾ ਆ, ਜੋ ਤੁਹਾਨੂੰ ਮਿਲਣਾ ਚਾਹੀਦਾ ਆ, ਐਟਲੀਸਟ ਉਹ ਚੀਜ਼ ਤਾਂ ਤੁਹਾਡੀ ਪੂਰੀ ਹੋਵੇ। ਫਿਰ ਜੋ ਵੀ ਤੁਸੀਂ, ਤੁਹਾਨੂੰ ਪਤਾ ਅਸੀਂ ਆਪਣੀ ਮਿਹਨਤ ਕਰਦੇ ਸੀ, ਮਿਹਨਤ ਦੀ ਕਮਾਉਂਦੇ ਆ ਤੇ ਖਾਂਦੇ ਆ, ਹੈ ਨਾ। ਪਰ ਇਹਦੇ ਲਈ ਤੁਸੀਂ ਡੈਫੀਨੇਟਲੀ ਮੇਰੇ ਤੁਸੀਂ ਆਫਰ ਗੱਲ ਕਰ ਲੈਣਾ, ਜਿੰਨੀ ਵੀ ਮੇਰੇ ਕੋਲ ਹੋ ਸਕੇ ਮੈਂ ਹੈਲਪ ਜ਼ਰੂਰ ਕਰੂੰਗੀ। ਪਰ ਕਿੱਦਾਂ ਹੋ ਜਾਊਗਾ? ਔਰ ਹਾਊ ਲੌਂਗ ਇਜ਼ ਦਿਸ ਵਿਲ ਲਾਸਟ? ਹਾਂ, ਇਹਦੇ ਲਈ ਮੈਂ ਤੁਹਾਨੂੰ ਇਹ ਕਹੂੰਗੀ ਕਿ ਡੈਫੀਨੇਟਲੀ ਸਭ ਤੋਂ ਪਹਿਲਾਂ ਤੁਸੀਂ ਆਫਰ ਗੱਲ ਕਰ ਲਓ, ਕਿਉਂਕਿ ਫਿਰ ਮੈਂ ਤੁਹਾਡੀ ਡੀਟੇਲ ਰੀਡਿੰਗ ਕਰਕੇ ਨਾ ਮੈਨੂੰ ਪਤਾ ਲੱਗ ਜਾਊਗਾ ਕਿ ਡੈਫੀਨੇਟਲੀ ਤੁਹਾਨੂੰ ਉਹਦੇ ਲਈ ਰੈਮੇਡੀਜ਼ ਤਾਂ ਕਰਨੀਆਂ ਹੀ ਪੈਣੀਆਂ ਆ। ਜੇ ਰੈਮੇਡੀਜ਼ ਨਹੀਂ ਕਰਾਂਗੇ ਨਾ, ਮੈਨੂੰ ਇਹ ਨਜ਼ਰ ਆ ਰਿਹਾ ਹੈਗਾ ਕਿ ਇਟਸ ਜਸਟ ਗੋਇੰਗ ਟੂ ਗੈਟ ਫਰਮ ਬੈਡ ਟੂ ਵਰਸ, ਕਿ ਉਸ ਚੀਜ਼ ਸਟੱਕ ਹੀ ਰਹਿਣੀ ਹੈਗੀ ਆ, ਕਦੇ ਕੋਈ ਬਹਾਨਾ ਕਦੇ ਕੋਈ ਬਹਾਨਾ। ਤੇ ਇੱਦਾਂ ਨਾ ਹੋਵੇ ਕਿ ਜਿੱਦਾਂ ਜੇ ਤੁਹਾਨੂੰ ਕੁਝ ਤੁਹਾਡੇ ਪੈਸੇ ਜਾਂ ਤੁਹਾਡੀ ਕੋਈ ਚੀਜ਼ ਫ੍ਰੀ ਵੀ ਹੋ ਜਾਵੇ, ਉਹ ਕਿਸੇ ਗਲਤ ਪਾਸੇ ਲੱਗੇ, ਹੈ ਨਾ। ਇਹਦਾ ਸਾਨੂੰ ਬਹੁਤ ਖਿਆਲ ਰੱਖਣਾ ਪੈਣਾ ਹੈ। ਦੂਸਰੀ ਗੱਲ ਇਹ ਮੈਨੂੰ ਨਜ਼ਰ ਆ ਰਹੀ ਕਿ ਤੁਹਾਨੂੰ ਡੈਫੀਨੇਟਲੀ ਇਹਦੇ ਲਈ ਕੋਈ ਨਾ ਕੋਈ ਆਪਣੇ ਵੱਲੋਂ ਰੈਮੇਡੀ ਕਰਨੀ ਪੈਣੀ ਆ ਕਿ ਜਿਹਦੇ ਨਾਲ ਤੁਹਾਨੂੰ ਜਿੱਦਾਂ ਰਾਹਤ ਮਿਲੇ, ਤੁਹਾਡੇ ਰਸਤੇ ਫ੍ਰੀ ਹੋਣ। ਕਿਉਂਕਿ ਜਿਹੜਾ ਕੱਪੜਿਆਂ ਦੇ ਨਾਲ ਕੋਈ ਚੀਜ਼ ਕਨੈਕਟਡ ਹੁੰਦੀ ਹੈ ਜਾਂ ਸਾਡੀ ਕੋਈ ਲਾਈ ਹੋਈ ਚੀਜ਼ ਨਾਲ ਕੋਈ ਨੈਗੇਟਿਵ ਐਨਰਜੀ ਜਦ ਕਨੈਕਟ ਹੋ ਜਾਂਦੀ ਹੈਗੀ ਆ, ਉਹਨੂੰ ਜਲਦੀ ਜੇ ਅਸੀਂ ਦੂਰ ਕਰ ਦਈਏ ਬੈਟਰ ਆ, ਨਹੀਂ ਤਾਂ ਉਹ ਚੀਜ਼ ਘਰ ਕਰ ਲੈਂਦੀ ਆ, ਹੈ ਨਾ। ਫਿਰ ਉਹ ਤੋਂ ਅਸੀਂ ਬਚਣਾ ਹੈਗਾ। ਜਾਂ ਕਈ ਵਾਰੀ ਫਿਰ ਉਹਦੇ ਨਾਲ ਕਿ ਅੱਗੇ ਜਾ ਕੇ ਕੀ ਹੋ ਸਕਦਾ, ਜਦੋਂ ਜ਼ਿਆਦਾ ਸਟਰੋਂਗ ਹੋਣੀ ਸ਼ੁਰੂ ਹੋ ਜਾਂਦੀ ਆ, ਕਈ ਵਾਰੀ ਸਾਨੂੰ ਫਿਰ ਸੁਪਨੇ ਵੀ ਉਲਟੇ ਸਿੱਧੇ ਆਉਣੇ ਲੱਗ ਜਾਂਦੇ ਹੈਗੇ ਆ, ਕਿ ਜਿੱਦਾਂ ਕੋਈ ਸਾਨੂੰ ਫੋਲੋ ਕਰ ਰਿਹਾ ਜਾਂ ਕੋਈ ਸਾਡੇ ਪਿੱਛੇ ਪੈ ਗਿਆ, ਜਾਂ ਅਸੀਂ ਕਿਤੇ ਛਾਲ ਮਾਰਤੀ ਅਸੀਂ ਗਿਰ ਗਏ, ਹੈ ਨਾ, ਜਾਂ ਹਨੇਰੇ ਦੇ ਵਿੱਚ ਅਸੀਂ ਫਿਰ ਰਹੇ ਹਾਂ, ਹੈ ਨਾ। ਅੱਖਾਂ ਖੋਲ੍ਹਣ ਦੀ ਕੋਸ਼ਿਸ਼ ਕਰ ਰਹੇ ਹਾਂ, ਖੁੱਲ੍ਹਦੀਆਂ ਨਹੀਂ, ਤੁਰਨ ਦੀ ਕੋਸ਼ਿਸ਼ ਕਰ ਰਹੇ, ਤੁਰ ਨਹੀਂ ਹੁੰਦਾ, ਕਿ ਜਾਂ ਸੁਪਨੇ ਦੇ ਵਿੱਚ ਸਾਨੂੰ ਬਲੱਡ ਜਾਂ ਜਾਨਵਰ ਕਈ ਵਾਰੀ ਬਹੁਤ ਨਜ਼ਰ ਆਉਂਦੇ ਆ, ਫਿਰ ਜਾਂ ਗੰਦਗੀ ਦੇ ਸੁਪਨੇ ਬਹੁਤ ਨਜ਼ਰ ਆਉਂਦੇ ਹੈਗੇ ਆ, ਪਰ ਇਸ ਚੀਜ਼ ਤੋਂ ਮੈਂ ਕਹੂੰਗੀ ਇਹ ਤੋਂ ਪਹਿਲਾਂ ਕਿ ਕੋਈ ਚੀਜ਼ ਬਹੁਤ ਹੀ ਸਟਰੋਂਗਲੀ ਨੈਗੇਟਿਵ ਹੋਵੇ, ਜਿੰਨੀ ਜਲਦੀ ਅਸੀਂ ਕਿਸੇ ਵੀ ਤਰ੍ਹਾਂ ਦੀ ਨੈਗੇਟਿਵ ਐਨਰਜੀ ਤੋਂ ਛੁਟਕਾਰਾ ਪਾ ਸਕੀਏ ਓਨਾ ਹੀ ਬੈਟਰ ਰਹੂਗਾ, ਹੈ ਨਾ। ਡੈਫੀਨੇਟਲੀ ਤੁਸੀਂ ਮੇਰਾ ਆਫਰ ਗੱਲ ਕਰਾਂ, ਫਿਰ ਮੈਂ ਤੁਹਾਨੂੰ ਟਾਈਮ ਲਿਮਿਟ ਵਗੈਰਾ ਤੁਹਾਨੂੰ ਦੱਸ ਦੂੰਗੀ। ਓਬਵੀਅਸਲੀ ਰੈਮੇਡੀ ਵੀ ਅਸੀਂ ਉਨੀ ਦੇਰ ਤੱਕ ਹੀ ਕਰਨੀ ਹੈ ਕਿ ਜਦ ਤੱਕ ਕਲੀਅਰ ਨਹੀਂ ਹੁੰਦਾ। ਜਦ ਅਸੀਂ ਬਿਮਾਰ ਆ ਉਦੋਂ ਹੀ ਦਵਾਈ ਖਾਂਦੇ ਹਾਂ, ਜਦ ਅਸੀਂ ਠੀਕ ਆ ਫਿਰ ਦਵਾਈ ਖਾਣ ਦੀ ਲੋੜ ਹੀ ਨਹੀਂ ਹੁੰਦੀ, ਹੈ ਨਾ। ਫਿਰ ਤਾਂ ਤੁਸੀਂ ਆਪਣਾ ਨੋਰਮਲ ਪਾਠ ਕਰੋ। ਉਹਦੇ ਲਈ ਵੀ ਮੈਂ ਤੁਹਾਨੂੰ ਇੱਕ ਸ਼ਬਦ ਦਊਂਗੀ ਕਿ ਜਿਹਦੇ ਨਾਲ ਕੋਈ ਇਹੋ ਜਿਹੀ ਪ੍ਰੋਬਲਮ ਦੁਬਾਰਾ ਤੋਂ ਵਾਪਸ ਨਾ ਆਵੇ, ਹੈ ਨਾ। ਕਿਉਂਕਿ ਨਹੀਂ ਤਾਂ ਇੱਦਾਂ ਨਾ ਹੋਵੇ ਕਿ ਇੱਕ ਪ੍ਰੋਬਲਮ ਗਈ ਕਿ ਦੂਸਰੀ ਆਈ, ਇੱਦਾਂ ਨਹੀਂ ਹੋਣਾ ਚਾਹੀਦਾ ਲਾਈਫ 'ਚ। ਹਾਂਜੀ, ਮੈਂ ਤੁਹਾਨੂੰ ਇਹ ਪੁੱਛ ਸਕਦੀ ਹਾਂ ਕਿ ਤੁਸੀਂ ਕਿਹਾ ਕਰਦੇ ਆ ਜਿਨ੍ਹਾਂ ਨੇ ਦੁਆ ਕੀਤਾ, ਤੇ ਤੁਸੀਂ ਇੱਦਾਂ ਫਿਰ ਦੱਸ ਸਕਦੇ ਆ? ਹਾਂਜੀ, ਉਹਨਾਂ ਦਾ ਨਾਮ ਜਾਂ ਉਹਨਾਂ ਦੀ ਜਿਹੜੀ ਪਰਸਨਲ ਡਿਟੇਲਸ ਹੈਗੀ ਹੈ ਨਾ, ਉਹ ਜਦੋਂ ਅਸੀਂ ਆਫਰ ਗੱਲ ਕਰਾਂਗੇ ਤਾਂ ਮੈਂ ਜਿਹਦੀ ਡਿਟੇਲ ਰੀਡਿੰਗ ਕਰੂੰਗੀ, ਇੱਕ ਰੀਡਿੰਗ ਹੁੰਦੀ ਨੂੰ ਅਸੀਂ ਕਹਿੰਦੇ ਸਾਈਕਿਕ ਰੀਡਿੰਗ, ਉਹਦੇ ਥਰੂ ਸਾਨੂੰ ਪਤਾ ਲੱਗ ਸਕਦਾ ਆ, ਹੈ ਨਾ। ਪਰ ਉਹ ਕਾਰਡਸ ਦੇ ਥਰੂ ਨਹੀਂ ਪਤਾ ਲੱਗਦਾ ਹੈਗਾ,
ਹਾਂਜੀ ਨਾ, ਪਰ ਉਹਦੇ ਲਈ ਮੈਨੂੰ ਉਹ ਸਾਈਕਿਕ ਰੀਡਿੰਗ ਕਰਨੀ ਪਊਗੀ, ਉਹਦੇ ਥਰੂ ਫਿਰ ਪਤਾ ਲੱਗ ਸਕਦਾ ਹੈਗਾ। ਜੇ ਤੁਸੀਂ ਉੱਦਾਂ ਹੀ ਤੁਸੀਂ ਡੀਟੇਲਸ ਜਾਣਨਾ ਚਾਹੁੰਦੇ ਹੈਗੇ ਆ, ਪਰ ਬਹੁਤ ਹੀ ਜ਼ਿਆਦਾ ਤੁਸੀਂ ਡੀਪਲੀ ਨਹੀਂ ਜਾਣਨਾ ਚਾਹੁੰਦੇ, ਫਿਰ ਰੂਨਸ ਰੀਡਿੰਗ ਦੇ ਨਾਲ ਵੀ ਪਤਾ ਲੱਗ ਸਕਦਾ ਹੈਗਾ ਆ ਕਿ ਨਹੀਂ। ਪਰ ਇਹ ਤਾਂ ਮੈਂ ਤੁਹਾਨੂੰ ਕਹੂੰਗੀ ਕਿ ਅਸੀਂ ਜਿੱਦਾਂ ਕਿਸੇ ਨਾਲ ਬਦਲਾ ਨਹੀਂ ਲੈਣਾ ਜਾਂ ਕਿਸੇ ਨਾਲ ਦੁਸ਼ਮਣੀ ਨਹੀਂ ਕਰਨੀ, ਐਗਜ਼ੈਕਟਲੀ, ਪਰ ਸਿਰਫ ਸਾਡੇ ਬਚਾਅ ਦੇ ਲਈ ਕਈ ਵਾਰੀ ਕੁਝ ਚੀਜ਼ਾਂ ਜਾਣਨੀਆਂ ਜ਼ਰੂਰੀ ਹੁੰਦੀਆਂ ਹੈਗੀਆਂ ਹੈ ਨਾ। ਪਰ ਡੈਫੀਨਿਟਲੀ ਤੁਸੀਂ ਮੇਰੇ ਨਾਲ ਆਫਰ ਗੱਲ ਕਰ ਰਹੇ ਨਾ, I'll do my absolute best to help you, because you are a good person, you're trying to live life the right way, you're doing your best, ਪਰ ਇਹ ਜਿਹੜੇ ਇਸ ਕੰਪਲੀਟਲੀ ਅਨਕੋਲਡ ਫੋਰ, ਜਾਂ ਤਾਂ ਇੱਦਾਂ ਹੋਵੇ ਕਿ ਤੁਸੀਂ ਕਿਸੇ ਦਾ ਕੁਝ ਵਿਗਾੜਿਆ ਜਾਂ ਕਿਸੇ ਦਾ ਹੱਕ ਮਾਰਿਆ, ਪਰ ਇੱਦਾਂ ਦੀ ਵੀ ਕੋਈ ਗੱਲ ਨਹੀਂ ਹੈਗੀ ਹੈ ਨਾ। ਪਰ ਤੁਸੀਂ ਤਾਂ ਸਿਰਫ ਆਪਣੇ ਹੱਕ ਦੇ ਲਈ ਲੜ ਰਹੇ ਆ, ਮੈਂ ਕਹੂੰਗੀ ਕਿ ਨਹੀਂ। ਪਰ ਉਹ ਵੀ ਨਹੀਂ ਇਸ ਵੇਲੇ ਤੁਹਾਨੂੰ ਸੌਖੀ ਤਰ੍ਹਾਂ ਮਿਲ ਰਿਹਾ ਹੈਗਾ। ਸੋ ਫਿਕਰ ਨਾ ਕਰੋ, ਪਰਮਾਤਮਾ ਦੇ ਮੈਂ ਕਹੂੰਗੀ ਜੇ ਅਸੀਂ ਪਰਮਾਤਮਾ ਦੀ ਸ਼ਕਤੀ ਦਾ ਸਹਾਰਾ ਲਈਏ, ਡੈਫੀਨਿਟਲੀ ਸਾਡੀ ਸਹੀ ਹੈਲਪ ਹੋ ਸਕਦੀ ਆ। ਪਰ ਇਹਦੀ ਟਾਈਮਿੰਗ ਕੀ ਹੋਊਗੀ ਜਾਂ ਕਿੰਨਾ ਟਾਈਮ ਲੱਗੂਗਾ, ਜਦੋਂ ਮੈਂ ਸਾਡੀ ਡੀਟੇਲ ਰੀਡਿੰਗ ਕਰੂੰਗੀ ਨਾ, ਉਹਦੇ ਵਿੱਚ ਮੈਨੂੰ ਪਤਾ ਲੱਗ ਜਾਣਾ ਹੈਗਾ ਆ, ਫਿਰ ਮੈਂ ਤੁਹਾਨੂੰ ਦੱਸ ਦੂੰਗੀ। ਓਕੇ ਜੀ, ਥੈਂਕ ਯੂ ਸੋ ਮਚ, ਥੈਂਕ ਯੂ ਸੋ ਮਚ। ਸਤਿ ਸ਼੍ਰੀ ਅਕਾਲ। ਅਤੇ ਹਾਂਜੀ, ਯਾਦ ਰੱਖਣਾ ਕਿ ਜੇ ਤੁਸੀਂ ਆਪਣੇ ਬਾਰੇ 'ਚ ਕੋਈ ਵੀ ਗੱਲ ਪੁੱਛਣਾ ਚਾਹੁੰਦੇ ਹੈਗੇ ਆ, ਜ਼ਰੂਰ ਪੁੱਛ ਸਕਦੇ ਆ। ਜਿੰਨੀ ਵੀ ਮੇਰੇ ਕੋਲੋਂ ਹੋ ਸਕੇ ਤੁਹਾਡੀ ਮਦਦ ਜਾਂ ਤੁਹਾਡੀ ਹੈਲਪ ਜ਼ਰੂਰ ਕਰੂੰਗੀ। ਦੇਖੋ, ਕਈ ਵਾਰੀ ਕੀ ਹੁੰਦਾ ਹੈ ਕਿ ਸਾਡੇ ਦੁਸ਼ਮਣ ਬਣ ਜਾਂਦੇ ਆ, ਜਾਂ ਜੇ ਅਸੀਂ ਕਹੀਏ ਕਿ ਪੈਸਾ ਜਾਂ ਜ਼ਮੀਨ ਇੰਨੀ ਇਹ ਇੱਦਾਂ ਦੀ ਇੱਕ, ਮੈਂ ਕਹਿ ਸਕਦੀ ਜਿਹੜੀ ਆਹ ਮਾਇਆ ਹੈ ਨਾ, ਇੱਦਾਂ ਦੀ ਇੱਕ ਚੀਜ਼ ਹੈਗੀ ਆ ਕਿ ਇਹਦੀ ਵਜ੍ਹਾ ਦੇ ਨਾਲ ਕਈ ਵਾਰੀ ਫੈਮਿਲੀ ਦੀ ਦੁਸ਼ਮਣ ਬਣ ਜਾਂਦੀ ਆ। ਮੈਨੂੰ ਹਜੇ ਤੱਕ ਯਾਦ ਆ ਕਿ ਕੁਝ ਸਾਲ ਪਹਿਲਾਂ ਮੈਂ ਇੱਕ ਜੈਂਟਲਮੈਨ ਦੀ ਰੀਡਿੰਗ ਕੀਤੀ ਸੀਗੀ। ਉਹਨਾਂ ਦੇ ਆਪਣੇ ਭਰਾ ਨੇ ਉਹਨਾਂ ਨੂੰ ਕਿਹਾ ਸੀਗਾ ਕਿ ਖਬਰਦਾਰ ਜੇ ਤੁਸੀਂ ਇੱਥੇ ਪੈਰ ਰੱਖਿਆ, ਜੇ ਤੁਸੀਂ ਆਏ ਕਿ ਅਸੀਂ ਤੁਹਾਨੂੰ ਮਾਰ ਦਾਂਗੇ। ਇੱਥੇ ਤੱਕ ਉਹਨਾਂ ਨੇ ਉਹਨੂੰ ਕਹਿ ਤਾ ਸੀਗਾ। ਵਾਈ? ਜਸਟ ਬਿਕੋਜ਼ ਆਫ ਅ ਪੀਸ ਆਫ ਲੈਂਡ। ਸੋ ਕਈ ਵਾਰੀ ਕੀ ਹੁੰਦਾ ਹੈਗਾ ਕਿ ਸਾਨੂੰ ਇਹਦਾ ਲੱਗਦਾ ਆ ਕਿ ਅਸੀਂ ਸਾਰੀ ਉਮਰ ਜਿੱਦਾਂ ਕੰਮ ਕਰੀ ਜਾਈਏ, ਮਿਹਨਤ ਕਰੀ ਜਾਈਏ, ਪੈਸੇ ਭੇਜੀ ਜਾਈਏ ਕਿ ਅਸੀਂ ਆਪਣਾ ਕੁਝ ਬਣਵਾਉਣਾ ਆ ਜਾਂ ਅਸੀਂ ਆਪਣਾ ਕੁਝ ਲੈਣਾ ਆ। ਪਰ ਵੈਨ ਯੂ ਟਰਾਈ ਟੂ ਈਵਨ ਸਟੇ ਦੇ ਫॉर ਅ ਵੀਕ, ਉਹ ਵੀ ਮੁਸ਼ਕਿਲ ਪੈ ਜਾਂਦੀ ਹੈਗੀ ਕਿ ਤੁਸੀਂ ਇੱਕ ਵੀਕ ਲਈ ਵੀ ਉੱਥੇ ਨਹੀਂ ਰਹਿ ਸਕਦੇ। ਗੈਸਟ ਬਣ ਕੇ ਤੁਹਾਨੂੰ ਇੱਦਾਂ ਫੀਲ ਹੁੰਦਾ ਕਿ ਅਸੀਂ ਗੈਸਟ ਬਣ ਕੇ ਆਪਣੇ ਘਰ 'ਚ ਚੱਲੇ ਹੈਗੇ ਆ। ਸੋ ਬਹੁਤ ਜ਼ਿਆਦਾ ਇੰਪੋਰਟੈਂਟ ਇਹ ਹੈਗਾ ਕਿ ਤੁਸੀਂ ਪੈਸੇ ਦੇ ਮਾਮਲੇ ਦੇ ਵਿੱਚ ਜੋ ਵੀ ਤੁਸੀਂ ਕੋਈ ਸਟੈਪ ਲੈਂਦੇ ਆਪਣੀ ਲਾਈਫ ਦੇ ਵਿੱਚ, ਸੋਚ ਸਮਝ ਕੇ ਸਹੀ ਤਰੀਕੇ ਨਾਲ ਲਓ। ਯਾਦ ਰੱਖਣਾ ਕਿ ਕਈ ਵਾਰੀ ਆਪਣੇ ਵੀ ਜਿੱਦਾਂ ਪਰਾਏ ਬਣ ਜਾਂਦੇ ਹੈਗੇ ਵੈਨ ਇਟ ਕਮਸ ਟੂ ਮਨੀ। ਫਿਰ ਉਹ ਸਾਰਾ ਫਰਕ, ਸਾਰਾ ਕੁਝ ਸਮਝਣਾ ਜਾਂ ਸੋਚਣਾ ਉਹਨੂੰ ਬੰਦ ਕਰ ਦਿੰਦੇ ਹੈਗੇ। ਦੇ ਜਸਟ ਇਫ ਯੂ ਰਿਲੇਟਡ ਟੂ ਦੈਮ, ਇਫ ਯੂ ਨੋਟ ਰਿਲੇਟਡ ਟੂ ਦੈਮ, ਉਹਨਾਂ ਨੂੰ ਉਸ ਚੀਜ਼ ਦਾ ਨਹੀਂ ਹੁੰਦਾ ਹੈਗਾ। ਸੋ ਬੀ ਵੈਰੀ ਵੈਰੀ ਕੇਅਰਫੁਲ ਵਿਦ ਦ ਸਟੈਪਸ ਦੈਟ ਯੂ ਟੇਕ ਇਨ ਲਾਈਫ। ਇਹ ਬਹੁਤ ਇੰਪੋਰਟੈਂਟ ਹੈ। ਸ਼ੁਰੂ ਤੋਂ ਤੁਸੀਂ ਆਪਣੀ ਲਾਈਫ ਵਿੱਚ ਕੋਸ਼ਿਸ਼ ਕਰੋ ਕਿ ਜੋ ਤੁਹਾਡੀ ਜ਼ਮੀਨ ਆ ਜਾਂ ਪੈਸੇ ਆ, ਉਸ ਮਾਮਲੇ ਦੇ ਵਿੱਚ ਸਟਾਰਟ ਤੋਂ ਹੀ ਸਾਰਾ ਕੁਝ ਕਲੀਅਰ ਰੱਖੋ ਕਿ ਬਾਅਦ 'ਚ ਕੋਈ ਪ੍ਰੋਬਲਮ ਪਵੇ ਹੀ ਨਾ। ਇਟਸ ਬੈਸਟ ਟੂ ਕੀਪ ਇਟ ਕਲੀਅਰ ਇਨ ਦੈਟ ਸੈਂਸ। ਸੋ ਇਹਦਾ ਤੁਸੀਂ ਜ਼ਰੂਰ ਖਿਆਲ ਰੱਖਣਾ ਹੈਗਾ। ਚਲੋ ਸਿੱਧਾ ਚੱਲਦੇ ਹੁਣ ਆਪਣੇ ਅਗਲੇ ਕਾਲਰ ਦੇ ਕੋਲ। ਹੈਲੋ ਜੀ। ਹੈਲੋ, ਹਾਂਜੀ, ਹਾਊ ਕੈਨ ਆਈ ਹੈਲਪ ਯੂ? ਨਮਸਤੇ ਆਰਤੀ ਜੀ। ਨਮਸਤੇ ਜੀ। ਹਾਂਜੀ, ਮੈਂ ਆਪਣੀ ਨਾ ਸਿਸਟਰ ਬਾਰੇ ਪੁੱਛਣਾ ਸੀਗਾ। ਉਹਨਾਂ ਦੀ ਜਿੱਦਾਂ ਗੱਲ ਚੱਲਦੀ ਹੈ ਮੈਰਿਜ ਬਾਰੇ, ਰੁਕ ਜਾਂਦੀ ਹੈ, ਜਿੱਦਾਂ ਐਂਡ ਚੜ੍ਹਦੀ ਨਹੀਂ ਸੀ। ਓਹੋ, ਕਿੰਨੇ ਸਾਲ ਦੀ ਹੋਈ ਹੈ ਤੇਰੀ ਸਿਸਟਰ? ਉਹ ਹੈਗੀ ਆ 30 ਤੋਂ ਉੱਪਰ ਹੀ ਆ ਜੀ। ਅੱਛਾ, ਓਕੇ। ਜਦੋਂ 35 ਦੀ ਹੋ ਗਈ ਜਾਂ 35 ਤੋਂ ਥੱਲੇ ਆ? 35 ਤੋਂ ਥੱਲੇ ਹੀ ਆ ਜੀ, 35 ਦੀ। ਹਾਂਜੀ, ਓਕੇ ਓਕੇ। ਤੇ ਇਸ ਵੇਲੇ ਇੱਥੇ ਹੀ ਆ ਕਿ ਕਿਸੇ ਹੋਰ ਕੰਟਰੀ 'ਚ ਆ? ਨਹੀਂ, ਇੰਡੀਆ 'ਚ ਆ। ਇੰਡੀਆ 'ਚ, ਓਕੇ। ਤੇ ਕਿ ਗੱਲ ਸ਼ੁਰੂ ਹੁੰਦੀ ਆ ਪਰ ਸਿਰੇ ਨਹੀਂ ਚੜ੍ਹਦੀ ਹੈਗੀ? ਹਾਂਜੀ, ਕਈ ਥਾਂ ਜਿੱਦਾਂ ਗੱਲ ਚੱਲੀ ਆ ਨਾ, ਇੱਥੇ ਅਸੀਂ ਟਰਾਈ ਕਰਦੇ ਸੀ ਇੱਥੇ ਕਰਨ ਨੂੰ, ਇੰਗਲੈਂਡ ਵਿੱਚ। ਹਾਂ, ਹਾਂਜੀ, ਕਿੰਨੇ ਜਿੱਦਾਂ ਇਹ ਵੀ ਆ, ਅੱਧੀ ਗੱਲ ਸਿਰੇ ਚੜ ਜਾਂਦੀ ਹੈ ਤੇ ਫਿਰ ਮੁੜ ਕੇ ਨਹੀਂ, ਵਿਆਹ ਤੱਕ ਨਹੀਂ ਪਹੁੰਚਦੇ। ਓਕੇ, ਮੈਂ ਹੁਣੀ ਉਹਦੇ ਲਈ ਚੈੱਕ ਕਰਦੀ। ਤੁਸੀਂ ਇੱਦਾਂ ਕਰਨਾ, ਇਹੀ ਗੱਲ ਤੁਸੀਂ ਮਨ 'ਚ ਰੱਖੋ। ਮੈਨੂੰ ਸਟਾਪ ਕਹਿ ਦੇਣਾ, ਮੈਂ ਕਾਰਡ ਦੇ ਕੇ ਦੱਸ ਦਿੰਦੀ ਹਾਂ। ਸ਼ੁਰੂ ਕਰਦੀ ਹਾਂ। ਦੇਖੋ, ਜਿਸ ਹਿਸਾਬ ਦੇ ਨਾਲ ਇਹਦੇ ਕਾਰਡਸ ਆਏ ਹੈਗੇ ਆ ਨਾ, ਮੈਂ ਇੰਨੀ ਚੀਜ਼ ਤੁਹਾਨੂੰ ਜ਼ਰੂਰ ਕਹਿਣਾ ਚਾਹੂੰਗੀ ਕਿ ਇਹਨੇ ਡੈਫੀਨੇਟਲੀ ਕੁੜੀ ਨੇ ਬਾਹਰ ਹੀ ਜਾਣਾ ਆ।
ਫਿਰ ਉੱਥੇ ਦਾ ਕੋਈ ਲੋਕਲ ਰਿਸ਼ਤਾ ਲੱਭਣ ਦਾ ਤਾਂ ਕੋਈ ਫਾਇਦਾ ਹੀ ਨਹੀਂ ਹੈਗਾ ਕਿਉਂਕਿ ਲੱਭਦੇ ਆਪਾਂ ਇੰਗਲੈਂਡ ਹਾਂ ਇਹ ਤੁਸੀਂ ਇਹਦਾ ਬਾਹਰ ਆਉਂਦਾ ਇਹਦਾ ਜਿਹਨੇ ਡੈਫੀਨਿਟਲੀ ਇਹਦਾ ਬਾਹਰ ਆਉਂਦਾ ਹੀ ਇਹਦਾ ਬਣਦਾ ਹੈਗਾ ਆ। ਜੇ ਤੁਸੀਂ ਕੋਈ ਲੋਕਲ ਲੱਭਿਆ ਵੀ ਨਾ ਇਹਦੇ ਰਿਸ਼ਤੇ ਦੀ ਕਿਸਮਤ ਇੱਦਾਂ ਦੀ ਇਹਨੂੰ ਖਿੱਚ ਕੇ ਬਾਹਰ ਨੂੰ ਲੈ ਕੇ ਜਾਊਗੀ। ਫਿਰ ਕਿਤੇ ਇੱਦਾਂ ਨਾ ਹੋਵੇ ਕਿ ਜੇ ਉਹਨਾਂ ਦੇ ਹਸਬੈਂਡ ਦੀ ਲੱਕ ਦੇ ਵਿੱਚ ਨਾ ਹੋਵੇ ਬਾਹਰ ਜਾਣਾ ਜਾਂ ਬਾਹਰ ਪਰਮਾਨੈਂਟਲੀ ਰਹਿਣਾ, ਫਿਰ ਇਹਨਾਂ ਦਾ ਰਿਸ਼ਤਾ ਟੁੱਟ ਕੇ ਫਿਰ ਇਹਨਾਂ ਦਾ ਨਵਾਂ ਜੁੜ ਸਕਦਾ ਆ। ਪਰ ਬੈਟਰ ਇਹ ਕਿ ਅਸੀਂ ਪਹਿਲਾਂ ਤੋਂ ਇਹਦੇ ਲਈ ਬਾਹਰ ਦੇ ਲਈ ਲੱਭੀਏ ਤੇ ਉਹ ਅੱਛਾ ਆ। ਜਿਹੜਾ ਇੰਗਲੈਂਡ ਦਾ ਤੁਸੀਂ ਲੱਭ ਰਹੇ ਹੈਗੇ ਆ ਬਹੁਤ ਲੱਕੀ ਹੈ, ਕਿਉਂਕਿ ਇਹਦੀ ਜੋ ਲੱਕ ਹੈਗੀ ਆ ਇਹਦਾ ਡੈਫੀਨਿਟਲੀ ਇਹਦਾ ਵਿਆਹ ਕਿਸੇ ਵੈਸਟਰਨ ਕੰਟਰੀ ਦੇ ਵਿੱਚ ਹੀ ਮੈਨੂੰ ਨਜ਼ਰ ਆ ਰਿਹਾ ਹੈਗਾ ਆ। ਫਿਰ ਉਹ ਜਾਂ ਤਾਂ ਜਿੱਦਾਂ UK ਹੋ ਸਕਦਾ, ਇੰਗਲੈਂਡ ਹੋ ਸਕਦਾ ਜਾਂ ਯੂਰਪ ਹੋ ਸਕਦਾ ਆ। ਵੈਸਟਰਨ ਕੰਟਰੀ ਦੇ ਵਿੱਚ ਆ ਵੀ ਜਿੱਦਾਂ US ਅਮਰੀਕਾ ਜਾਂ ਕੈਨੇਡਾ ਵੀ ਆ ਜਾਂਦਾ ਆ, ਪਰ ਕਿਸੇ ਈਸਟਰਨ ਕੰਟਰੀ ਦੇ ਵਿੱਚ ਨਹੀਂ ਹੋਊਗਾ। ਹੁਣ ਜੇ ਤੁਸੀਂ ਕਹਿ ਦਈਏ ਕਿ ਇੰਡੀਆ ਦੇ ਵਿੱਚ ਹੋ ਜਾਵੇ ਜਾਂ ਦੁਬਈ ਦੇ ਵਿੱਚ ਹੋ ਜਾਵੇ, ਉੱਧਰ ਨਹੀਂ ਮੈਨੂੰ ਨਜ਼ਰ ਆ ਰਿਹਾ। ਇਹਦਾ ਡੈਫੀਨਿਟਲੀ ਮੈਨੂੰ ਵੈਸਟ ਦੇ ਵਿੱਚ ਇਹਦਾ ਵਿਆਹ ਨਜ਼ਰ ਆ ਰਿਹਾ ਹੈਗਾ ਆ। ਦੂਸਰੀ ਗੱਲ ਇਹ ਹੈਗੀ ਆ ਕਿ ਇਹਦਾ ਵਿਆਹ ਇੱਕਦਮ ਹੋ ਜਾਣਾ ਆ, ਕਿ ਜਿੱਦਾਂ ਇੱਦਾਂ ਹੋਊਗਾ ਕਿ ਜਦੋਂ ਸਵੇਰ ਨੂੰ ਗੱਲ ਚੱਲੀ ਆ ਨਾ ਤੇ ਉਹ ਸ਼ਾਮ ਤੱਕ ਕਹੋਗੇ ਕਿ ਇਹਨੂੰ ਫਲਾਈਟ ਤੇ ਬਿਠਾ ਦਿਓ ਕੁੜੀ ਨੂੰ। ਅੱਛਾ ਜੀ। ਇੱਕਦਮ ਇਹਨਾਂ ਨੇ ਜਿੱਦਾਂ ਬਹੁਤ ਫਾਸਟ ਹੋਣਾ। ਮੈਨੂੰ ਪਤਾ ਹੁਣ ਮੈਂ ਤੁਹਾਨੂੰ ਇੱਦਾਂ ਲੱਗ ਰਿਹਾ ਹੋਊਗਾ ਕਿ ਆਰਤੀ ਕੀ ਕਹਿ ਰਹੀ ਆ, ਪਰ ਇਹਦਾ ਇੰਨੀ ਤੇਜ਼ੀ ਨਾਲ ਹੋਣਾ ਹੈ ਨਾ ਸਭ ਕੁਝ। ਜਿੱਦਾਂ ਨੋਰਮਲੀ ਕਈ ਵਾਰੀ ਲੋਕ ਵੇਟ ਕਰਦੇ ਰਹਿੰਦੇ ਆ ਕਿ ਪਤਾ ਨਹੀਂ ਕਦ ਪਾਸਪੋਰਟ ਵੀਜ਼ਾ ਸਭ ਕੁਝ ਕਿੱਦਾਂ ਹੋਊਗਾ, ਕੀ ਬਣੂਗਾ, ਪਰ ਇਹਦਾ ਇੱਦਾਂ ਹੋਊਗਾ ਕਿ ਜਿੱਦਾਂ ਨਾ ਉਹ ਖੁਦ ਬ ਖੁਦ ਇਹਨੂੰ ਜਦੋਂ ਸਾਰਾ ਕੁਝ ਆਪਣੇ ਆਪ ਹੀ ਕੁਆਇਟਲੀ ਜਲਦੀ ਹੋ ਜਾਣਾ ਆ। ਹੈ ਨਾ, ਜ਼ਿਆਦਾ ਤੁਹਾਨੂੰ ਜਿੱਦਾਂ ਹੈਸਲ ਨਹੀਂ ਹੋਣੀ ਹੈਗੀ, ਜ਼ਿਆਦਾ ਫੈਮਿਲੀ ਨੂੰ ਕੋਈ ਵੱਡੀ ਜਿੱਦਾਂ ਕੋਈ ਜ਼ਿਆਦਾ ਦਿੱਕਤ ਨਹੀਂ ਹੋਊਗੀ, ਇਹਦਾ ਈਜ਼ੀਲੀ ਹੋ ਜਾਣਾ ਹੈਗਾ ਆ। ਦੂਸਰੀ ਗੱਲ ਇਹ ਮੈਂ ਤੁਹਾਨੂੰ ਜ਼ਰੂਰ ਕਹਿਣਾ ਚਾਹੂੰਗੀ ਕਿ ਹੁਣ ਜਦੋਂ ਤੁਸੀਂ ਇਹਦੇ ਵਿਆਹ ਦੀ ਗੱਲ ਕਿਤੇ ਸ਼ੁਰੂ ਕਰਾਂਗੇ ਜਾਂ ਸਟਾਰਟ ਕਰਾਂਗੇ, ਜੇ ਉਹ ਹੁੰਦਾ ਆ ਥਰਸਡੇ ਦਾ ਦਿਨ, ਹਾਂਜੀ, ਫਿਰ ਤੁਸੀਂ ਥਰਸਡੇ ਦੇ ਦਿਨ ਇਹਦੀ ਗੱਲ ਸ਼ੁਰੂ ਕਰਨੀ ਹੈਗੀ ਆ। ਕਦੇ ਵੀ ਇਹਦੀ ਕੋਈ ਵੀ ਵਿਆਹ ਦੀ ਗੱਲ, ਚਾਹੇ ਕੋਈ ਤੁਹਾਨੂੰ ਕੋਈ ਦੱਸੇ ਕਿਸ ਦੇ ਬਾਰੇ 'ਚ ਕੁਝ ਵੀ ਕਹਵੇ, ਤੁਸੀਂ ਨਾ ਜੇ ਕੋਈ ਤੁਹਾਨੂੰ ਟਿਊਜ਼ਡੇ ਨੂੰ ਜਾਂ ਵੈਨਸਡੇ ਨੂੰ ਕੁਝ ਕਹਵੇ ਜਾਂ ਦੱਸੇ, ਚੁੱਪ ਹੀ ਰਹਿਣਾ, ਕੁਝ ਐਕਸਟਰਾ ਗੱਲ ਅੱਗੇ ਕਰਨੀ ਨਹੀਂ। ਅੱਛਾ ਜੀ। ਹੈ ਨਾ, ਜੇ ਉਹਨਾਂ ਨੇ ਤੁਹਾਨੂੰ ਕੋਈ ਨੰਬਰ ਦਿੱਤਾ ਕਿਸ ਦਾ ਜਾਂ ਕੁਝ ਵੀ ਹੈ, ਤੁਸੀਂ ਸਾਈਡ 'ਤੇ ਰੱਖ ਲੈਣਾ ਹੈ, ਤਾਂ ਤੁਸੀਂ ਉਹਨਾਂ ਨਾਲ ਉਸ ਦਿਨ ਗੱਲ ਸ਼ੁਰੂ ਨਹੀਂ ਕਰਨੀ ਹੈਗੀ। ਤੁਸੀਂ ਥਰਸਡੇ ਨੂੰ ਜਿੱਦਾਂ ਥਰਸਡੇ ਨੂੰ ਕਰਨੀ ਗੱਲ ਸ਼ੁਰੂ, ਥਰਸਡੇ ਨੂੰ ਅਸੀਂ ਕਰਨੀ ਹੈਗੀ ਕਿ ਜਿਹਦੇ ਨਾਲ ਇਹਦੀ ਲੱਕ ਥੋੜੀ ਜਿਹੀ ਜ਼ਿਆਦਾ ਖੁੱਲੇ। ਵੈਸੇ ਕੁੜੀ ਬਹੁਤ ਅੱਛੀ ਹੈਗੀ ਆ, ਬਹੁਤ ਲਾਇਕ ਆ, ਤੇ ਇਹਨੇ ਐਡਜਸਟ ਵੀ ਕਰ ਲੈਣਾ, ਸਾਰਾ ਕਰ ਲੈਂਦੀ ਹੈ ਨਾ, ਕੋਰਸ ਵੀ ਕੰਪਿਊਟਰ ਦੇ ਉੱਥੇ ਕਰਾਉਂਦੀ ਹੈ ਸਟੂਡੈਂਟਾਂ ਨੂੰ ਇੰਡੀਆ 'ਚ। ਹਾਂ ਨਹੀਂ, ਸਮਝਦਾਰ ਤਾਂ ਬਹੁਤ ਹੈ, ਤੇ ਇਹਨੇ ਐਡਜਸਟ ਵੀ ਹੋ ਜਾਣਾ ਹੈ ਇੱਥੇ ਦੇ ਲਾਈਫ ਸਟਾਈਲ ਨੂੰ ਨਾ। ਕਿ ਤੁਹਾਨੂੰ ਪਤਾ ਕਈਆਂ ਦੇ ਲਈ ਮੁਸ਼ਕਿਲ ਹੁੰਦਾ ਆ, ਪਰ ਇਹਨੇ ਬਹੁਤ ਜਲਦੀ ਨੇ ਐਡਜਸਟ ਹੋ ਜਾਣਾ ਹੈਗਾ, ਕਿਉਂਕਿ ਇਹਦੀ ਸ਼ੁਰੂ ਤੋਂ ਇਹਦੀ ਸੋਚ, ਇਹਦੇ ਸੁਪਨੇ ਕਾਫੀ ਵੱਡੇ ਆ, ਕਾਫੀ ਇਹ ਸਟਰੋਂਗ ਆ, ਇਸ ਹਿਸਾਬ ਦੇ ਨਾਲ ਇੰਡੀਪੈਂਡੈਂਟ ਆ। ਕਿ ਜਿਹਦੇ ਨਾਲ ਇਹਦਾ ਜਿੱਦਾਂ ਮੈਂ ਕਹੂੰਗੀ ਇਹਦਾ ਸਹੀ ਤਰੀਕੇ ਨਾਲ ਇਹਦਾ ਕੁੜੀ ਦਾ ਹੋ ਜਾਣਾ ਹੈਗਾ ਆ। ਬਸ ਸਿਰਫ ਇਹੀ ਗੱਲ ਹੈਗੀ ਕਿ ਇਹਦੇ ਸੰਜੋਗ ਦੇ ਰਸਤੇ ਇਸ ਵੇਲੇ ਥੋੜ੍ਹੇ ਜਿਹੇ ਮੈਨੂੰ ਉਹਦੇ ਵਿੱਚ ਬੰਦਿਸ਼ ਨਜ਼ਰ ਆ ਰਹੀ ਆ। ਬਹੁਤ ਸਟਰੋਂਗ ਬੰਦਿਸ਼ ਨਹੀਂ ਹੈਗੀ, ਛੋਟੀ ਜਿਹੀ ਬੰਦਿਸ਼ ਆ, ਤੇ ਉਹਨੂੰ ਬਸ ਅਸੀਂ ਛੋਟੀ ਜਿਹੀ ਬੰਦਿਸ਼ ਨੂੰ ਦੂਰ ਕਰਨਾ, ਪਰ ਉਹਦੇ ਲਈ ਉਪਾਅ ਇਹਨੂੰ ਖੁਦ ਕਰਨਾ ਪਊਗਾ। ਹਾਂਜੀ, ਦੱਸ ਦਿਓ। ਹੈ ਨਾ, ਜੇ ਤਾਂ ਇਹ ਉਪਾਅ ਕਰਨ ਦੇ ਲਈ ਰੈਡੀ ਹੈਗੀ ਆ, ਤੁਸੀਂ ਇਹਨੂੰ ਚਾਹੇ ਖੁਦ ਇਹਨੂੰ ਹੀ ਕਹਿ ਦੇਣਾ ਹੈਗਾ ਕਿ ਮੈਨੂੰ ਈਮੇਲ ਕਰ ਦੇਵੇ, ਹੈ ਨਾ, ਤੇ ਜਦੋਂ ਮੈਨੂੰ ਈਮੇਲ ਕਰੂਗੀ ਨਾ, ਮੇਰਾ ਈਮੇਲ ਐਡਰੈਸ ਨੂੰ ਸ਼ੋ ਦੇ ਜਦੋਂ ਘੰਟੇ ਤੱਕ ਸਕਰੀਨ ਤੇ ਆ ਜਾਊਗਾ, ਜਦੋਂ 2:05 ਮਿੰਟ ਰਹਿ ਜਾਣਗੇ ਉਸ ਵੇਲੇ ਸਕਰੀਨ ਤੇ ਆਊਗਾ, ਹੈ ਨਾ। ਤੇ ਨਾ ਉਹਨੂੰ ਮੈਨੂੰ ਈਮੇਲ ਕਰ ਦੇਣਾ, ਮੈਨੂੰ ਇਹ ਕਹਿ ਦੇਵੇ ਕਿ ਆਰਤੀ ਮੇਰੀ ਸਿਸਟਰ ਦਾ ਫੋਨ ਆਇਆ ਸੀਗਾ ਇਸ ਸ਼ੋਅ ਦੇ ਵਿੱਚ, ਵੈਨਸਡੇ ਦੇ ਸ਼ੋਅ ਦੇ ਵਿੱਚ, ਹੈ ਨਾ, ਕਿ ਮੇਰੀ ਮੈਰਿਜ ਦੇ ਬਾਰੇ 'ਚ ਗੱਲ ਕਰਨੀ ਸੀ, ਕਿ ਮੈਨੂੰ ਦੱਸ ਦਿਓ ਕਿ ਕਿਹੜਾ ਉਪਾਅ ਕਰਨਾ ਆ। ਜਿਹੜਾ ਉਹ ਉਪਾਅ ਹੈਗਾ ਆ ਉਹਨੂੰ ਅਸੀਂ ਜਿੱਦਾਂ ਗੁਪਤ ਉਪਾਅ ਕਹਿੰਦੇ ਨੇ, ਗੁਪਤ ਤਰੀਕੇ ਨਾਲ ਕਰਨਾ ਆ, ਕਿ ਇਹਨੂੰ ਕਿਸੇ ਨੂੰ ਦੱਸਣਾ ਨਹੀਂ ਹੈਗਾ ਕਿ ਮੈਂ ਕਿਹੜਾ ਪਾਠ ਕਰ ਰਹੀ ਹਾਂ। ਅੱਛਾ ਜੀ। ਹੈ ਨਾ, ਇਹ ਇਹਦੇ ਲਈ ਬਹੁਤ ਇੰਪੋਰਟੈਂਟ ਹੈਗਾ। ਪਰ ਇਹਨੂੰ ਜਿੱਦਾਂ ਉਹਦੇ ਲਈ ਇਹਨੂੰ ਪਾਠ ਕਰਨਾ ਪਊਗਾ, ਇਹਨੂੰ ਪ੍ਰੇਅਰ ਕਰਨੀ ਪਊਗੀ ਕਿ ਜਿਹਦੇ ਨਾਲ ਇਹਦੇ ਰਸਤੇ ਖੁੱਲ੍ਹਣ। ਅੱਛਾ ਜੀ। ਹੈ ਨਾ, ਦੂਸਰੀ ਗੱਲ ਇਹ ਕਿ ਫੈਮਿਲੀ ਦੇ ਵਿੱਚ ਵੀ ਤੁਸੀਂ ਸਾਰਿਆਂ ਨੂੰ ਕਹਿ ਦੇਣਾ ਹੈਗਾ ਕਿ ਕਈ ਵਾਰੀ ਜਦੋਂ ਵਿਆਹ ਦਾ ਮਾਮਲਾ ਹੁੰਦਾ, ਤੁਹਾਨੂੰ ਪਤਾ ਸਾਰੇ ਫਿਕਰ ਕਰਦੇ ਹੈਗੇ ਆ ਕਿ ਪਤਾ ਨਹੀਂ ਹੈ ਨਾ ਕੀ ਹੋਊਗਾ, ਕਿੱਦਾਂ ਬਣੂ, ਪਰ ਇਹਦੇ ਨਾਲ ਹਾਏ ਨਹੀਂ ਤੁਸੀਂ ਫਿਕਰ ਨਾ ਕਰੋ, ਪਰਮਾਤਮਾ ਨੇ ਇਹਦੇ ਸੰਜੋਗ ਬਹੁਤ ਅੱਛੀ ਜਗ੍ਹਾ ਲਿਖੇ ਹੈਗੇ ਆ, ਪਰ ਮੈਂ ਇਹ ਤੁਹਾਨੂੰ ਜ਼ਰੂਰ ਕਹੂੰਗੀ ਕਿ ਇਹਦੇ ਲਈ ਇਹਦੇ ਨਾਮ ਦੇ ਉੱਤੇ ਜਾਂ ਇਹਦੇ ਬਿਹਾਫ ਦੇ ਉੱਤੇ ਫੈਮਿਲੀ ਨੇ ਵੀ ਕੋਈ ਪੀਲੇ ਰੰਗ ਦੀ ਚੀਜ਼ ਦਾਨ ਨਹੀਂ ਕਰਨੀ। ਅੱਛਾ ਜੀ। ਹੈ ਨਾ, ਇਹਦੇ ਲਈ ਬਹੁਤ ਇੰਪੋਰਟੈਂਟ ਹੈਗਾ ਆ। ਜੇ ਉਹਨਾਂ ਨੇ ਖੁਦ ਕੁਝ ਦੇਣਾ ਆ, ਕੁਝ ਕਰਨਾ ਆ, ਉਹਨਾਂ ਦੀ ਮਰਜ਼ੀ ਆ, ਪਰ ਤੁਹਾਡੀ ਸਿਸਟਰ ਦੇ ਨਾਮ ਦਾ ਨਾ ਕੁਝ ਕਰਨ। ਅੱਛਾ ਜੀ। ਹੈ ਨਾ, ਇਹ ਇਹਦੇ ਲਈ ਬਹੁਤ ਇੰਪੋਰਟੈਂਟ। ਜੇ ਕੋਈ ਕਹਿ ਦੇ ਨਾ ਕਿ ਪਾਠ ਕਰੋ ਜਾਂ ਪ੍ਰੇ ਕਰੋ, ਪ੍ਰੇ ਕਰ ਲਓ, ਕੋਈ ਪ੍ਰੋਬਲਮ ਨਹੀਂ ਆ, ਉਹ ਵੀ ਖੁਦ ਕਰਨਾ ਆ। ਇੱਦਾਂ ਨਹੀਂ ਕਿ ਜਿੱਦਾਂ ਕੋਈ ਹੋਰ ਇਹਨਾਂ ਦੇ ਬਿਹਾਫ ਦੇ ਉੱਤੇ ਕੋਈ ਪ੍ਰੇਅਰ ਕਰੇ। ਅੱਛਾ ਜੀ। ਹੈ ਨਾ, ਉਹ ਹਾਂ ਉਹਨੂੰ ਆਪ ਕਰਨੀ ਚਾਹੀਦੀ ਹੈਗੀ ਆ। ਬਾਕੀ ਇਹਦੇ ਲਈ ਬਹੁਤ ਇੰਪੋਰਟੈਂਟ, ਤੁਹਾਨੂੰ ਪਤਾ ਕਈ ਵਾਰੀ ਸਾਨੂੰ ਹੈਬਿਟ ਹੁੰਦੀ ਆ ਕਿ ਅਸੀਂ ਕੋਈ ਜਿੱਦਾਂ ਫੈਸ਼ਨ ਜੂਲਰੀ ਪਾਈਏ ਜਾਂ ਕੁਛ ਇੱਦਾਂ ਦੀ ਚੀਜ਼ ਪਾਈਏ, ਹੈ ਨਾ, ਪਰ ਇਹਨੂੰ ਕੋਸ਼ਿਸ਼ ਕਰੀ ਤੇ ਇਹ ਨਹੀਂ ਕਿ ਕਿਸੇ ਵੀ ਕਿਸਮ ਦਾ ਕੋਈ ਨਗ ਨਹੀਂ ਪਾਉਣਾ ਹੈਗਾ, ਚਾਹੇ ਅਸਲੀ ਹੋਵੇ ਜਾਂ ਨਕਲੀ ਹੋਵੇ। ਹੈ ਨਾ, ਉਹ ਇਹਦੇ ਲਈ ਲੱਕੀ ਨਹੀਂ ਰਹੂਗਾ, ਉਹਦੇ ਨਾਲ ਫਿਰ ਇਹਦਾ ਕੰਮ ਜਿੱਦਾਂ ਹੋਰ ਸਟੱਪ ਹੋ ਜਾਊਗਾ ਜਾਂ ਉਹ 'ਚ ਹੋਰ ਡਿਲੇ ਆ ਜਾਊਗੀ।
ਤੇ ਆਲਰੇਡੀ ਤੁਹਾਨੂੰ ਪਤਾ ਕਾਫੀ ਦੇਰ ਹੋ ਚੁੱਕੀ ਹੈ, ਕਿਉਂਕਿ ਜਿਸ ਹਿਸਾਬ ਨਾਲ ਤੇ ਕਾਰਡਸ ਆਏ ਆ, ਇਹ ਕੁੜੀ ਦੀ ਐਕਚੁਅਲੀ ਮੈਰਿਜ ਦੀ 27 ਸਾਲ ਦੀ ਇਹਨੂੰ ਹੋ ਜਾਣੀ ਚਾਹੀਦੀ ਸੀਗੀ, 27 ਦੀ ਏਜ ਤੱਕ, ਤੇ ਹੁਣ ਤਾਂ 27 ਤੋਂ ਕਾਫੀ ਅਸੀਂ ਅੱਗੇ ਲੰਘ ਗਏ ਆ। ਜੇ 27 ਤੋਂ ਕਹਿੰਦੇ ਨੇ ਕਿ ਜੇ ਥੋੜਾ ਜਿਹਾ ਅੱਗੇ ਪਿੱਛੇ ਹੋਵੇ 6 ਮਹੀਨੇ ਬੰਦਾ ਗਿਣ ਲੈਂਦਾ ਆ, ਪਰ ਇਹ ਤਾਂ ਕਿੰਨੇ ਸਾਲ ਹੋ ਗਏ ਹੁਣ, ਇਹ ਨਾ ਜੋ ਬਿਲਕੁਲ ਸਹੀ ਨਹੀਂ ਹੈਗਾ। ਫਿਰ ਉਹਦੇ ਲਈ ਡੈਫੀਨੇਟਲੀ ਤੁਸੀਂ ਇਹਨੂੰ ਕਹਿ ਦੇਣਾ ਹੈਗਾ ਕਿ ਨਾ ਅਵੋਇਡ ਕਰੇ ਕਿ ਕਿਸੇ ਕਿਸਮ ਦੇ ਕੋਈ ਨਗ ਵਗੈਰਾ ਇਹਨੇ ਬਿਲਕੁਲ ਨਹੀਂ ਪਾਉਣਾ ਹੈਗਾ, ਨਾ ਹੀ ਪਾਏ ਆਰਤੀ ਜੀ ਉਹਨੇ ਹੈ ਨਾ 2-3 ਪਾਏ ਆ ਉਹਦੇ ਨਾਲ ਹੀ ਤਾਂ ਤੁਸੀਂ ਦੇਖੋ ਕਿ ਜਿਹੜੇ ਵੱਧ ਤੋਂ ਵੱਧ 6 ਮਹੀਨੇ ਹੋਣੇ ਚਾਹੀਦੇ ਸੀਗੇ, ਉਹਦੇ ਕਿੰਨੇ ਸਾਲ ਹੋ ਗਏ, ਕਿੰਨੇ ਸਾਲ ਹੋ ਗਏ ਨਗ ਪਾਏ ਨੇ। ਇੱਕ ਤਾਂ ਹੁਣ ਪਾਇਆ ਪੁਖਰਾਜ ਕਿਹੜਾ ਹੁੰਦਾ, ਹਾਂ ਪੁਖਰਾਜ ਨੇ ਪਵਾਇਆ ਹੋਣਾ, ਪਰ ਨਹੀਂ ਪੁਖਰਾਜ ਵੀ ਇਹਦੇ ਲਈ ਮੈਂ ਕਹੂੰਗੀ ਇਸ ਵੇਲੇ ਇਹਨੂੰ ਕਿਸੇ ਕਿਸਮ ਦਾ ਕੋਈ ਨਗ ਜਾਂ ਇਹਦੀ ਮੁੰਦਰੀ ਨੂੰ ਕੋਈ ਚੀਜ਼ ਨੂੰ ਇਸ ਵੇਲੇ ਪਾਣੀ ਨਹੀਂ ਚਾਹੀਦੀ ਹੈਗੀ। ਅੱਛਾ ਜੀ, ਹੈ ਨਾ, ਉਹ ਤੋਂ ਉਸ ਚੀਜ਼ ਤੋਂ ਇਹ ਪਰਹੇਜ਼ ਰੱਖੇ। ਬਾਕੀ ਇਹ ਮੇਕ ਸ਼ੋਰ ਇਹਨੇ ਕਰਨਾ ਹੈਗਾ ਕਿ ਕੋਈ ਵੀ ਇੱਦਾਂ ਦੇ ਉਪਾਅ ਦੇ ਨਾਮ 'ਤੇ ਕੋਈ ਇਹੋ ਜਿਹੀ ਚੀਜ਼ ਨਾ ਕਰੇ ਕਿ ਜਿੱਥੇ ਨੇ ਖੁਦ ਕੋਈ ਪੀਲੇ ਰੰਗ ਦੀ ਚੀਜ਼ ਕਿਸੇ ਨੂੰ ਦੇਣੀ ਆ, ਜਾਂ ਫੈਮਿਲੀ ਦੇ ਵਿੱਚ ਕੋਈ ਇਹਦੇ ਬਿਹਾਫ ਦੇ ਉੱਤੇ ਕਿਸੇ ਨੂੰ ਦਵੇ, ਜਾਂ ਕਿਸੇ ਨੂੰ ਕਿਤੇ ਰਿਵਰ 'ਚ ਜਾ ਕੇ ਤਾਰ ਕੇ ਆਵੇ, ਜਾਂ ਕਿਤੇ ਹੋਰ ਰੱਖੇ, ਇੱਦਾਂ ਦੀ ਕੋਈ ਚੀਜ਼ ਨਹੀਂ ਇਹਨੇ ਕਰਨੀ, ਠੀਕ ਹੈ ਨਾ, ਉਹ ਤੋਂ ਬਚਣਾ ਆ। ਬਾਕੀ ਡੈਫੀਨੇਟਲੀ ਮੈਂ ਕਹੂੰਗੀ ਕਿ ਜੇ ਤੁਹਾਡੀ ਸਿਸਟਰ ਮੇਰੇ ਨਾਲ ਆਫਰ ਗੱਲ ਕਰ ਸਕਦੀ ਹੈ, ਤੇ ਜਿਹੜਾ ਵੀ ਉਹਦਾ ਇੰਡੀਆ ਦਾ ਵੀ ਨੰਬਰ ਹੋਊਗਾ ਨਾ, ਮੈਂ ਉਹ 'ਤੇ ਵੀ ਉਹਨੂੰ ਫੋਨ ਕਰ ਲੂੰਗੀ, ਠੀਕ ਹੈ ਨਾ, ਉਹਨੂੰ ਬਸ ਇਹ ਕਹਿੰਦਾ ਮੈਨੂੰ ਨੰਬਰ ਦੇ ਦਿਓ, ਮੈਂ ਉਹਨੂੰ ਫਿਰ ਕੰਟੈਕਟ ਕਰ ਲੂੰਗੀ। ਓਕੇ ਜੀ, ਥੈਂਕ ਯੂ ਸੋ ਮਚ, ਗੋਡ ਬਲੈਸ ਯੂ। ਤੇ ਹਾਂਜੀ, ਪਰਮਾਤਮਾ ਕਰੇ ਕਿ ਸਾਰਿਆਂ ਦੇ ਕੰਮ ਪੂਰੇ ਹੋਣ, ਸਾਰਿਆਂ ਦੀ ਲਾਈਫ 'ਚ ਪੋਜ਼ੀਟਿਵ ਐਨਰਜੀ ਆਵੇ। ਹੁਣ ਜਿੱਦਾਂ ਕਿ ਇਹਨਾਂ ਦੀ ਰੀਡਿੰਗ ਕਰ ਸੀਗੀ, ਇਹਨਾਂ ਦੀ ਸਿਸਟਰ ਦਾ ਵਿਆਹ 27 ਸਾਲ ਦੀ ਦਾ ਕੁੜੀ ਦਾ ਵਿਆਹ ਹੋ ਜਾਣਾ ਚਾਹੀਦਾ ਸੀਗਾ, ਹੁਣ ਆਲਮੋਸਟ 35 ਦੀ ਹੋਣ ਵਾਲੀ ਆ ਕਿ ਹਜੇ ਤੱਕ ਇਹਦਾ ਵਿਆਹ ਨਹੀਂ ਹੋਇਆ ਹੈਗਾ। ਕਈ ਵਾਰੀ ਤੁਸੀਂ ਸੋਚਦੇ ਹੋ ਕਿ ਤੁਸੀਂ ਕੋਈ ਉਪਾਅ ਕਰ ਰਹੇ ਹੋ, ਪਰ ਤੁਸੀਂ ਖੁਦ ਆਪਣੇ ਰਸਤੇ ਦੇ ਵਿੱਚ ਰੁਕਾਵਟ ਪਾ ਲੈਂਦੇ ਹੈਗੇ ਆ। ਡੋਂਟ ਡੂ ਦਿਸ ਟੂ ਯੋਰਸੈਲਫ। ਜਿਹੜੀ ਚੀਜ਼ ਦਾ ਤੁਹਾਨੂੰ ਮੈਂ ਕਹਿ ਸਕਦੀ ਹਾਂ ਜਿਹੜਾ ਵੀ ਤੁਸੀਂ ਕੋਈ ਸਟੈਪ ਲੈਣਾ ਚਾਹੁੰਦੇ ਹੈਗੇ ਆ, ਸਾਧਵਿਕ ਤਰੀਕੇ ਨਾਲ, ਸਹੀ ਤਰੀਕੇ ਨਾਲ, ਸਪਿਰਿਚੁਅਲ ਤਰੀਕੇ ਨਾਲ ਤੁਸੀਂ ਆਪਣੀ ਲਾਈਫ ਨੂੰ ਪੋਜ਼ੀਟਿਵ ਬਣਾਓ। ਕਦੇ ਵੀ ਤੁਸੀਂ ਨੈਗੇਟਿਵ ਐਨਰਜੀ ਦਾ ਸਹਾਰਾ ਨਹੀਂ ਲੈਣਾ ਹੈਗਾ। ਕਈ ਵਾਰੀ ਕੀ ਹੁੰਦਾ ਹੈ ਕਿ ਅਸੀਂ ਆਪਣੀ ਲਾਈਫ ਦੇ ਵਿੱਚ ਕੋਈ ਨੈਗੇਟਿਵ ਐਨਰਜੀ ਦਾ ਸਹਾਰਾ ਲੈ ਲੈਂਦੇ ਹਾਂ, ਅਤੇ ਉਹਦੀ ਵਜ੍ਹਾ ਨਾਲ ਕੀ ਹੁੰਦਾ ਕਿ ਪ੍ਰੋਬਲਮ ਠੀਕ ਹੋਣ ਦੀ ਵਜ੍ਹਾ ਨਾਲ ਵਧੀ ਜਾਂਦੀ ਹੈ ਜਾਂ ਹੋਰ ਵਰਸ ਹੋ ਜਾਂਦੀ ਹੈਗੀ ਆ। ਉਸ ਚੀਜ਼ ਤੋਂ ਅਸੀਂ ਬਚਣਾ ਹੈਗਾ। ਸੋਚੋ ਇਹਦੇ ਬਾਰੇ ਥੋੜ੍ਹਾ ਜਿਹਾ, ਅਸੀਂ ਕਰ ਸਕਦੇ। Keep in touch with friends and family across Europe with Leica Mobile's new EU Plus bundle for only £35. EU Plus bundle gives you unlimited calls to the UK and Europe, 3 gigabytes of data and unlimited text to the UK. And the best news is your minutes, data and texts are valid when you travel to Leica Mobile countries. To buy this bundle, text 535 to 3535. Order your free SIM at leicamobile.co.uk today. Terms and conditions apply. If you're a landlord, you need specialist insurance. With Direct Line Landlord Insurance, if something goes wrong, we're ready to help. With your own specialist claims handler to help get your property back in order and keep your rent coming in. So whether you have one rental property or lots of them, if you find a cheaper quote, we guarantee to beat it by 10%. So take the Direct Line. Pure Heaven. Non-alcoholic celebration drinks. All the fun without the alcohol. Pure Heaven. Make every moment a sparkling moment. Now available at selected Tesco stores and Amazon. I don't know how I'm going to get you to school now. What are you doing? No. No matter where, no matter when, you can always rely on Green Flag Rapid Breakdown Response. Plus, get up to 40% off when you buy online. Green Flag, no matter what. Direct Line Home Plus insurance means if your electrical goods are lost, stolen or damaged beyond repair, you have the choice of getting the cash or a brand new replacement delivered to your door. And right now there's 30% off. It's good to deal direct, so take the Direct Line.
ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੀ ਤੁਹਾਨੂੰ ਸਾਰਿਆਂ ਨੂੰ ਬ੍ਰੇਕ ਪਸੰਦ ਆਇਆ ਹੋਊਗਾ। ਤੁਹਾਨੂੰ ਸਾਰਿਆਂ ਨੂੰ ਯਾਦ ਦਿਲਾ ਦਿਓ, ਜੇ ਤੁਸੀਂ ਅਜੇ ਵੀ ਲਾਈਵ ਸ਼ੋਅ 'ਚ ਹਿੱਸਾ ਲੈਣਾ ਚਾਹੁੰਦੇ ਆ ਤੇ ਜਿਹੜਾ ਨੰਬਰ ਸਕਰੀਨ ਦੇ ਥੱਲੇ ਲਿਖਿਆ ਆ ਰਿਹਾ ਹੈਗਾ, ਐਸੀ ਨੰਬਰ ਦੇ ਜ਼ਰੀਏ ਮੈਨੂੰ ਕੰਟੈਕਟ ਕਰ ਸਕਦੇ ਆ। ਜਿੰਨੀ ਵੀ ਜ਼ਿਆਦਾ ਮੇਰੇ ਕੋਲ ਹੋ ਸਕੇ ਤੁਹਾਡੀ ਮਦਦ, ਤੁਹਾਡੀ ਹੈਲਪ ਜ਼ਰੂਰ ਕਰੂੰਗੀ। ਇੰਨੀ ਗੱਲ ਤੁਸੀਂ ਜ਼ਰੂਰ ਯਾਦ ਰੱਖਣੀ ਕਿ ਅੱਜ ਦਾ ਸ਼ੋਅ ਤੁਹਾਡੇ ਸਾਹਮਣੇ 2 ਵਜੇ ਤੱਕ ਰਹੂਗਾ। ਫਿਰ ਜਿਹੜੀ ਵੀ ਗੱਲ ਪੁੱਛਣਾ ਚਾਹੁੰਦੇ ਆ ਹੁਣੀ ਪੁੱਛ ਲਓ, ਫਿਰ ਨਾ ਕਹੀਓ ਕਿ ਮੌਕਾ ਨਹੀਂ ਮਿਲਿਆ, ਚਾਂਸ ਨਹੀਂ ਮਿਲਿਆ ਹੈਗਾ, ਬਿਕਾਜ਼ ਕੋਈ ਬਹਾਨਾ ਨਹੀਂ ਚੱਲਣਾ ਹੈਗਾ। ਗਿਵ ਮੀ ਅ ਕਾਲ ਨਾਓ ਸੋ ਆਈ ਕੈਨ ਡੂ ਮਾਈ ਬੈਸਟ ਟੂ ਹੈਲਪ ਯੂ। ਸਾਡੇ ਕੋਲ ਘੰਟੇ ਨਾਲ ਥੋੜ੍ਹਾ ਜਿਹਾ ਘੱਟ ਟਾਈਮ ਰਹਿ ਗਿਆ ਹੈਗਾ ਆ, so make sure that you make the most of this time. Give me a call, let me know exactly what it is that you want help with and I'll do my best to help you. ਹੁਣ ਦੇਖੋ ਕਈ ਵਾਰੀ ਕੀ ਹੁੰਦਾ ਹੈਗਾ ਕਿ ਅਸੀਂ ਸੋਚਦੇ ਹਾਂ ਕਿ ਅਸੀਂ ਆਪਣੇ ਭਲੇ ਲਈ ਕੁਝ ਕਰ ਰਹੇ ਹਾਂ, ਪਰ ਕਈ ਵਾਰੀ ਅਸੀਂ ਉਹੀ ਸਟੈਪ ਅਨਫੋਰਚੂਨੇਟਲੀ ਅਸੀਂ ਨੈਗੇਟਿਵ ਲੈ ਲੈਂਦੇ ਹਾਂ। ਜਿਹੜੀ ਚੀਜ਼ ਦੇ ਬਾਰੇ 'ਚ ਸਾਨੂੰ ਨੌਲੇਜ ਨਹੀਂ ਹੁੰਦੀ ਹੈ, ਸਾਨੂੰ ਉਹਦੇ ਬਾਰੇ 'ਚ ਜ਼ਿਆਦਾ ਪਤਾ ਨਹੀਂ ਹੁੰਦਾ, ਸਾਨੂੰ ਅੱਖਾਂ 'ਤੇ ਪੱਟੀ ਬੰਨ੍ਹ ਕੇ ਉਸ ਚੀਜ਼ ਨੂੰ ਫੋਲੋ ਨਹੀਂ ਕਰਨਾ ਚਾਹੀਦਾ। ਰੀਸੈਂਟਲੀ ਨਿਊਜ਼ ਦੇ ਵਿੱਚ ਆਇਆ ਹੈਗਾ ਆ, ਤੁਸੀਂ ਸੁਣਿਆ ਵੀ ਹੋਊਗਾ ਨਿਊਜ਼ ਦੇ ਵਿੱਚ ਕਿ ਇੰਡੀਆ ਦੇ ਵਿੱਚ ਆਪਣੇ ਆਪ ਨੂੰ ਜਿਹੜਾ ਇੱਕ ਇਨਸਾਨ ਬਾਬਾ ਕਹਿ ਰਿਹਾ ਸੀਗਾ, ਹੀ ਰੇਪਡ ਅਬਾਊਟ 100 ਵੂਮਨ, ਅਰਾਊਂਡ 100 ਵੂਮਨ, ਜਿਹਦੇ ਬਾਰੇ 'ਚ ਪੁਲਿਸ ਨੂੰ ਪਤਾ ਆ। ਇਹ ਉਹਨਾਂ ਨੂੰ ਕਿਹਾ ਕਿ ਜੇ ਤੁਸੀਂ ਆਹ ਕੰਮ ਕਰਾਂਗੇ ਮੇਰੇ ਨਾਲ ਕਿ ਤੁਹਾਡੇ ਮੁੰਡਾ ਹੋਊਗਾ ਜਾਂ ਤੁਹਾਡੇ ਬੱਚਾ ਹੋਊਗਾ। ਲੋਕਾਂ ਦੇ ਮਨ, ਮੈਂ ਕਹਿ ਸਕਦੀ ਕਈ ਵਾਰੀ ਇੰਨੇ ਇਨਸਿਕਿਉਰ ਹੁੰਦੇ, ਉਹਨਾਂ ਦੇ ਮਨ ਦੇ ਵਿੱਚ ਕਈ ਵਾਰੀ ਇੰਨਾ ਡਰ ਹੁੰਦਾ ਹੈਗਾ ਆ ਕਿ ਪਤਾ ਨਹੀਂ ਸਾਡੀ ਲਾਈਫ ਦੇ ਵਿੱਚ ਕਦੇ ਕੁਛ ਚੇਂਜ ਆਊਗਾ ਜਾਂ ਕੋਈ ਪੋਜ਼ੀਟਿਵਿਟੀ ਆਊਗੀ ਕਿ ਨਹੀਂ। ਅਤੇ ਕਈ ਵਾਰੀ ਉਹ ਅਨਫੋਰਚੂਨੇਟਲੀ ਕਿਉਂਕਿ ਉਹ ਇੰਨੇ ਇਨਸਿਕਿਉਰ ਹੁੰਦੇ, ਇੰਨੇ ਵਨਰੇਬਲ ਹੁੰਦੇ ਆ, ਉਹ ਕੁਛ ਵੀ ਮੰਨਣ ਨੂੰ ਜਾਂ ਕੁਛ ਵੀ ਬਿਲੀਵ ਕਰਨ ਨੂੰ ਰੈਡੀ ਹੋ ਜਾਂਦੇ ਆ। ਤੁਸੀਂ ਇਸ ਕਿਸਮ ਦੇ ਅੰਧ ਵਿਸ਼ਵਾਸ ਤੋਂ ਬਚੋ। ਹਮੇਸ਼ਾ ਪੋਜ਼ੀਟਿਵ ਸਟੈਪ ਲੈਣੇ ਆ ਲਾਈਫ ਦੇ ਵਿੱਚ, ਕੋਈ ਨੈਗੇਟਿਵ ਸਟੈਪ ਨਹੀਂ ਲੈਣਾ ਹੈਗਾ। ਸਮਥਿੰਗ ਸਾਊਂਡਸ ਅ ਬਿਟ ਟੂ ਆਡ ਔਰ ਟੂ ਸਿਲੀ, ਡੋਂਟ ਡੂ ਇਟ, ਨਾ ਕਰੋ। ਜੇ ਕੋਈ ਤੁਹਾਨੂੰ ਪਰਮਾਤਮਾ ਦਾ ਨਾਮ ਲੈਣ ਨੂੰ ਕਹਿ ਰਿਹਾ ਹੈਗੇ, ਡੈਫੀਨੇਟਲੀ ਲਓ, ਪਰ ਇਹਨਾਂ ਦੇ ਪੁੱਠੀ ਸਿੱਧੀਆਂ ਚੀਜ਼ਾਂ ਨਹੀਂ ਕਰਨੀਆਂ ਹੈਗੀਆਂ। ਇਟਸ ਨੋਟ ਗੋਇੰਗ ਟੂ ਗੈਟ ਯੂ ਨੋਵੇਅਰ ਇਨ ਲਾਈਫ। ਚਲੋ ਸਿੱਧਾ ਚੱਲਦੇ ਸੀ ਆਪਣੇ ਅਗਲੇ ਕਾਲਰ ਦੇ ਕੋਲ। ਹੈਲੋ ਜੀ। Hello, Auntie. Hello, hi there. I'm good, thank you. How can I help you? Can I have a relationship reading? Yes, of course. Was there anything in particular you wanted to know about? Yeah, particular person. What do you see materialising between us, if anything? All right, then keep focusing on this for me. Just tell me when to stop on the first card and we'll take it forward from there. Thank you. Few days ago. Okay. One thing I would like to say, like especially with this person, I wouldn't kind of, I wouldn't rush anything. I'll just take it maybe one step at a time. It seems as if they've got a lot of information that they're not being very clear about at the moment. And it seems as if like maybe he's got a lot to sort out in his life or in his mind before he takes certain steps. Yeah, he does say that. He does say that he's got a lot to deal with, but he doesn't really go into any details. Yeah, he's not being very clear. And to be honest, when you want to share your life with someone or you intend to share your life with someone, you either know or you're not sure. It's one of those things. And if you're not sure, then it's probably a no. But I feel as if like the way that your connection is with him or your energy is with him, it's almost like I can see that you are willing to try to take things forward and give things a go. But it seems as if any resistance or any sort of obstacles that I'm seeing in this relationship, unfortunately, they're coming from his side. I'm not seeing that they're coming from your side. But it seems as if like he needs to work through some issues and he needs to be working through some things in order to take things forward. I don't feel as if like you've done anything wrong or you're doing anything or you can do anything that will maybe help the situation, because you're being as patient as possible, you're being as open and as clear as possible, you're willing to listen. But if this person isn't willing to communicate or is not willing to talk, then that causes a bit of a problem, to be honest. Do you not see him wanting to be with me? Is that the issue? It's not like he's not wanting to be with you. I do feel like he doesn't want to let you go either. Yeah, that's what I'm finding. Yeah, so if even if you say to him that, okay, you know what, let's call it quits, or maybe we'll call it a day, and then when you're ready or when you're in the right zone, maybe we can take things forward then. But even then, he won't let you go.
You know, so it seems like he doesn't want to lose you, but then he's not showing any sort of a commitment from his side either, and it's not as if he's afraid of commitment. You know, so to be honest, we need to know exactly what it is like from his side that's kind of stopping him from being committed or stopping him from kind of moving forward. Because if there is if it is something that would say keep bothering him even after he goes into a relationship with, be it with you, be it with anyone, and if it's going to cause a problem throughout his life, then maybe you need to reconsider, like, is this the sort of person I need to be with? But for that, to be honest, I will need to do a compatibility reading, because I need to take out some more cards, check your energy a bit more deeply, and then I'll be able to help you. But at the moment, to be honest, it is touch and go. Any issues that I'm seeing are mainly from his side. I'm not seeing as if it's from your side. So just to be honest, for your energy's sake, I would say to you, don't wear your heart on your sleeve. Be very practical in the way that you're thinking, because at the moment I feel as if you're trying to be practical, but your emotions are getting in the way. So try to be very kind of logical and practical about it, and try to make sure that even when you're trying to make sense of things, don't think of yourself as you, but just think of maybe if you were guiding a friend, how would you guide that friend? Or if you were guiding a sister, how would you guide that sister? You know, because the way that he is being is very unpredictable from his side. Yeah. You know, to be honest. Why do you think that is? Why is he? For that, I will need to do his detailed, like, I will need to do your detailed compatibility, then I'll be able to tell you. But there is some issue either with his family or with his, something to do that's bothering him. If it's not family, then it's something within his close personal life that he's not completely sharing with you, or he's not being honest with you about. But is it someone else, do you think? Or... For that, to be honest, I will need to do the compatibility reading, or I will need to check his energy. Then I'll be able to tell you. But it seems as if there is something else that is distracting him in a very big way, to be honest. You know, and at the moment, whatever that is, it's taking priority in his life. You know, and that's a bit of a concern, because then, say for example, if it is his family, and if they're going to be taking priority in his life throughout, then where does that leave you? You know, because his family, they do take a big priority, because you know, he's the only son, so that, you know, he does have a lot of responsibility. Yeah. And that's fair enough, that's understandable. But then if those responsibilities are there, and if he needs to be with them, you're not the sort of person that's not understanding. You know, all he needs to do is just say, like, you know what, this is going on in my mind, this is what I'm going through at the moment. You know, thank you for being understanding. Or he doesn't even need to say thank you, but just be open and honest. You know, but the thing is, he's not being very clear, and that's leaving you in a very kind of a confused situation, thinking, what's going on? You know, have I said something wrong? Have I done something wrong? Sometimes it makes you kind of question yourself. You know, but one thing that I see for sure in the cards, I don't feel like as if it's you, that you're not the problem, or you've not done anything wrong, but any sort of obstacles that are coming, unfortunately, I'm seeing are from his side. Is there any way I can help this situation, or help him? Anything I can do? No, you would. With this sort of a situation that I'm seeing, is something that he needs to change himself, or he needs to change certain energy around him in order to make things work. But exactly what that is, to find out about that, I will need to do a reading, like exactly which element or what it is that he needs to change. You know, I'm not saying that completely leave his family or stop talking to certain people, but, you know, there needs to be some sort of a balance over there. It can't be where because if you do want to go forward with this person and have a strong relationship, then you both are meant to be one. You know, so in that sense, like, he can't just kind of dismiss you when it comes to certain things in life, and change his priorities around as and when. You know, because he is a very high priority in your life at the moment. So there needs to be some sort of a balance over there. But for that, I would say to you, if you did want to know in much more detail, definitely speak to me off air, because I don't want to say anything right now that would kind of scare you, or that will make you think, oh my God, like, what has he done? Or is he having an affair? Or is he speaking to, you know, like, because things like that can come in your mind, and I don't want to cause any chaos in your life unnecessarily. It just may be a family issue, but whatever it is, like, we need to know exactly what it is and exactly what's going on. But for that, I will need to do a detailed reading and take it forward from there. But one thing that I can see from the cards is, like, he doesn't want to let you go.
But the thing is, then even with your life, like you're at that stage in life at the moment where, like, to be honest, like you do need to kind of move forward. And you're ready to get married. I don't feel as if it's like you're not ready or you're not mature enough, you're not strong. You are strong enough, you are mature enough, and you are ready to get married. But to be honest, it's like you're the sort of person that when you're speaking to one person or when you're trying to kind of commit your life with one person, you're not going to be speaking to X, Y, Z at the same time. He's from a completely different background to me. Do you think that's having an effect? It shouldn't have too much of an effect, to be honest. That's not going to have too much of an effect. The main thing is his personality. The background is not going to make a huge difference, or it's not going to have a huge effect. But it's mainly to do with him, like what he's personally going through. But I really feel that even the way that he's behaving at the moment, the way that he's being at the moment, to be honest, it seems as if something's changed within the last very short time period, maybe the last week or so, or even the last few days or so. That's kind of pushed him off track quite strongly. So for that, to be honest, I would recommend that as soon as you get a chance, definitely speak to me off air, or just drop me a quick email, and then hopefully we'll be able to find out like exactly what's going on or what's happening with him. Because he did travel overseas recently to India. I think that's had an effect. To be honest, I wouldn't be able to tell you right now because I don't want to put a doubt in your mind when it's not. Like when I'm not sure about anything. I want to make sure that I'm sure about something, then I would want to share it with you, but there are so many the way that his situation is, the trouble is definitely from his side, but we need to know exactly what it is. But for that, I will need to do a reading to get to the bottom of it. Because I will need to like dig deeper, so to say. But on the surface, this is what I can see, that the distraction is from his side, the problems are coming from his side. I don't feel as if there's anything that you yourself can actually do at the moment, or any remedy that you can do to kind of make things better or help him. Because at the moment, it's almost like he's closed off to help. He's not even sharing everything with you clearly. So that's a big concern. I mean, when you consider someone your own, you do share with them. You do kind of, not that you want that person to help you or save you in any way, but it is, you would share with your, you would share certain information with your partner. But at the moment he's not even being open about certain things, so that's a bit of a concern. But to be honest, his culture, his background, it doesn't really have much to do with it. It's him as a person, it's his personality. So that is something that needs to be looked at. And to be honest, like even with the person's personality, it's up to him to change, or it's up to him to adapt. And if he's not willing to change or adapt, then it's very unfair on you. So that is something that I would say that needs to be looked into. But to be honest, your marriage window is open. And to be honest, I would say to you that what you need to look for is somebody who is being committed and who's so strongly committed in the relationship, as committed as you. So there's an equal balance. But this change that's come in him, it seems as if it's just happened kind of quite suddenly, maybe just within a few hours or few days, where it's just gone really weird, to be honest. But that is something that we need to look into. But I really feel like it's been maybe if not a few days, then maybe even a few hours. It's like very, very rapid that this change has happened. We're communicating, and like yesterday, and then all of a sudden he's just gone quiet now, and there's no communication, not even by text now. Yeah, it seems that there's a lot on his mind at the moment. There's a lot on his plate, to be honest, and there's a lot that he's I would say going through, or a lot that he's working with. But exactly what that is, for that I will need to kind of check his check his energy and find out what's going on. Then I'll be able to guide you. But I would say to you, from your side, I would say don't take anything to heart too much at the moment. Don't wear your heart on your sleeve, and any decisions that you do make or any steps that you do take, be very logical and practical about them. Right now is not the time for you to get overwhelmed with certain emotions, and don't let your emotions get the best of you.
you know, because it's really easy to kind of fall into kind of depression or be stressed or be anxious about certain things. But I would say to you, until we don't speak of it, just try to keep very, very calm. Don't send any abrupt messages, abrupt texts that maybe is something that you'll regret later. Sometimes with certain situations, when someone's got a lot on their plate, they just need, everybody handles stress or everybody handles things differently. So some people just need a bit of kind of time out, and they just need a bit of space. But with others, it's like you need more communication and you need more closeness there, you know. So with the way that your energy is, naturally you feel like, you know, I want to be there for you, I want to support you no matter what. But if it's gone all quiet, at least you should give some sort of an explanation at exactly that what's going on. Or even if he says, look, I'm going through this at the moment, just give me a bit of space and I'll get back to you. You know, even if it was something simple communication, that would have helped. But this is at the moment, it's very, very kind of cold from his side. You know, so that is something that needs to be looked into, because if it's going to be like this every time a problem comes along, is that the sort of person that you want to live the rest of your life with? You know, because he does tend to be a bit childish in that manner. You know, so that is something to say that it's a good eye opener for you, because at least you're able to see this side of him as well. But I would say to you, whenever you get a chance, if you did want to know about him in more detail, or even about yourself in more detail, definitely speak to me off air, and then hopefully we'll take things forward from there. Okay. Yeah, thank you so much. God bless you. Thank you. Bye. ਤੇ ਹਾਂਜੀ, ਪਰਮਾਤਮਾ ਕਰੇ ਕਿ ਸਾਰਿਆਂ ਦੇ ਸੰਯੋਗ ਸਹੀ ਜਗ੍ਹਾ ਹੋਣ, ਪੋਜ਼ਿਟਿਵ ਐਨਰਜੀ ਇਹਨਾਂ ਦੀ ਲਾਈਫ ਦੇ ਵਿੱਚ ਆਵੇ। ਪਰ ਕਈ ਵਾਰੀ ਕੀ ਹੁੰਦਾ ਨਾ, ਕਿ ਕਈ ਵਾਰੀ ਸਾਨੂੰ ਕੋਈ ਦੁੱਖ ਮਿਲਦਾ ਆ, ਦੁੱਖ ਦੇ ਪਿੱਛੇ ਕੋਈ ਸੁੱਖ ਛੁਪਿਆ ਹੁੰਦਾ ਆ। We don't realize it at the time ਕਿ ਇਸ ਦੁੱਖ ਦੇ ਪਿੱਛੇ ਕਿਹੜਾ ਸੁੱਖ ਹੈਗਾ ਆ। ਪਰ ਕਈ ਵਾਰੀ ਜੇ ਸਾਨੂੰ ਕਿਸੇ ਦੇ ਅਸਲੀ ਰੰਗ ਨਜ਼ਰ ਆਉਂਦੇ ਆ, ਸਾਨੂੰ ਉਹਨਾਂ ਦੇ ਅਸਲੀ ਉਹਨਾਂ ਦਾ ਰੂਪ ਨਜ਼ਰ ਆਉਂਦਾ ਹੈਗਾ ਆ, then you know we just kind of take a step back and think, hang on a minute, is this their reality? ਇਹ ਇਹਨਾਂ ਦੀ ਹਕੀਕਤ ਆ, ਇਹ ਇਹਨਾਂ ਦੀ ਸੱਚਾਈ ਆ? And do you really want to be a part of that energy? If the answer is no, then step back. You know, ਪਰ ਮੈਂ ਇੰਨੀ ਗੱਲ ਸਾਨੂੰ ਜ਼ਰੂਰ ਕਹਿਣਾ ਚਾਹੂੰਗੀ ਕਿ ਕਿੰਨੀ ਵਾਰੀ ਅਸੀਂ ਆਪਣੀ ਲਾਈਫ ਦੇ ਵਿੱਚ ਜ਼ਿਆਦਾ ਧੋਖਾ ਉਦੋਂ ਹੀ ਖਾਂਦੇ ਹਾਂ ਕਿ ਜਦ ਅਸੀਂ ਆਪਣੇ ਅੱਖਾਂ 'ਤੇ ਅਸੀਂ ਪੱਟੀ ਬੰਨ੍ਹ ਲੈਂਦੇ ਹਾਂ। Sometimes we do that. We want to be in denial. It's easy to bury your head in the sand. बहुत सौखा है करना. But to be honest, ਉਹਦਾ ਫਾਇਦਾ ਕੁਛ ਨਹੀਂ ਹੈਗਾ. If you bury your own head in the sand, if you ਜੇ ਤੁਸੀਂ ਆਪਣੀ ਅੱਖਾਂ 'ਤੇ ਪੱਟੀ ਬੰਨ੍ਹ ਲਓ, if you're in denial, ਜੇ ਤੁਸੀਂ ਅੱਖਾਂ ਬੰਦ ਕਰ ਲਓ, ਜਦੋਂ ਰੈਬਿਟ ਨਹੀਂ ਹੁੰਦੇ, ਖਰਗੋਸ਼ ਹੁੰਦੇ ਆ, ਕੋਈ ਬਿੱਲੀ ਆਉਂਦੀ ਆ ਜਾਂ ਕੋਈ ਹੋਰ ਫੌਕਸ ਵਗੈਰਾ ਆਉਂਦਾ ਹੈਗਾ ਆ, what they do is they close their eyes. You know, ਜਦੋਂ ਆਪਣੀ ਅੱਖਾਂ ਬੰਦ ਕਰ ਲੈ ਨਾ, ਉਹ ਕਹਿੰਦੇ ਕਿ ਹੁਣ ਤਾਂ ਉਹ ਚਲਾ ਗਿਆ, ਫੌਕਸ ਚਲਾ ਗਿਆ, ਗਾਇਬ ਹੋ ਗਿਆ। That's what they think, ਕਿ ਉਸ ਵੇਲੇ ਉਹ ਫੌਕਸ ਗਾਇਬ ਹੋ ਗਿਆ ਜਾਂ ਉਹ ਬਿੱਲੀ ਚਲੇ ਗਈ। You know, but in reality, ਜੇ ਆਪਣੀ ਅੱਖਾਂ ਖੋਲ ਕੇ ਦੇਖੋ ਨਾ, ਉੱਥੇ ਹੀ ਆ, maybe it's come even closer now, you know, ਪਰ ਅੱਖਾਂ ਮੀਚਣ ਦੇ ਨਾਲ, ਅੱਖਾਂ ਬੰਦ ਕਰਨ ਦੇ ਨਾਲ ਕੁਛ ਨਹੀਂ ਹੁੰਦਾ। You know, you can't just hide, you can't be in denial all your life. ਕਈ ਵਾਰੀ ਸਾਡੇ ਇੰਪੋਰਟੈਂਟ ਇਹ ਹੁੰਦਾ ਹੈਗਾ ਆ that we face the situation at hand, ਅਸੀਂ ਇਹਨੂੰ ਫੇਸ ਕਰੀਏ, ਅਸੀਂ ਇਹਨੂੰ ਦੇਖੇ ਕਿ ਐਗਜ਼ੈਕਟਲੀ ਹੋ ਕੀ ਰਿਹਾ ਹੈਗਾ ਆ, ਕਿਸ ਤਰ੍ਹਾਂ ਹੋ ਰਿਹਾ, ਕਿੱਦਾਂ ਹੋ ਰਿਹਾ, and how do we kind of be free, how do we escape certain negativity in our life. ਕਈ ਵਾਰੀ ਕੀ ਹੁੰਦਾ ਕਿ ਸਾਨੂੰ ਪਤਾ ਹੁੰਦਾ ਹੈ ਕਿ ਅਸੀਂ ਖੂਹ 'ਚ ਛਾਲ ਮਾਰ ਰਹੇ ਹੈਗੇ, ਪਰ ਅਸੀਂ ਤਾਂ ਵੀ ਖੂਹ 'ਚ ਛਾਲ ਮਾਰ ਦਿੰਦੇ ਹੈਗੇ ਆ। You know, ਅਸੀਂ ਆਪਣੇ ਆਪ ਨੂੰ ਅਸੀਂ ਇੰਨਾ ਕਨਵਿੰਸ ਕਰ ਲੈਂਦੇ ਕਿ ਨਹੀਂ, ਅਸੀਂ ਕੁਛ ਨਾ ਕੁਛ ਕਰਕੇ we'll manage, or we'll somehow regain control, you know, or learn how to swim, and you jump into the deep end. But what if you don't learn how to swim? ਕਈ ਚੀਜ਼ਾਂ ਦੇ ਲਈ ਮੈਂ ਕਹੂੰਗੀ ਹਾਂ, ਰਿਸਕ ਲੈਣੀ ਜ਼ਰੂਰੀ ਵੀ ਹੁੰਦੀ ਹੈਗੀ ਆ, ਪਰ ਕਈ ਚੀਜ਼ਾਂ ਦੇ ਲਈ it's just foolish. You know, ਜੇ ਤੁਹਾਨੂੰ ਪਤਾ ਹੈ ਕਿ ਅੱਗੇ ਜਾ ਕੇ ਜਿੱਦਾਂ you know ਅੱਗ ਹੀ ਅੱਗ ਆ ਸਾਰੇ ਪਾਸੇ, ਤੁਸੀਂ ਕਿਉਂ ਉੱਧਰ ਨੂੰ ਜਾ ਰਹੇ ਆ? ਜੇ ਤੁਹਾਨੂੰ ਪਤਾ ਅੱਗੇ ਜਾ ਕੇ ਪ੍ਰੋਬਲਮਾਂ ਹੀ ਪ੍ਰੋਬਲਮਾਂ ਹੈਗੀ, ਤੁਸੀਂ ਕਿਉਂ ਉੱਧਰ ਨੂੰ ਜਾ ਰਹੇ ਹੈਗੇ ਆ? ਇਸ ਚੀਜ਼ ਦਾ ਤੁਸੀਂ ਬਹੁਤ ਜ਼ਿਆਦਾ ਖਿਆਲ ਰੱਖਣਾ ਹੈਗਾ ਆ। ਯੂ ਨੋ, ਐਂਡ ਨੋਰਮਲੀ ਇੱਦਾਂ ਦੀਆਂ ਜਿਹੜੀਆਂ ਮਿਸਟੇਕਸ ਹੁੰਦੀਆਂ ਹੈਗੀਆਂ ਨਾ, ਜਦ ਅਸੀਂ ਆਪਣੀ ਦਿਲ ਦੇ ਹੱਥੋਂ ਮਜਬੂਰ ਹੁੰਦੇ ਹਾਂ, ਉਦੋਂ ਇਸ ਤਰ੍ਹਾਂ ਦੀਆਂ ਗਲਤੀਆਂ ਹੁੰਦੀਆਂ, ਮਿਸਟੇਕਸ ਹੁੰਦੀਆਂ ਆ। ਮੈਨੂੰ ਹਜੇ ਤੱਕ ਯਾਦ ਹੈ, ਮੈਂ ਰੀਸੈਂਟਲੀ ਇੱਕ ਲੇਡੀ ਦੀ ਰੀਡਿੰਗ ਕੀਤੀ ਸੀਗੀ, ਐਂਡ ਯੂ ਨੋ ਸ਼ੀ ਹੈਡ ਬੀਨ ਮੈਰਿਡ ਫॉर 35 years, 35 ਸਾਲ ਹੋ ਗਏ ਸੀ ਉਹਨਾਂ ਦੇ ਵਿਆਹ ਨੂੰ। ਸ਼ੀ ਵਾਜ਼ ਵੈਰੀ ਅਨਹੈਪੀ ਇਨ ਹਰ ਮੈਰਿਜ। ਬੱਚੇ ਸੀਗੇ ਉਹਨਾਂ ਦੇ, ਪਹਿਲਾਂ ਵੇਟ ਕਰਦੀ ਰਹੀ ਕਿ ਯੂ ਨੋ ਮੇਰੇ ਬੱਚੇ ਥੋੜ੍ਹੇ ਜਿਹੇ ਵੱਡੇ ਹੋ ਜਾਣ, ਫਿਰ ਬੱਚੇ ਵੱਡੇ ਹੋ ਗਏ, ਫਿਰ ਉਹਨੂੰ ਇਹ ਸੀਗਾ ਕਿ ਹਾਏ ਇਹਨਾਂ ਦੇ ਵਿਆਹ ਹੋ ਜਾਣ, ਸਾਰਾ ਕੁਛ ਸਹੀ ਤਰੀਕੇ ਨਾਲ ਹੋ ਜਾਵੇ। ਫਿਰ ਮਨ ਦੇ ਵਿੱਚ ਇਹ ਕਿ ਲੋਕੀ ਕੀ ਕਹਿਣਗੇ, ਸਾਰੀ ਉਮਰ ਉਹਦੇ ਮਨ 'ਚ ਇਹੀ ਰਿਹਾ ਵੈਸੇ, ਲੋਕੀ ਕੀ ਕਹਿਣਗੇ, ਲੋਕੀ ਕੀ ਸੋਚਣਗੇ। ਯੂ ਨੋ, ਪਰ ਜਿਸ ਵੇਲੇ ਉਹ ਆਪਣੀ ਮੈਰਿਜ ਦੇ ਵਿੱਚ ਸਟਕ ਸੀਗੀ, ਸ਼ੀ ਵਾਜ਼ ਸੋ ਅਨਹੈਪੀ। ਮੈਨੂੰ ਕਹਿੰਦੇ ਕਿ ਆਰਤੀ ਜੀ, ਮੈਨੂੰ ਸਮਝ ਨਹੀਂ ਆਉਂਦਾ ਮੈਂ ਕੀ ਕਰਾਂ। ਸ਼ੀ ਐਕਚੁਅਲੀ ਸੈਡ ਟੂ ਮੀ, ਆਈ ਹੇਟ ਮਾਈ ਲਾਈਫ। ਯੂ ਨੋ, ਪਰ ਜਿਸ ਵੇਲੇ ਉਹਨਾਂ ਨੇ ਉਹ ਸਟੈਪ ਲਿੱਤਾ ਅਤੇ ਉਹ ਆਪਣੇ ਪਾਰਟਨਰ ਦੇ ਕੋਲੋਂ ਉਹ ਸੈਪਰੇਟ ਹੋਏ,
she started feeling so much better about herself. ਫਿਰ ਆਪਣੇ ਆਪ ਨੂੰ ਕਿਸੇ ਇਦਾਂ ਦੇ ਰਿਲੇਸ਼ਨਸ਼ਿਪ ਦੇ ਵਿੱਚ ਬੰਦ ਕੇ ਨਹੀਂ ਰੱਖਣਾ ਹੈਗਾ ਕਿ ਜਿੱਥੇ ਤੁਸੀਂ you don't feel complete, you don't feel happy. If you're not happy with something in life, it's better ਕਿ ਤੁਸੀਂ ਕਿਸੇ ਹੋਰ ਦੀ ਲਾਈਫ ਨੂੰ ਵੀ ਨਾ ਸਪੋਇਲ ਕਰੋ, ਆਪਣੀ ਨੂੰ ਵੀ ਨਾ ਸਪੋਇਲ ਕਰੋ, but let both of you prosper the right way. You know, so sometimes you need to think about yourself. दुनिया ਦੇ ਬਾਰੇ ਸੋਚਣਾ ਤਾਂ ਵੱਖਰੀ ਗੱਲ ਹੈ, ਪਰ ਤੁਸੀਂ ਕਈ ਵਾਰੀ ਆਪਣੇ ਬਾਰੇ ਵੀ ਸੋਚਿਆ ਕਰੋ. ਕਈ ਵਾਰੀ ਅਸੀਂ ਦੁਨੀਆ ਦੇ ਬਾਰੇ ਬਹੁਤ ਹੀ ਜ਼ਿਆਦਾ ਸੋਚਣਾ ਸ਼ੁਰੂ ਕਰ ਦਿੰਦੇ ਹਾਂ. ਚਲੋ ਸਿੱਧਾ ਚੱਲਦੇ ਸੀ ਆਪਣੇ ਅਗਲੇ ਕਾਲਰ ਦੇ ਕੋਲ. ਹੈਲੋ ਜੀ. ਹੈਲੋ ਹਾਈ, ਹਾਊ ਕੈਨ ਆਈ ਹੈਲਪ ਯੂ? ਹਾਈ, ਮੈਨੂੰ ਕਿਤੇ ਪਾਰਟ ਟਾਈਮ ਜੌਬ ਨਹੀਂ ਮਿਲਦੀ, ਨਾਲੇ ਮੈਂ ਹੈਲੋ ਹਾਂਜੀ ਤੁਹਾਡੀ ਆਵਾਜ਼ ਆ ਰਹੀ ਹੈ ਜੀ. ਪਾਰਟ ਟਾਈਮ ਜੌਬ ਲੱਭ ਰਹੇ ਤੁਸੀਂ? ਤੇ ਮੈਨੂੰ ਤੇ ਮੈਂ ਹਰਦਮ ਆਪਣੇ ਟੈਸਟ ਵਿੱਚ ਫੇਲ ਹੋ ਜਾਂਦੀ, ਡਰਾਈਵਿੰਗ ਟੈਸਟ. Oh no, ਕਿ like actual practical ਜਾਂ theory? Practical. Okay, and how many times have you applied? ਕਿੰਨੇ time apply ਕੀਤਾ ਤੁਸੀਂ? ਹਾਂਜੀ? How many times have you taken your practical test? I've failed 3 times. Oh, okay. And when was the last one that you took? Yesterday. Oh no, I'm so sorry about that. You know, but one thing I would say to you, don't give up. Yeah. You know, it's really important to make sure of that. But Jalo, let me check for you. Let me check your energy. And which sort of job is it that you're looking for? Just a normal part-time job. Okay. Like maybe like in sales or assistant or something like that? Yeah, sales assistant. Yeah? Okay. And how old are you at the moment? 19. 19. I have to say, well done to your parents because your Punjabi is really good. Oh, thank you. You know, so you speak really, really well. I thought, oh my gosh, she speaks really well. So your Punjabi is really good. So well done to your parents for that. But let me check your energy for you and we'll take it forward from there. Just keep focusing about work and especially your driving as well. And just tell me when to stop on the first card and we'll take it forward from there. Hana? Okay. I'll start now. Thank you. Stop. Thank you. And once again, please. Stop. Perfect. And once again for your third card, please. Stop. Okay, that's great. These are your 3 cards. I'll take some more cards out for you as well. Let's have a look. Okay, देखो सब तो पहली गल तो है definitely job तो मिल जानी है कि you might get something temporary or you might get something part time, you know, yeah. But it's just going to be I'm sensing कि जो तो कुछ temporary होगा, it's not going to be something permanent at the moment. Okay. You know, but even if it's temporary, I would say to you take it because money is not so good at the moment. So that is something we need to be careful about. I would definitely say to you, you know, like I said earlier, apply for your test again. When you go for your driving lessons, try to make sure that you take more lessons around junctions. So be more careful with like roundabouts, junctions. That's really important for you. Yeah. You know, you're a really good driver. You know how to drive. But I just feel, you know, when it comes to the test, you get a bit nervous. You know, and you've had a bit of bad luck with some tests as well, to be honest, that the weirdest situation has come in front of you and it's like, eh, honi hona siga. But you know, to be honest, I really feel like you are a good driver and I really feel like you will be able to go, like, move forward in a stronger way. The only thing I would recommend is that take a few more lessons to do with junctions and roundabouts. So you're focusing, you're driving around those areas. Secondly, I would say to you that even when you do submit your test, if it just calculate the day and if it can be on a Thursday, then that will be really positive for you. With your test, I would say that if you apply for it now in July, that will be better for you rather than doing it in June. Okay. And because so I should apply in
July. Yeah, in July, because by then I feel as if your confidence will be a bit more stronger. Hopefully you'll be in work by then as well, so you'll be able to kind of take your lessons on a regular basis, and you'll be focusing on the roundabouts, the junctions, all better, and then that will make things move forward. But within that month of July is going to be a very lucky month for you. Things should be moving forward for you in many different ways. So it's almost like it's going to be a very kind of a busy month for you. Even June is more of a month of preparation. I just wanted to, मैं कहना सी मैं कल एक book की थी 5 September दी on Tuesday. So should I change that? Yeah, change कर लो तुसी जे Tuesday ਦਾ ਦਿਨ ਹੈ ਨਾ Tuesday ਦਾ ਨਾ ਰੱਖੋ Thursday ਦਾ ਦਿਨ ਰੱਖ ਲਓ ਤੁਸੀਂ ਨਾ ਕੋਈ ਕਿਉਂਕਿ ਤੁਹਾਨੂੰ ਪਤਾ ਅਸੀਂ ਚੂਜ਼ ਨਹੀਂ ਕਰ ਸਕਦੇ ਹੈਗੇ ਪਰ ਜੇ ਤੁਸੀਂ ਸਪਟੈਂਬਰ ਦਾ ਵੀ ਕਰਦੇ ਆ ਈਵਨ ਦੈਟ ਇਜ਼ ਅ ਪੋਜ਼ਿਟਿਵ ਮੰਥ ਜਾਂ ਤਾਂ ਤੁਸੀਂ ਜੁਲਾਈ ਦਾ ਕਰ ਲੈਣਾ ਜਾਂ ਤੁਸੀਂ ਸਪਟੈਂਬਰ ਦਾ ਕਰ ਲੈਣਾ ਜੂਨ ਤੇ ਅਗਸਤ ਇਹ ਦੋਨੋਂ ਮਹੀਨਿਆਂ 'ਚ ਨਹੀਂ ਅਸੀਂ ਕਰਨਾ ਨਾ ਥੀਸ ਇਹਨਾਂ ਨੂੰ ਅਵੋਇਡ ਕਰਨਾ ਹੈ ਪਰ ਨਹੀਂ ਤਾਂ ਤੁਸੀਂ ਚਾਹੇ ਜੁਲਾਈ ਦੇ ਵਿੱਚ ਕਰ ਲਓ ਜਾਂ ਸਪਟੈਂਬਰ ਦੇ ਵਿੱਚ ਕਰ ਲਓ ਜੇ ਸਪਟੈਂਬਰ ਦੇ ਵਿੱਚ ਵੀ ਕਰ ਲਾਂਗੇ ਉਹ ਵੀ ਵਧੀਆ ਰਹਿਣਾ ਹੀ ਆ ਉਹਦੇ ਨਾਲ ਕੀ ਹੋਊਗਾ ਕਿ ਤੁਹਾਨੂੰ ਇੱਕ ਤਾਂ ਗੱਡੀ ਦਾ ਥੋੜ੍ਹਾ ਪਰਮਾਤਮਾ ਦੀ ਮਿਹਰ ਨਾਲ ਪਾਸ ਹੋ ਜਾਣਾ ਚਾਹੀਦਾ ਆ ਅਤੇ ਇੱਕ ਨਾਲ ਦੀ ਨਾਲ ਤੁਹਾਡੇ ਕੋਲ ਗੱਡੀ ਹੋਊਗੀ ਵੀ ਕਿਨੇ ਸੇ ਉਹ ਤੁਹਾਡੇ ਲਈ ਜ਼ਿਆਦਾ ਮੈਂ ਕਹੂੰਗੀ ਇਨ ਵੇ ਤੁਹਾਡੇ ਲਈ ਜ਼ਿਆਦਾ ਪੋਜ਼ੀਟਿਵ ਰਹਿਣਾ ਆ ਨਹੀਂ ਤਾਂ ਹੁਣ ਵੀ ਤੁਹਾਡੇ ਕੋਲ ਇੱਦਾਂ ਨਹੀਂ ਕਿ ਜਿੱਦਾਂ ਗੱਡੀ ਨਹੀਂ ਹੋਊਗੀ ਪਰ ਜਿੱਦਾਂ ਦੀ ਪਸੰਦ ਦੀ ਹੈਗੀ ਆ ਉਹ ਚੀਜ਼ ਨਹੀਂ ਹੋਣੀ ਹੈਗੀ है ना सो देयर विल बी अ बिट ऑफ अ कंप्रोमाइज देयर पर इन सितंबर वो ज़्यादा थोड़ी पसंद ही होगी पर हुण दे लई फोकस सानू ये करना चाहिए कि जिद्दां ना किद्दां जॉब दे उत्ते असीं फोकस करिए एजेंसीज़ दे थ्रू अप्लाई करो वो थोड़ी ज़्यादा बेटर रहना हैगा या तुसीं इंडिपेंडेंटली करते हैगे या शायद इन्नी लक ना मिले पर जे तुसीं एजेंसीज़ दे थ्रू करो शायद थोड़ी लक ज़्यादा स्ट्रोंग होगी है ना दैट्स गोइंग टू हेल्प यू द राइट वे आई विश यू एवरी सक्सैस तो ये तुसीं जरूर करना कि जब तक जॉब नहीं मिलती हैगी ना उदों तक जे हो सके शाम वेले सूरज ढले तो बाद सो फॉर डिनर और फॉर योर सपर एट नाइट कोई येलो कलर की चीज़ नहीं असीं खानी हैगी yeah avoid कर लो so you can eat bananas but just avoid eating it like honey or anything else that's yellow like you can get some curry that is yellow or anything like that yellow थोड़ा जिहा avoid कर लेना yeah thank you so much god bless you थैंक यू सो मच तो परमात्मा करे कि सारे दे काम पूरे होन बहुत अच्छा लगे इन्होंने पंजाबी इन्नी प्यारी बोली है सो स्वीट यू नो वेल डन टू हर पेरेंट्स वंस अगेन मैनूं बहुत खुशी हुंदी हैगी कि जिस वे मैं नोटिस करदे कि हाँ इदां दी होर भी फैमिलीज़ हैगियां आ कि जिथे पेरेंट्स अपने बच्चों नूं सिखांदे आ कि साडी माँ बोली की आ साडी लैंग्वेज की आ साडी ट्रैडिशन साडा कल्चर की हैगा आ इट्स इंपोर्टेंट फॉर देम टू नो क्योंकि नहीं तो इदां ना होवे दैट वी डोंट वांट आवर लैंग्वेज टू डाई आउट वी want our tradition or our culture to die out किन्नी बारी मेरे को इदां दे भी इश्यूज आंदे हैगे आ या जिस ਵੇਲੇ ਮੈਂ ਲੋਕਾਂ ਦੀ ਰੀਡਿੰਗਸ ਕਰਦੀ ਕਿ ਕਈ ਵਾਰੀ ਯੂ نو ਪੇਰੈਂਟਸ ਅਪਸੈਟ ਹੁੰਦੇ ਆ ਕਿ ਉਹ ਸਾਡੇ ਬੱਚੇ ਸਾਰੇ ਨਾਲ ਚੱਜ ਨਾਲ ਬੋਲਦੇ ਨਹੀਂ ਆ ਸਹੀ ਤਰੀਕੇ ਨਾਲ ਗੱਲ ਨਹੀਂ ਕਰਦੇ ਹੈਗੇ ਕਿਉਂਕਿ ਕਈ ਵਾਰੀ ਅਸੀਂ ਆਪਣੇ ਲਾਈਕ ਜਿਹਨੂੰ ਤੁਸੀਂ ਖੁਦ ਹੀ ਇਦਾਂ ਦਾ ਘਰ ਦੇ ਵਿੱਚ ਮਾਹੌਲ ਰੱਖਦੇ ਹੈਗੇ ਕਿ ਤੁਸੀਂ ਅੱਧੇ ਗੋਰੇ ਤਾਂ ਬੱਚੇ ਖੁਦ ਬਣਾ ਦਿੰਦੇ ਆ ਯਾਨੀ ਸੇ ਉਹਨਾਂ ਨੂੰ ਦੱਸੋ ਕਿ ਸਾਡਾ ਕਲਚਰ ਕੀ ਆ ਸਾਡਾ ਟ੍ਰੈਡੀਸ਼ਨ ਕੀ ਆ ਯੂ نو ਉਹਨਾਂ ਨੂੰ ਇਹ ਚੀਜ਼ਾਂ ਦੇ ਬਾਰੇ ਪਤਾ ਹੋਣਾ ਚਾਹੀਦਾ ਹੈਗਾ ਆ you know so you know well done to that girl's parents कि तुसी बहुत अच्छा काम किया हैगा या that you've taken your culture one step forward you know मैं दूसरे पेरेंट्स ਨੂੰ भी encourage करूँगी कि तुसी भी अपने बच्चों ਨੂੰ ਦੱਸੋ कि साडा कल्चर की आ साडा ट्रेडिशन की हैगा या ਉਹਨਾਂ ਲਈ ਜਾਣਨਾ ਜ਼ਰੂਰੀ ਆ we should never let go of our roots चलो ਹੁਣ मैं जा रही हूँ छोटे ਜਿਹੇ ब्रेक ਦੇ बाद I'll see you guys after Why miss your family and friends? Call India landline and mobile numbers for just 1 pence per minute with our saver rates. To activate, text SAVE to 2525. Also get unlimited calls and texts from Leica Mobile to Leica Mobile with every top-up. Terms and conditions apply. For your free Leica Mobile SIM, visit leicamobile.co.uk today. Leica Mobile. Call the world for less. If you're a landlord, you need specialist insurance. With Direct Line Landlord Insurance, if something goes wrong, we're ready to help. With your own specialist claims handler to help get your property back in order and keep your rent coming in. So whether you have one rental property or lots of them, if you find a cheaper quote, we guarantee to beat it by 10%. So take the Direct Line. Hit it.
What's that? Buy your car or home insurance through Confused.com and get a free Brian toy. Energy price slashed. The uplifting drink to get you through the day. Bulldog Energy Drink with taurine. Available at leading wholesalers across the UK. Bulldog, the power to topple. Energy drink with taurine. Bulldog, sheer energy. पेश करते हैं लेडीज एंड जेंटलमैन भारत का संविधान। A constitution for India should be and can be framed only by Indians. भारत माता की जय। ਨਮਸਕਾਰ ਜੀ, ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਹਾਨੂੰ ਸਾਰਿਆਂ ਨੂੰ ਬ੍ਰੇਕ ਪਸੰਦ ਆਏਗਾ। ਬ੍ਰੇਕ ਦੇ ਵਿੱਚ ਤੁਹਾਡੇ ਕੁਝ ਮੈਸੇजेस ਪਾ ਰਹੀ ਸੀਗੀ, ਮੈਸੇਂਜਰ ਤੇ ਆਏ ਹੋਏ ਨੇ। Thank you so much for your love and your support. The messages that you've been sending me, your blessings are very, very important to me. ਕਿ ਅੱਛਾ ਲੱਗਦਾ ਕਿ ਜਿਸ ਵੇਲੇ ਤੁਸੀਂ ਦੱਸਦੇ ਆ ਕਿ ਸ਼ੋਅ ਤੁਹਾਨੂੰ ਪਸੰਦ ਆ ਰਿਹਾ ਹੈਗਾ ਜਾਂ ਤੁਹਾਡੀ ਫੀਡਬੈਕ ਮੇਰੇ ਲਈ ਬਹੁਤ ਇੰਪੋਰਟੈਂਟ ਹੈਗੀ ਆ। ਪਰ ਕਈ ਵਾਰੀ ਕੁਛ ਇੱਦਾਂ ਦੇ ਮੈਸੇजेस ਹੁੰਦੇ ਕਿ ਜਿਹਨਾਂ ਦਾ ਜਵਾਬ ਮੈਸੇਂਜਰ ਦੇ ਉੱਤੇ ਦੇਣਾ ਪੋਸੀਬਲ ਨਹੀਂ ਹੁੰਦਾ ਹੈਗਾ। ਸੋ ਜੇ ਤੁਸੀਂ ਕੁਛ ਪਰਸਨਲ ਆਪਣੀ ਲਾਈਫ ਦੇ ਬਾਰੇ 'ਚ ਪੁੱਛਣਾ ਚਾਹੁੰਦੇ ਹੈਗੇ, ਤੁਹਾਡਾ ਕੋਈ ਪਰਸਨਲ ਸਵਾਲ ਆ ਕਿ ਤੁਹਾਡਾ ਵਿਆਹ ਕਦ ਹੋਊਗਾ, ਤੁਹਾਨੂੰ ਜੋਬ ਕਦ ਮਿਲੂਗੀ, ਤੁਹਾਡਾ ਆਪਣਾ ਘਰ ਕਦ ਬਣੂਗਾ, I'll need to do your reading for that. ਤਾਂ ਹੀ ਮੈਂ ਤੁਹਾਨੂੰ ਦੱਸ ਸਕੂੰਗੀ। You know, even if you give me your names or any personal details, ਕੋਈ ਫਰਕ ਨਹੀਂ ਪੈਂਦਾ ਹੈਗਾ ਬਿਕੋਜ਼ ਜਿੱਦਾਂ ਕਿ ਤੁਸੀਂ ਜਾਣਦੇ ਆ ਲਾਈਵ ਸ਼ੋਅ ਦੇ ਵਿੱਚ ਮੈਂ ਕਦੇ ਵੀ ਤੁਹਾਡੇ ਕੋਲ ਤੁਹਾਡੀ ਪਰਸਨਲ ਡੀਟੇਲਸ ਨਹੀਂ ਪੁੱਛਦੀ ਹੈਗੀ। I never ask you for your personal details. ਕਿਉਂ? ਕਿਉਂਕਿ the way that I do your reading is a spiritual reading. ਹੁਣ ਜਿਸ ਵੇਲੇ ਅਸੀਂ spiritual reading ਕਰਦੇ ਹਾਂ ਉਹਦੇ ਵਿੱਚ ਪਰਸਨਲ ਡੀਟੇਲਸ ਦਾ ਕੋਈ ਜ਼ਰੂਰਤ ਹੀ ਨਹੀਂ ਹੁੰਦੀ ਹੈਗੀ ਬਿਕੋਜ਼ ਸਪਿਰਿਚੁਅਲ ਰੀਡਿੰਗ ਸਪਿਰਿਚੁਅਲਿਟੀ ਦੇ ਹਿਸਾਬ ਦੇ ਨਾਲ ਹੁੰਦੀ ਹੈ। ਸੋ ਵੀ ਕਨੈਕਟ ਵਿਦ ਯੂਰ ਸੋਲ, ਵੀ ਕਨੈਕਟ ਵਿਦ ਯੂਰ ਸਪਿਰਿਟ, ਅਤੇ ਉਹ ਸਿਰਫ ਪਰਮਾਤਮਾ ਦੀ ਸ਼ਕਤੀ ਦੇ ਥਰੂ ਹੋ ਸਕਦਾ ਆ। ਕਈ ਵਾਰੀ ਕੁਛ ਲੋਕ ਇੱਦਾਂ ਹੈਗੇ ਕਿ ਹਾਂ ਜਿਸ ਵੇਲੇ ਉਹ ਤੁਹਾਡੇ ਬਾਰੇ 'ਚ ਪਤਾ ਲਗਾਉਣ ਦੀ ਕੋਸ਼ਿਸ਼ ਕਰਦੇ ਆ ਜਾਂ ਤੁਹਾਡੇ ਫਿਊਚਰ ਨੂੰ ਦੇਖਣ ਦੀ ਕੋਸ਼ਿਸ਼ ਕਰਦੇ ਆ, ਕਈ ਵਾਰੀ ਕੁਛ ਇੱਦਾਂ ਦੇ ਡਿਫਰੈਂਟ ਮੈਂ ਕਹਿ ਸਕਦੀ ਹਾਂ ਤਰੀਕੇ ਯੂਜ਼ ਕਰਦੇ ਆ ਕਿ ਜਿਹਦੇ ਲਈ ਉਹਨਾਂ ਨੂੰ ਤੁਹਾਡੀ ਪਰਸਨਲ ਡੀਟੇਲਸ ਦੀ ਜ਼ਰੂਰਤ ਹੁੰਦੀ ਹੈਗੀ ਆ। ਪਰ ਅਨਫੋਰਚੂਨੇਟਲੀ ਮੈਂ ਕਹੂੰਗੀ ਕਿ ਉਹੀ ਸੇਮ ਜਿਹੜੀ ਤੁਹਾਡੀ ਪਰਸਨਲ ਇਨਫੋਰਮੇਸ਼ਨ ਆ, ਪਰਸਨਲ ਡੀਟੇਲਸ ਆ, ਉਹਨੂੰ ਨੈਗੇਟਿਵ ਤਰੀਕੇ ਨਾਲ ਵੀ ਯੂਜ਼ ਕੀਤਾ ਜਾ ਸਕਦਾ ਹੈਗਾ। ਸੋ ਬੀ ਵੈਰੀ ਵੇਰੀ ਹੂ ਯੂ ਸ਼ੇਅਰ ਯੋਰ ਪਰਸਨਲ ਇਨਫੋਰਮੇਸ਼ਨ, ਯੋਰ ਪਰਸਨਲ ਡੀਟੇਲਸ ਵਿਦ, ਬਹੁਤ ਧਿਆਨ ਨਾਲ। ਚਲੋ ਸਿੱਧਾ ਚੱਲਦੇ ਹਾਂ ਅਸੀਂ ਆਪਣੇ ਅਗਲੇ ਕੋਲਰ ਦੇ ਕੋਲ। ਹੈਲੋ ਜੀ। ਹੈਲੋ ਹੈਲੋ Hello, hi, how can I help you? Hi, ਤੁਸੀਂ ਜਿੱਦਾਂ can you like talk in Punjabi so then my mum can listen? Yes, of course, ਹਾਂਜੀ। Yeah, ਮੈਂ ਇਹ ਪੁੱਛਣਾ ਸੀ ਕਿ ਮੈਨੂੰ ਮੈਂ ਕਾਫੀ ਚਿਰ ਦੀ ਟਰਾਈ ਕਰਦੀ ਜੌਬ ਲੱਭਣ ਦੀ, ਪਰ ਜੌਬ ਨਹੀਂ ਹੈਗੀ ਮੈਨੂੰ ਮਿਲਦੀ। ਅੱਛਾ, ਤੇ ਏਜ ਕਿੰਨੀ ਹੋਈ ਹੈ ਤੁਹਾਡੀ? ਹਾਂਜੀ ਮੈਂ 24 ਦੀ ਹੋ ਜਾਣਾ ਆ। ਅੱਛਾ 24 ਦੀ ਤੁਸੀਂ ਹੋਣਾ ਆ। ਤੇ ਕਿਸ ਤਰ੍ਹਾਂ ਦੀ ਜੌਬ ਲੱਭ ਰਹੇ ਆ ਤੁਸੀਂ? ਜੀ ਮਰਜੀ। ਅੱਛਾ ਜੀ, ਤੇ ਤੁਸੀਂ ਅਪਲਾਈ ਕਿਸ ਤਰ੍ਹਾਂ ਦੀ ਜੋਬਾਂ ਲਈ ਕੀਤਾ ਹੈਗਾ ਆ ਹੁਣ? ਜਿਹੜਾ ਰੀਟੇਲ 'ਚ ਕੀਤਾ ਆ, ਹੈਲਥ ਕੇਅਰ ਦੇ ਵਿੱਚ ਕੀਤਾ ਆ, ਫਿਰ ਨਰਸਰੀਆਂ 'ਚ ਵੀ ਕੀਤਾ ਆ। ਅੱਛਾ ਹਾਂਜੀ। ਤੇ ਉਹ ਕੀ ਕਰਕੇ ਜਵਾਬ ਹੀ ਨਹੀਂ ਆਉਂਦਾ ਹੈਗਾ ਜਾਂ ਇੰਟਰਵਿਊ ਤੇ ਹੀ ਨਹੀਂ ਬੁਲਾ ਰਹੇ ਹੈਗੇ? ਇੰਟਰਵਿਊ ਤੇ ਨਹੀਂ ਬੁਲਾਉਂਦੇ। ਜਿੱਦਾਂ ਇੱਕ ਇੰਟਰਵਿਊ ਤੇ ਮੈਂ ਗਈ ਸੀ, ਉਸ ਤੋਂ ਬਾਅਦ ਕੋਈ ਜਵਾਬ ਨਹੀਂ ਆਇਆ। ਓਕੇ, ਮੈਂ ਹੁਣੇ ਤੁਹਾਡੀ ਚੈੱਕ ਕਰਦੀ। ਤੁਸੀਂ ਤਾਂ ਕਰਨਾ ਇਹੀ ਗੱਲ ਤੁਸੀਂ ਆਪਣੇ ਮਨ ਦੇ ਵਿੱਚ ਰੱਖਣਾ। ਮੈਨੂੰ ਸਟਾਪ ਕਰ ਦੇਣਾ, ਮੈਂ ਕਾਰਡ ਸੇ ਕੇ ਦੱਸ ਦਿੰਦੀ ਹਾਂ। ਸ਼ੁਰੂ ਕਰਦੀ ਹਾਂ ਜੀ। ਸਟਾਪ। ਓਕੇ, ਤੁਹਾਡਾ ਫਰਸਟ ਕਾਰਡ ਹੋ ਗਿਆ। ਇੱਕ ਵਾਰੀ ਹੋਰ ਕਹਿ ਦੇਣਾ ਜੀ। ਸਟਾਪ। ਪਰਫੈਕਟ। ਤੇ ਇੱਕ ਵਾਰੀ ਹੋਰ ਕਹਿ ਦੇਣਾ ਜੀ। ਹੈਲੋ ਹਾਂਜੀ, ਇੱਕ ਵਾਰੀ ਹੋਰ ਕਹਿ ਦੇਣਾ ਜੀ। ਸਟਾਪ। ਅੱਛਾ ਜੀ, ਆਹੋ ਕਿ ਤੇਰੇ 3 ਕਾਰਡਸ ਮੈਂ ਤਾਂ ਕਰਦੀ। ਮੈਂ ਆਪਣੇ ਵੱਲੋਂ ਵੀ ਤੁਹਾਡੇ ਕੁਛ ਐਕਸਟਰਾ ਕਾਰਡਸ ਕਰਦੀ ਹਾਂ ਕਿ ਡੀਟੇਲਸ ਤੁਹਾਨੂੰ ਦੱਸ ਸਕਾਂ। ਇੱਕ ਸੈਕਿੰਡ। ਜੇ ਜਿੱਦਾਂ ਮੈਂ ਨਾ ਵਿਆਹ ਬਾਰੇ ਵੀ ਜਿੱਦਾਂ ਪੁੱਛਣਾ ਹੋਵੇ ਤਾਂ ਵਿਆਹ ਵੇਲੇ ਮੁੰਡਾ ਨਹੀਂ ਮਿਲਦਾ।
ਅੱਛਾ ਜੀ, ਤੁਹਾਡੀ ਬੇਟੀ ਦੇ ਵਿਆਹ ਦੇ ਲਈ ਨਾ ਕੋਈ? ਹਾਂਜੀ ਹਾਂਜੀ, ਇਹਦੇ ਨਾਲ ਇਹਦੀ ਜੋਬ ਲਈ, ਨਾਲ ਇਹਦੇ ਵਿਆਹ ਲਈ। ਦੇਖੋ ਲਾਈਕ ਜਿਹੜੇ ਇਸ ਵੇਲੇ ਜੋ ਇਹਨਾਂ ਦੇ ਕਾਰਡਸ ਆਏ ਆ ਨਾ ਤੇਰੀ ਬੇਟੀ ਦੇ, ਮੈਂ ਇੱਕ ਚੀਜ਼ ਤੁਹਾਨੂੰ ਜ਼ਰੂਰ ਕਹਿਣਾ ਚਾਹੂੰਗਾ ਕਿ ਨਾ ਇਸ ਵੇਲੇ ਇਹਦੇ ਜਿਹੜੇ ਰਸਤੇ ਮੈਨੂੰ ਬੰਨੇ ਹੋਏ ਨਜ਼ਰ ਆ ਰਹੇ ਆ, ਹਾਂਜੀ, ਹੈ ਨਾ, ਇਹ ਸਭ ਤੋਂ ਵੱਡੀ ਪ੍ਰੋਬਲਮ ਨਜ਼ਰ ਆ ਰਹੀ ਹੈ ਕਿ ਇਹਦੇ ਲਾਈਕ ਤਾਂ ਹੀ ਇਹਦੇ ਲਾਈਕ ਨਾ ਮੈਰਿਜ ਦਾ ਕੋਈ ਕੰਮ ਹੋ ਰਿਹਾ ਜਾਂ ਨਾ ਜੋਬ ਦਾ ਕੋਈ ਇਹਦਾ ਸਟ੍ਰੇਟ ਫੋਰਵਰਡ ਹੋ ਰਿਹਾ ਆ, ਪਰ ਇਹ ਜਿਹੜੇ ਵੀ ਆਪਣੀ ਲਾਈਫ ਦੇ ਵਿੱਚ ਕੋਈ ਕੰਮ ਕਰੂਗੇ ਨਾ ਇਹਦੇ ਜਿੱਦਾਂ ਹਮੇਸ਼ਾ ਇਹਨੂੰ ਜਿੱਦਾਂ ਐਕਸਟਰਾ ਵਿੱਚ ਐਫਰਟ ਪਾਉਣਾ ਪਊਗਾ, ਇਹਨੂੰ ਐਕਸਟਰਾ ਮਿਹਨਤ ਕਰਨੀ ਪਊਗੀ ਕੁੜੀ ਨੂੰ, ਫਿਰ ਜਾ ਕੇ ਇਹਨੂੰ ਜਿੱਦਾਂ 50% ਵੀ ਆਪਣੀ ਮਿਹਨਤ ਦਾ ਫਲ ਮਿਲ ਸਕਦਾ ਆ, ਪਰ ਨਹੀਂ ਤਾਂ 50% ਵੀ ਮਿਲਣਾ ਮੈਂ ਕਹੂੰਗੀ ਉਹ ਤਾਂ ਬਹੁਤ ਦੂਰ ਦੀ ਗੱਲ ਆ। ਜਿਹਨੂੰ 20% ਵੀ ਮਿਲ ਗਿਆ ਨਾ ਉਹੀ ਬਹੁਤ ਵੱਡੀ ਗੱਲ ਹੋਊਗੀ, ਹੈ ਨਾ, ਕਿਉਂਕਿ ਬਹੁਤ ਜਿੱਦਾਂ ਆਪਣੇ ਵੱਲੋਂ ਕੋਸ਼ਿਸ਼ ਤਾਂ ਬਹੁਤ ਕਰਦੀ ਆ ਤੇ ਇਹਦਾ ਦਿਲ ਵੀ ਸੱਚਾ ਆ ਬਹੁਤ, ਜਿੱਦਾਂ ਇਹਦੇ ਵਿੱਚ ਕਿਸੇ ਚੀਜ਼ ਦੀ ਉੱਦਾਂ ਕਮੀ ਨਹੀਂ ਹੈਗੀ। ਕੁੜੀ ਬਹੁਤ ਲਾਇਕ ਆ ਤੁਹਾਡੀ, ਬਹੁਤ ਅੱਛੀ ਆ, ਤੁਸੀਂ ਇਹਨੂੰ ਬਹੁਤ ਸਹੀ ਸੰਸਕਾਰ ਦਿੱਤੇ ਆ, ਪਰ ਨਾ ਅਨਫੋਰਚੂਨੇਟਲੀ ਜੋ ਇਹਦੀ ਲੱਕ ਆ ਉਹ ਮੈਨੂੰ ਨਜ਼ਰ ਆ ਰਿਹਾ ਕਿ ਜਿੱਦਾਂ ਦੀ ਲੱਕ ਬੰਨੀ ਹੋਈ ਆ। ਇਹਦੇ ਲਈ ਮੈਂ ਤੁਹਾਨੂੰ ਇੱਕ ਚੀਜ਼ ਜ਼ਰੂਰ ਕਹੂੰਗੀ ਕਿ ਨਾ ਇਹਦੇ ਲਈ ਬਹੁਤ ਇੰਪੋਰਟੈਂਟ ਆ ਕਿ ਜਿਹੜੇ ਵੀ ਇਹਦੀ ਕੋਈ ਚੀਜ਼ ਹੈ ਕਿ ਜੋ ਉਹਦੀ ਬੋਡੀ ਨੂੰ ਟੱਚ ਕਰ ਚੁੱਕੀ ਹੈਗੀ ਆ ਉਹ ਤੁਸੀਂ ਕਿਸੇ ਨੂੰ ਦਾਨ ਨਹੀਂ ਕਰਨੀ, ਨਾ, ਇਹ ਤੁਸੀਂ ਕਿਸੇ ਨੂੰ ਦੇਣੀ ਨਹੀਂ ਹੈਗੀ। ਜੇ ਤੁਸੀਂ ਕਿਸੇ ਚੈਰਿਟੀ ਸ਼ਾਪ ਨੂੰ ਤੁਸੀਂ ਖੁਦ ਜਦੋਂ ਮੈਂ ਕਹੂੰਗੀ ਯੂਕੇ ਦੇ ਵਿੱਚ ਹੈ ਤੇ ਕਿਤੇ ਕਿਸੇ ਨੂੰ ਦਿੰਦੇ ਆ ਤੇ ਖੁਦ ਇਹਨੇ ਆਪਣੇ ਹੱਥਾਂ ਨਾਲ ਚੈਰਿਟੀ ਸ਼ਾਪ ਨੂੰ ਦੇਣੀ ਹੈ, ਪਰ ਕਿਸੇ ਇਨਸਾਨ ਨੂੰ ਨਹੀਂ ਇਹਨੇ ਦੇਣੀ ਹੈਗੀ, ਹੈ ਨਾ, ਕਿ ਉਹਨਾਂ ਨੂੰ ਇਹ ਨਾ ਪਤਾ ਲੱਗੇ ਕਿ ਉਹ ਇਹਦੀ ਪਾਈ ਹੋਈ ਚੀਜ਼ ਆ ਜਾਂ ਇਹਦੇ ਕੋਲੋਂ ਆਈ ਆ। ਦੂਸਰੀ ਚੀਜ਼ ਇਹ ਕਿ ਇਹਨੇ ਆਪਣੀ ਪਰਸਨਲ ਇਨਫੋਰਮੇਸ਼ਨ ਜਾਂ ਆਪਣੀ ਪਰਸਨਲ ਡਿਟੇਲਸ ਕਿਸੇ ਨਾਲ ਸ਼ੇਅਰ ਨਹੀਂ ਕਰਨੀਆਂ, ਕਿ ਜਿੱਦਾਂ ਕਿ ਜੋ ਉਹਦੀ ਫੋਟੋ ਵਗੈਰਾ ਆ ਉਹ ਨਹੀਂ ਇਹਨੇ ਕਿਸੇ ਨੂੰ ਦੇਣੀ ਹੈਗੀ। ਤੇ ਦੂਸਰੀ ਚੀਜ਼ ਕਿ ਜਿਹੜੀ ਇਹਦੀ ਪਰਸਨਲ ਜਿੱਦਾਂ ਬਰਥ ਦੀ ਡਿਟੇਲਸ ਹੈਗੀਆਂ ਆ ਉਹ ਨਹੀਂ ਸ਼ੇਅਰ ਕਰਨੀ ਹੈ, ਕਿਉਂਕਿ ਇਹ ਪਤਾ ਲੱਗ ਰਿਹਾ ਕਿ ਇਹਦੀ ਕਿਸੇ ਪਰਸਨਲ ਚੀਜ਼ ਦੇ ਨਾਲ ਉਹ ਐਨਰਜੀ ਅਟੈਚ ਹੋ ਕੇ ਨਾ ਉਹ ਇਹਦੀ ਜਿਹੜੀ ਲੱਕ ਆ ਉਹ ਜਾ ਰਹੀ ਆ। ਕਿਉਂਕਿ ਜੇ ਮੈਂ ਇਹਦਾ ਹੱਥ ਪਰਦੀ ਜਾਂ ਮੈਂ ਇਹਦਾ ਜੇ ਮੈਂ ਮੱਥਾ ਦੇਖਦੀ ਕੁੜੀ ਦਾ, ਡੈਫੀਨੇਟਲੀ ਇਹਦੀ ਕਿਸਮਤ ਬਹੁਤ ਸਟਰੋਂਗ ਹੋਣੀ ਚਾਹੀਦੀ ਸੀਗੀ, ਪਰ ਇਹ ਇੱਦਾਂ ਕਾਰਡ ਦੇ ਵਿੱਚ ਨਜ਼ਰ ਆ ਰਿਹਾ ਕਿ ਜਿੱਦਾਂ ਇਹਦੀ ਕਿਸਮਤ ਇਹਦੇ ਕੋਲ ਕੋਈ ਖੋ ਰਿਹਾ ਆ, ਇਹਦੀ ਲੱਕ ਇਹਦੇ ਕੋਲ ਆ ਹੀ ਨਹੀਂ ਰਹੀ ਹੈਗੀ, ਹੈ ਨਾ। ਇਹਨੂੰ ਜਿੱਥੇ ਇਹਨੂੰ ਲਾਈਫ ਦੇ ਵਿੱਚ ਇਸ ਵੇਲੇ ਹੋਣਾ ਚਾਹੀਦਾ ਆ, ਜਿਸ ਜੋ ਇਹਦੀ ਐਨਰਜੀ ਹੋਣੀ ਚਾਹੀਦੀ ਆ ਉਹ ਚੀਜ਼ ਹੈ ਨਹੀਂ। ਇਹਦਾ ਵਿਆਹ ਵੀ ਕੁੜੀ ਦਾ ਅਰਲੀ ਹੋਣਾ ਚਾਹੀਦਾ ਸੀਗਾ ਜਿਸ ਹਿਸਾਬ ਨਾਲ ਦੇ ਕਾਰਡਸ, ਕਿਉਂਕਿ ਮੁੰਡੇ ਇੱਕ ਦੋ ਜਿੱਦਾਂ ਦੇਖੇ ਵੀ ਆ, ਜਿੱਦਾਂ ਜਾਂ ਨਹੀਂ ਤਾਂ ਸਾਡੇ ਪਸੰਦ ਨਹੀਂ ਆਉਂਦੇ ਜਾਂ ਉਹਨਾਂ ਦਾ ਕੋਈ ਜਵਾਬ ਨਹੀਂ ਆਉਂਦਾ, ਕਿਉਂਕਿ ਉਹ ਗੱਲ ਪੂਰੀ ਜਿੱਦਾਂ ਗੱਲ ਸਿਰੇ ਨਹੀਂ ਚੜ ਰਹੀ ਹੈਗੀ। ਪਰ ਜੋ ਇਹਦੇ ਐਕਚੁਅਲੀ ਇਹਦੀ ਕੁੜੀ ਦੀ ਕਿਸਮਤ ਆ ਨਾ, ਜੋ ਉਹਦੀ ਤਕਦੀਰ ਦੇ ਵਿੱਚ ਆ, ਉਹਦੇ ਹਿਸਾਬ ਦੇ ਨਾਲ ਇਹਦਾ ਵਿਆਹ ਵੱਧ ਤੋਂ ਵੱਧ, ਤੁਹਾਨੂੰ ਸ਼ਾਇਦ ਸ਼ੌਕ ਲੱਗੇ ਪਰ ਇਹਦਾ ਵੱਧ ਤੋਂ ਵੱਧ 22 ਜਾਂ 23 ਸਾਲ ਦੀ ਦਾ ਵਿਆਹ ਹੋ ਜਾਣਾ ਚਾਹੀਦਾ ਸੀ, ਮੈਕਸੀਮਮ, ਨਹੀਂ ਤਾਂ ਇਹਦਾ ਲਾਈਕ 21 ਦੀ ਤਾਂ ਗੱਲ ਹੋ ਹੀ ਜਾਣੀ ਚਾਹੀਦੀ ਸੀਗੀ ਕਿ ਹਾਂ ਇਹਦਾ ਇੱਥੇ ਹੋਣਾ ਆ, ਪਰ ਵੱਧ ਤੋਂ ਵੱਧ ਲੇਟੈਸਟ ਬਾਈ ਲੇਟੈਸਟ, ਜੈਸੇ ਕਿ ਬਹੁਤ ਜ਼ਿਆਦਾ ਡਿਲੇ ਹੋ ਗਈ ਜਾਂ ਬਹੁਤ ਜ਼ਿਆਦਾ ਔਖੇ ਸੌਖੇ ਹੋ ਕੇ ਸੀ ਜਿੱਦਾਂ ਨਾ ਕਿੱਦਾਂ ਕਰਕੇ ਕੀਤਾ ਆ 23 ਸਾਲ ਦੀ ਦਾ ਹੋ ਜਾਂਦਾ, ਉਹ 23 ਦਾ ਸਾਲ ਉਹ ਟੱਪਣਾ ਨਹੀਂ ਚਾਹੀਦਾ ਸੀਗਾ, ਪਰ ਹੁਣ ਕਿਤੇ ਕੋਈ ਪਾਪ। ਹਾਂ, ਉਹਦੇ ਲਈ ਹੁਣ ਮੈਂ ਇਹਨੂੰ ਜ਼ਰੂਰ ਕਹੂੰਗੀ ਕਿ ਸਭ ਤੋਂ ਪਹਿਲੀ ਚੀਜ਼ ਤਾਂ ਇਹਦੇ ਲਈ ਇੰਪੋਰਟੈਂਟ ਇਹ ਹੈਗੀ ਆ ਕਿ ਨਾ ਇਹਨੇ ਇੱਕ ਤਾਂ ਥਰਸਡੇ ਵਾਲੇ ਦਿਨ ਵੀਰਵਾਰ ਨੂੰ ਇਹਨੇ ਸਿਰ ਨਹੀਂ ਨਹਾਉਣਾ, ਨਾ ਹੀ ਇਹਨੇ ਬਾਲ ਕੱਟਣੇ ਆ, ਹੈ ਨਾ, ਉਹ ਇਹਦੇ ਲਈ ਬਹੁਤ ਇੰਪੋਰਟੈਂਟ ਆ। ਦੂਸਰੀ ਗੱਲ ਇਹਦੇ ਲਈ ਜਿਹੜੀ ਬਹੁਤ ਜ਼ਰੂਰੀ ਹੈਗੀ ਆ ਕਿ ਇਹਨੇ ਉਪਾਅ ਦੇ ਨਾਮ ਦੇ ਉੱਤੇ ਕੋਈ ਵੀ ਚੀਜ਼ ਇਹਨੇ ਪਾਣੀ 'ਚ ਨਹੀਂ ਬਹਾਨੀ ਹੈਗੀ, ਕੋਈ ਵੀ ਚੀਜ਼ ਪਾਣੀ 'ਚ ਨਹੀਂ ਬਹਾਨੀ ਹੈਗੀ ਇਹਨੇ। ਕਈ ਵਾਰੀ ਏਦਾਂ ਹੁੰਦਾ ਨਾ ਕਿਸੇ ਨੂੰ ਉਪਾਅ ਕਰਨ ਨੂੰ ਕੋਈ ਕਹਿ ਦਿੰਦਾ ਹੈਗਾ ਅਸੀਂ ਕੋਈ ਚੀਜ਼ ਪਾਣੀ 'ਚ ਬਹਾ ਦਿੰਦੇ ਆ, ਪਰ ਇਹਦੇ ਲਈ ਠੀਕ ਨਹੀਂ ਰਹਿਣਾ ਹੈਗਾ, ਹੈ ਨਾ। ਉਹਦੇ ਨਾਲ ਇਹਦੇ ਕੋਲ ਜਦੋਂ ਜ਼ਿਆਦਾ ਇਹਦੀ ਪ੍ਰੋਬਲਮ ਵੱਧ ਸਕਦੀ ਹੈਗੀ ਆ, ਪੈਸਿਆਂ ਵੱਲੋਂ ਵੀ, ਕੰਮ ਵੱਲੋਂ ਵੀ ਤੇ ਵਿਆਹ ਵੱਲੋਂ ਵੀ ਨਾ। ਦੂਸਰੀ ਗੱਲ ਮੈਂ ਇਹਦੇ ਲਈ ਜ਼ਰੂਰ ਕਹੂੰਗੀ ਕਿ ਜਦ ਵੀ ਇਹਨੂੰ ਚਾਂਸ ਮਿਲਿਆ ਜਿੰਨੀ ਜਲਦੀ ਹੋ ਸਕੇ ਡੈਫੀਨੇਟਲੀ ਕੁੜੀ ਨੂੰ ਕਹਿ ਦੇਣਾ ਮੇਰੇ ਨਾਲ ਆਫਰ ਗੱਲ ਕਰ ਲਵੇ ਨਾ, ਫਿਰ ਮੈਂ ਇਹਦੀ ਡਿਟੇਲ ਰੀਡਿੰਗ ਕਰ ਲੂੰਗੀ ਤੇ ਡਿਟੇਲ ਰੀਡਿੰਗ ਕਰਕੇ ਸਾਨੂੰ ਇਹ ਪਤਾ ਲੱਗ ਜਾਊ ਕਿ ਐਗਜ਼ੈਕਟਲੀ ਉਹ ਬੰਦਿਸ਼ ਹੈ ਕੀ। ਇੱਕ ਵਾਰੀ ਪਤਾ ਲੱਗ ਗਿਆ ਕਿ ਉਹ ਬੰਦਿਸ਼ ਕਿਸ ਤਰ੍ਹਾਂ ਦੀ ਹੈਗੀ ਜਾਂ ਕਿੱਦਾਂ ਇਹ 'ਤੇ ਆਈ ਹੈਗੀ ਆ, ਫਿਰ ਸਾਨੂੰ ਉਹਦੇ ਤੌਰ ਦੇ ਬਾਰੇ 'ਚ ਵੀ ਪਤਾ ਲੱਗ ਜਾਏ ਨਾ ਕਿ ਆਪਣੀ ਜ਼ਿੰਦਗੀ 'ਚ ਅੱਗੇ ਤਾਂ ਵੱਧ ਸਕੇ, ਹੈ ਨਾ। ਨਹੀਂ ਤਾਂ ਹੁਣ ਤਾਂ ਇੱਦਾਂ ਹੀ ਹੈ ਕਿ ਜਿੱਦਾਂ ਇਹ ਕਿਤੇ ਆਪਣਾ ਟਰਾਈ ਵੀ ਕਰਦੀ ਹੈ ਵਿਚਾਰੀ ਅਪਲਾਈ ਕਰਨ ਦੀ ਜਾਂ ਗੱਲ ਕਰਨ ਦੀ, ਇਹਦੇ ਕੋਈ ਜਿੱਦਾਂ ਸੁਣਵਾਈ ਨਹੀਂ ਹੈਗੀ। ਕੋਈ ਜਿੱਦਾਂ ਟਰਾਈ ਤਾਂ ਬਹੁਤ ਕਰਦੀ, 2-3 ਥਾਂ ਤੇ ਇੰਟਰਵਿਊ ਤੇ ਵੀ ਜਾਏ ਆ, ਹਾਂ, ਪਰ ਮੁੜ ਕੇ ਉਹ ਇਹਨੂੰ ਸੱਦਦੇ ਨਹੀਂ, ਫਿਰ ਕੋਈ ਜਵਾਬ ਨਹੀਂ ਦਿੰਦੇ। ਨਹੀਂ, ਇਹਦੇ ਲਈ ਇਸ ਵੇਲੇ ਬਹੁਤ ਮੁਸ਼ਕਿਲ ਹੋਣਾ ਆ, ਇਸ ਵੇਲੇ ਤੇਰੇ ਬਹੁਤ ਹੀ ਮੈਂ ਕਹੂੰਗੀ ਇਹਦੇ ਲਈ ਬਹੁਤ ਹੀ ਔਖਾ ਹੋਣਾ ਆ, ਕਿਉਂਕਿ ਇਹ ਟਰਾਈ ਕਰੀ ਜਾਊਗੀ ਜਿੱਦਾਂ ਮੈਂ ਤੁਹਾਨੂੰ ਕਿਹਾ ਨਹੀਂ ਕਿ ਜਿਹਨੂੰ 20% ਵੀ ਇਹਨੂੰ ਆਪਣੀ ਮਿਹਨਤ ਦਾ ਫਲ ਮਿਲ ਜਾਵੇ ਨਾ, ਉਹੀ ਬਹੁਤ ਵੱਡੀ ਗੱਲ ਹੋਊਗੀ, ਕਿਉਂਕਿ ਇਹਦੀ ਕਿਸਮਤ ਇਸ ਵੇਲੇ ਦਾ ਸਾਥ ਨਹੀਂ ਦੇ ਰਹੀ। ਇਹ ਕਰਮ ਤਾਂ ਕਰੇ ਪਰ ਇਹਦੀ ਲੱਕ ਇਹਨੂੰ ਨਹੀਂ ਮਿਲ ਰਹੀ ਹੈਗੀ, ਹੈ ਨਾ। ਉਹਦੇ ਵਿੱਚ ਮੈਂ ਕਹੂੰਗੀ ਕੋਈ ਚੇਂਜ ਆਉਣਾ ਜ਼ਰੂਰੀ ਹੈ, ਕਿਉਂਕਿ ਇਹਦੀ ਲੱਕ ਜੋ ਮੈਨੂੰ ਕਾਰਡ ਦੇ ਹਿਸਾਬ ਨਾਲ ਪਤਾ ਲੱਗ ਰਿਹਾ ਇੱਦਾਂ ਆ ਕਿ ਇਹਦੇ ਕੋਲ ਨਹੀਂ ਆ ਰਹੀ, ਉਹ ਕਿਤੇ ਹੋਰ ਜਾ ਰਹੀ ਆ।
ਉਹਦਾ ਇਹਦਾ ਆਪ ਦੱਸੋ ਕੁਛ, ਇਹਦੀ ਜੋਬ ਮਿਲੇ। ਹਾਂ, ਉਹਦੇ ਜਿੱਦਾਂ ਮੈਂ ਤੁਹਾਨੂੰ ਜਿਹੜੀਆਂ ਚੀਜ਼ਾਂ ਹੁਣ ਦੱਸੀਆਂ ਹੈਗੀ ਨਾ ਲਾਈਵ TV ਤੇ, ਕਿ ਜਿੱਦਾਂ ਇਹਨੇ ਥਰਸਡੇ ਵਾਲੇ ਦਿਨ, ਵੀਰਵਾਰ ਨੂੰ ਇਹਨੇ ਜਿੱਦਾਂ ਸਿਰ ਨਹੀਂ ਨਹਾਉਣਾ ਹੈਗਾ, ਨਾ ਹੀ ਇਹਨੇ ਬਾਲ ਕਟਾਣੇ ਹੈਗੇ ਆ, ਉਹ ਇਹਦੇ ਲਈ ਜ਼ਰੂਰੀ ਆ। ਦੂਸਰੀ ਚੀਜ਼ ਇਹ ਨੇ ਕਿ ਕੋਈ ਵੀ ਚੀਜ਼ ਇਹਨੇ ਕੁੜੀ ਨੇ ਪਾਣੀ 'ਚ ਨਹੀਂ ਬਹਾਣੀ ਹੈਗੀ ਉਪਾਅ ਦੇ ਨਾਮ ਤੇ, ਉਹ ਇਹਦੇ ਲਈ ਬਹੁਤ ਇੰਪੋਰਟੈਂਟ ਆ। ਖਾਸ ਕਰਕੇ ਜੇ ਕੋਈ ਪੀਲੇ ਰੰਗ ਦੀ ਚੀਜ਼ ਹੋਵੇ ਜਾਂ ਕੋਈ ਮਿੱਠੀ ਚੀਜ਼ ਹੋਵੇ, ਉਹ ਤਾਂ ਇਹਨੇ ਡੈਫੀਨੇਟਲੀ ਨਹੀਂ ਦੇਣੀ ਹੈਗੀ, ਕਿਉਂਕਿ ਉਹਦੇ ਨਾਲ ਇਹਦੇ ਕੰਮ ਜ਼ਿਆਦਾ ਸਟਰੋਂਗਲੀ ਰੁਕ ਸਕਦੇ ਆ, ਜ਼ਿਆਦਾ ਦੇਰ ਦੇ ਲਈ ਫਿਰ ਉਹ ਜ਼ਿਆਦਾ ਡਿਲੇ ਹੋ ਜਾਣੀ ਹੈਗੀ ਆ, ਹੈ ਨਾ। ਜੇ ਮਿਸਟੇਕ ਨਾਲ ਇਹਦੇ ਕੋਲ ਕੋਈ ਰੀਸੈਂਟਲੀ ਨੇ ਇੱਦਾਂ ਦਾ ਕੰਮ ਕੋਈ ਖੁਦ ਕੀਤਾ ਹੈਗਾ ਆ, ਤੈਨੂੰ ਫਿਰ ਡੈਫੀਨੇਟਲੀ ਜਦ ਮੈਂ ਆਫ ਫਿਰ ਗੱਲ ਕਰੂਗੀ, ਉਹ ਤਾਂ ਮੈਨੂੰ ਫਿਰ ਰੀਡਿੰਗ 'ਚ ਪਤਾ ਹੀ ਲੱਗ ਹੀ ਜਾਣਾ ਹੈਗਾ ਆ। ਫਿਰ ਮੈਂ ਦੱਸ ਦੂੰਗੀ ਕਿ ਇਹ ਕਿੱਦਾਂ ਉਸ ਚੀਜ਼ ਤੋਂ ਆਪਣੇ ਆਪ ਨੂੰ, ਜਿੱਦਾਂ ਉਹਦੇ ਨੈਗੇਟਿਵ ਇਫੈਕਟ ਤੋਂ ਆਪਣੇ ਆਪ ਨੂੰ ਬਚਾ ਸਕਦੀ ਆ। ਪਰ ਘਰ ਦੇ ਵਿੱਚ ਵੀ ਜਿੱਥੇ ਰਹਿੰਦੀ ਹੈਗੀ ਆ, ਮੇਕ ਸ਼ੋਰ ਕਰੇ ਕਿ ਕਿਸੇ ਵੀ ਕਿਸਮ ਦੀ ਕੋਈ ਰਾਖ ਜਾਂ ਵਿਭੂਤੀ ਨਹੀਂ ਹੋਣੀ ਚਾਹੀਦੀ ਹੈਗੀ। ਨਹੀਂ, ਰਾਖ ਤਾਂ ਜਿੱਦਾਂ ਮੈਂ ਧੂਫ ਲਾਉਣੀ ਉਹਦੀ ਆ, ਸਿਰਫ ਜਿੱਦਾਂ ਰਾਖ ਘਰ ਵਿੱਚ। ਹਾਂ, ਉਹ ਤੁਸੀਂ ਕੁਛ ਨਹੀਂ ਹੈਗਾ। ਹਾਂ, ਉਹ ਤੁਸੀਂ ਘਰ 'ਚ ਨਾ ਰੱਖੋ। ਜਿੱਦਾਂ ਤੁਸੀਂ ਧੂਫ ਜਦੋਂ ਪੂਰੀ ਹੁੰਦੀ ਹੈ ਨਾ, ਤੁਸੀਂ ਮੇਕ ਸ਼ੋਰ ਕਰੋ ਕਿ ਤੁਸੀਂ ਇਹਨੂੰ ਗਾਰਡਨ ਦੇ ਵਿੱਚ ਮਿੱਟੀ 'ਚ ਪਾ ਦਿਆ ਕਰੋ, ਹੈ ਨਾ। ਪਰ ਜਮਾ ਕਰਕੇ ਨਹੀਂ ਅਸੀਂ ਰੱਖਣੀ ਹੈਗੀ, ਕਿਉਂਕਿ ਉਹ ਇਹਦੇ ਲਈ ਠੀਕ ਨਹੀਂ ਹੈਗੀ, ਹੈ ਨਾ। ਕਿਉਂਕਿ ਅੱਗੇ ਜੋ ਇਹਦੇ ਲੱਕ ਹੈਗੀ ਆ ਵਿਚਾਰੀ ਦੀ, ਇੱਦਾਂ ਆ ਕਿ ਕੋਈ ਵੀ ਜਿੱਦਾਂ ਇਹਦੇ ਉੱਤੇ ਨਾ ਅਸੀਂ ਕਹਿ ਸਕਦੇ ਕਿ ਜੋ ਨੈਗੇਟਿਵ ਐਨਰਜੀ ਉਹਦਾ ਵਾਰ ਇਹ 'ਤੇ ਬਹੁਤ ਜ਼ਿਆਦਾ ਸਟਰੋਂਗ ਪੈਂਦਾ ਆ। ਇਹਨੂੰ ਫੱਟ ਨਜ਼ਰ ਲੱਗਦੀ ਆ, ਫੱਟ ਬਿਮਾਰ ਹੋ ਜਾਂਦੀ ਆ, ਫੱਟ ਇਹਦੇ 'ਤੇ ਪ੍ਰੋਬਲਮ ਪੈ ਜਾਂਦੀ ਆ। ਇਹਦੇ ਉੱਤੇ ਉਹ ਜਿਹੜੀ ਨੈਗੇਟਿਵ ਐਨਰਜੀ ਦਾ ਇਨਫਲੂਐਂਸ ਨਾ ਤਾਂ ਕਾਫੀ ਸਟਰੋਂਗ ਹੁੰਦਾ, ਕਿਉਂਕਿ ਜਿਹੜੀ ਇਹਦੀ ਸਪਿਰਿਚੁਅਲਿਟੀ ਇਸ ਵੇਲੇ ਕਾਫੀ ਕਮਜ਼ੋਰ ਆ, ਕਾਫੀ ਵੀਕ ਆ, ਫਿਰ ਉਸ ਚੀਜ਼ ਤੋਂ ਇਹਨੂੰ ਬਚਣਾ ਜ਼ਰੂਰੀ ਹੈਗਾ ਆ। ਬਾਕੀ ਬੈਟਰ ਤਾਂ ਇਹੀ ਰਹੂਗਾ ਕਿ ਜੇ ਤੁਸੀਂ ਘਰ ਦੇ ਵਿੱਚ ਕੋਈ ਧੂਫ ਵਗੈਰਾ ਲਗਾਉਂਦੇ ਵੀ ਹੈਗੇ ਆ, ਜੇ ਤੁਸੀਂ ਲਗਾਉਂਦੇ ਤਾਂ ਠੀਕ ਆ, ਪਰ ਇਹ ਨਾ ਲਗਾਵੇ। ਨਹੀਂ, ਇਹ ਨਹੀਂ ਲਾਉਂਦੀ ਹੈਗੀ, ਮੈਂ ਹੀ ਲਾਉਣੀ ਹੈ ਬਸ, ਉਹ ਠੀਕ ਆ ਨਾ। ਕਿਉਂਕਿ ਇਹਦੇ ਲਈ ਕੋਈ ਵੀ ਚੀਜ਼ ਨਹੀਂ ਲਗਾਉਣੀ ਘਰ 'ਚ ਠੀਕ ਨਹੀਂ ਹੋਊਗੀ ਕਿ ਜਿਸ 'ਚ ਧੂੰਆਂ ਨਿਕਲੇ। ਇਸ ਵੇਲੇ ਤਾਂ ਮੈਨੂੰ ਇਹ ਵੀ ਕਹੂੰਗੀ ਕਿ ਜਿਹਦਾ ਕੈਂਡਲ ਵੀ ਨਾ ਇਹ ਜਗਾਵੇ। ਨਹੀਂ, ਕੈਂਡਲ ਲਾਉਂਦੀ ਨਹੀਂ ਹੈਗੀ, ਹੁਣ ਬਹੁਤ ਚਿਰ ਹੋ ਗਿਆ ਇਹਨੂੰ ਹਟੀ ਨੂੰ। ਗੁੱਡ ਹੈ ਨਾ, ਉਸ ਚੀਜ਼ ਤੋਂ ਇਹਨੂੰ, ਕਿਉਂਕਿ ਉਹ ਇਹਦੇ ਲਈ ਪੋਜ਼ਿਟਿਵ ਨਹੀਂ ਰਹਿਣਾ। ਬਾਕੀ ਡੈਫੀਨੇਟਲੀ ਜਿੰਨੀ ਜਲਦੀ ਹੋ ਸਕੇ ਨਾ, ਤੁਸੀਂ ਇਹਨੂੰ ਜ਼ਰੂਰ ਕਹਿ ਦੇਣਾ ਕਿ ਮੇਰੇ ਨਾਲ ਆਫਰ ਗੱਲ ਕਰ ਲਵੇ, ਫਿਰ ਮੈਂ ਇਹਦੀ ਡੀਟੇਲ ਰੀਡਿੰਗ ਕਰਕੇ ਜਿੰਨੀ ਵੀ ਮੇਰੇ ਕੋਲ ਹੋ ਸਕੇ ਇਹਦੀ ਹੈਲਪ ਜ਼ਰੂਰ ਕਰੂੰਗੀ। ਪਰ ਟੂ ਬੀ ਓਨੈਸਟ, ਜਿਸ ਹਿਸਾਬ ਨਾਲ ਦੇ ਕਾਰਡਸ ਆਏ ਹੈਗੇ ਆ, ਇਹਦੀ ਮੈਰਿਜ ਹੁਣ ਤੱਕ ਹੋ ਜਾਣੀ ਚਾਹੀਦੀ ਸੀਗੀ, ਇੰਨੀ ਡਿਲੇ ਨਹੀਂ ਹੋਣੀ ਚਾਹੀਦੀ ਸੀਗੀ। ਫਿਰ ਜਿੰਨੀ ਜਲਦੀ ਹੋ ਸਕੇ ਮੇਰੇ ਨਾਲ ਆਫਰ ਗੱਲ ਕਰ ਲਵੇ, ਕਿਉਂਕਿ ਇੱਦਾਂ ਨਾ ਹੋਵੇ ਕਿ ਕਿਤੇ ਟੂ ਲੇਟ ਹੋ ਜਾਵੇ। ਕਿਉਂਕਿ ਇਹ 24 ਸਾਲਾਂ ਦੀ ਹੋ ਗਈ ਹੈ, ਕਿ ਹੋ ਗਈ ਹੈ। ਜਿੱਦਾਂ ਅਸੀਂ ਦੇਖਦੇ ਆ ਮੁੰਡਾ, ਜਾਂ ਸਾਡੇ ਪਸੰਦ ਦੇ ਆਉਂਦਾ, ਜੇ ਉਹਨਾਂ ਦਾ ਫੋਨ ਆਉਂਦਾ ਕੋਈ ਜਵਾਬ ਨਹੀਂ ਆਉਂਦਾ ਸਾਨੂੰ। ਜਿੱਦਾਂ ਏਦਾਂ ਗੱਲ ਚੱਲਦੀ ਹੈ, ਇੱਕਦਮ ਉਦੋਂ ਹੀ ਕਿ ਸਟਾਪ ਹੋ ਜਾਂਦੀ, ਚੱਲਦੀ ਗੱਲ ਸਟਾਪ ਹੋ ਜਾਂਦੀ ਹੈ। ਹਾਂ, ਬਸ ਉਹੀ ਅਸੀਂ ਚੀਜ਼ ਚਾਹੁੰਦੇ ਨੇ ਕਿ ਜਦੋਂ ਸਟਾਪ ਨਾ ਹੋਵੇ, ਕਿ ਜਿੱਦਾਂ ਨਾ ਕਿੱਦਾਂ ਗੱਲ ਚੱਲੇ। ਤੇ ਅਸੀਂ ਇੱਦਾਂ ਵੀ ਨਹੀਂ ਕਰਨਾ ਚਾਹੁੰਦੇ ਕਿ ਨਾਮ ਦਾ ਵਿਆਹ ਕਰ ਦਈਏ, ਕਿ ਜਦੋਂ ਵਿਆਹ ਕਰਨ ਨੂੰ ਕਿ ਵਿਆਹ ਕਰਨਾ ਹੀ ਆ, ਜਿੱਥੇ ਵੀ ਹੁੰਦਾ ਅਸੀਂ ਕਰ ਦਈਏ, ਹੈ ਨਾ। ਇਹਦੀ ਪਸੰਦ ਦਾ ਹੋਣਾ ਚਾਹੀਦਾ ਹੈਗੇ ਵੀ, ਜਾਂ ਇੱਕਦਮ ਹੀ ਜੇ ਸਾਨੂੰ ਮੁੰਡਾ ਮਿਲਦਾ ਅਸੀਂ ਵਿਆਹ ਕਰ ਦਈਏ। ਅਸੀਂ ਜਿੱਦਾਂ ਕਰਨਾ ਅਸੀਂ ਤਸੱਲੀ ਬਖਸ਼ ਕਰਨਾ ਚਾਹੁੰਦੇ ਹਾਂ। ਬਿਲਕੁਲ ਬਿਲਕੁਲ ਬਿਲਕੁਲ। ਉਹ ਕਿਉਂਕਿ ਇਹਨੂੰ ਇਹਦੇ ਲਈ ਵੀ ਜ਼ਰੂਰੀ ਹੈ ਕਿ ਇਹਨੂੰ ਬਹੁਤ ਜ਼ਿਆਦਾ ਕੰਪਰੋਮਾਈਜ਼ ਨਾ ਕਰਨਾ ਪਵੇ, ਖੁਸ਼ ਰਵੇ। ਕਿਉਂਕਿ ਇੱਦਾਂ ਹੀ ਨਹੀਂ ਕਿ ਵਿਆਹ ਕਰਨਾ ਕਿ ਵਿਆਹ ਨਿਭੇ ਵੀ, ਹੈ ਨਾ। ਮੇਰਾ ਤਾਂ ਹਮੇਸ਼ਾ ਇਹ ਮਕਸਦ ਹੁੰਦਾ, ਨਹੀਂ ਤਾਂ ਵਿਆਹ ਕਰਨ ਨੂੰ ਤਾਂ ਇੱਦਾਂ ਦੀ ਸਿੰਪਲ ਉਪਾਅ ਆ ਕਿ ਵਿਆਹ ਮੈਂ ਕਹਿ ਸਕਦੀ ਹਾਂ ਬਹੁਤ ਜਲਦੀ ਹੋ ਸਕਦਾ ਆ। ਪਰ ਮੈਂ ਇਹ ਨਹੀਂ ਚਾਹੁੰਦੀ ਕਿ ਕੁੜੀ ਦਾ ਸਿਰਫ ਵਿਆਹ ਹੋਵੇ, ਮੈਂ ਚਾਹੁੰਦੀ ਕਿ ਉਹ ਵਿਆਹ ਨਿਭੇ ਵੀ। ਇਹ ਜੇ ਜਿੱਦਾਂ ਕਿ ਕਿੰਨੀ ਏਜ ਤੋਂ ਬਾਅਦ ਇਹਦਾ ਵਿਆਹ ਹੋ ਸਕਦਾ, ਤਾਂ ਫਿਰ ਜਿੱਦਾਂ ਬਾਅਦ ਨਿਭ ਸਕਦਾ ਆ। ਟੂ ਬੀ ਓਨੈਸਟ, ਮੈਂ ਤੁਹਾਨੂੰ ਜ਼ਰੂਰ ਕਹੂੰਗੀ ਕਿ ਇਹਦੀ ਲਾਈਕ ਮੈਰਿਜ ਦੀ ਵਿੰਡੋ ਟੂ ਬੀ ਜਿੱਦਾਂ ਬੰਦ ਹੋ ਰਹੀ ਹੈ ਇਸ ਵੇਲੇ, ਹੈ ਨਾ। ਅਤੇ ਜ਼ਿਆਦਾ ਦੇਰ ਦੇ ਲਈ ਓਪਨ ਨਹੀਂ ਹੈਗੀ, ਜੋ ਮੈਨੂੰ ਕਾਰਡਸ ਦੇ ਹਿਸਾਬ ਨਾਲ ਨਜ਼ਰ ਆ ਰਿਹਾ ਹੈਗਾ ਆ ਕਿ ਟੂ ਬੀ ਓਨੈਸਟ ਦੀ ਮੈਰਿਜ ਹੁਣ ਤੱਕ ਹੋ ਜੀ ਨਹੀਂ ਚਾਹੀਦੀ ਸੀਗੀ। ਪਰ ਮੈਂ ਇਹ ਚੀਜ਼ ਤੁਹਾਨੂੰ ਜ਼ਰੂਰ ਕਹੂੰਗੀ ਕਿ ਜਲਦੀ ਤੋਂ ਜਲਦੀ ਮੇਰੇ ਨਾਲ ਆਫਰ ਗੱਲ ਕਰ ਲਵੇ ਤਾਂ ਉਹ ਬੈਟਰ ਰਹੂਗਾ। ਸਾਨੂੰ ਕੋਸ਼ਿਸ਼ ਤਾਂ ਇਹ ਕਰਨੀ ਚਾਹੀਦੀ ਕਿਉਂਕਿ ਅਗਲੇ ਸਾਲ 1.5 ਸਾਲ ਦੇ ਵਿੱਚ ਜਿੱਦਾਂ ਨਾ ਕਿੱਦਾਂ ਕਰਕੇ ਇਹਦੀ ਮੈਰਿਜ ਸਹੀ ਜਗ੍ਹਾ ਕੁੜੀ ਦੀ ਹੋ ਜਾਵੇ, ਹੈ ਨਾ। ਇਹ ਉਹ ਤੋਂ ਜ਼ਿਆਦਾ ਡਿਲੇ ਹੋਣੀ, ਮੈਂ ਕਹੂੰਗੀ 1.5 ਸਾਲ ਵੀ ਮੈਨੂੰ ਬਹੁਤ ਲੰਬਾ ਲੱਗ ਰਿਹਾ ਹੈਗਾ ਕਿ ਜਿੰਨੀ ਜਲਦੀ ਹੋ ਜਾਵੇ ਨਾ ਓਨਾ ਅੱਛਾ ਰਹੂਗਾ ਇਹਦੇ ਲਈ। ਅਸੀਂ ਤਾਂ ਜਿੱਦਾਂ ਬਹੁਤ ਟਰਾਈ ਕਰ ਰਹੇ ਹਾਂ, ਜਿੱਦਾਂ ਵੀ ਕਿਉਂਕਿ ਮੇਰੀ ਦੂਜੀ ਕੁੜੀ ਦੀ 3 ਸਾਲਾਂ ਦੀ ਤਾਂ ਬਾਈਆਂ ਦਾ ਵਿਆਹ ਹੋ ਗਿਆ ਸੀ ਉਹਦਾ, ਵੱਡੀ ਦਾ। ਤਾਂ ਇਹਦਾ ਵੀ ਅਸੀਂ ਸੋਚਦੇ ਵੀ ਉਸ ਹਿਸਾਬ ਨਾਲ ਹੀ ਹੋ ਜਾਵੇ ਜਿੱਦਾਂ ਠੀਕ ਆ। ਰਾਈਟ ਟਾਈਮ ਤੇ ਹੋ ਨਹੀਂ ਰਿਹਾ ਹੈਗਾ। ਅਸੀਂ ਤਾਂ ਟਰਾਈ ਕਰਦੇ ਵਿੱਚ ਠੀਕ ਠਾਕ ਹੋਵੇ ਜਿੱਦਾਂ। ਬਿਲਕੁਲ ਬਿਲਕੁਲ। ਨਹੀਂ, ਤੁਸੀਂ ਇੱਦਾਂ ਨਾ ਫਿਕਰ ਕਰੋ ਕਿ ਜੇ ਇਹਨੇ ਆਪਣੇ ਵੱਲੋਂ ਸਹੀ ਉਪਾਅ ਕੀਤੇ ਜਾਂ ਸਹੀ ਸਟੈਪ ਲਿੱਤੇ ਨਾ, ਪਰਮਾਤਮਾ ਦੀ ਮਿਹਰ ਦੇ ਨਾਲ ਇਹਦਾ ਹੋ ਜਾਊਗਾ। ਪਰ ਸਿਰਫ ਇਹਦਾ ਇਹੀ ਚੀਜ਼ ਹੈ ਕਿ ਇਹਨੂੰ ਨਜ਼ਰ ਬਹੁਤ ਜਲਦੀ ਲੱਗਦੀ ਹੈ, ਇਹਦੇ ਉੱਤੇ ਨੈਗੇਟਿਵ ਐਨਰਜੀ ਦਾ ਅਸਰ ਬਹੁਤ ਜਲਦੀ ਹੁੰਦਾ ਆ। ਹਾਂ, ਕਿਉਂਕਿ
ਇਹਦਾ ਜੌਬ ਦਾ ਵੀ ਜਿੱਦਾਂ ਸੇਮ ਪ੍ਰੋਬਲਮ ਆ ਤਾਂ ਇਹਦੇ ਵਿਆਹ ਦੀ ਵੀ ਸੇਮ ਪ੍ਰੋਬਲਮ ਆ। ਬਿਲਕੁਲ ਤੁਸੀਂ ਡੈਫੀਨਿਟਲੀ ਫਿਰ ਮੈਂ ਤੁਹਾਨੂੰ ਕਹੂੰਗੀ ਕਿ ਜਿਹੜੇ ਮੈਂ ਹੁਣ 2-4 ਉਪਾਅ ਹੁਣ ਦੱਸੇ ਆ ਨਾ ਹੁਣ ਦੇ ਲਈ ਤੁਸੀਂ ਇਹਨੂੰ ਕੁੜੀ ਨੂੰ ਕਹਿ ਦੇਣਾ ਕਿ ਆਹ ਉਪਾਅ ਕਰ ਲਵੇ ਬਾਕੀ ਜਿੰਨੀ ਜਲਦੀ ਹੋ ਸਕੇ ਮੇਰੇ ਨਾਲ ਫਿਰ ਇਹ ਗੱਲ ਕਰ ਲਵੇ ਹੁਣੀ ਜਿੱਦਾਂ ਅਗਲੇ ਨਾ 5 ਜਾਂ 10 ਮਿੰਟ ਦੇ ਵਿੱਚ ਮੇਰੇ ਫੀਡਬੈਕ ਦਾ ਨੰਬਰ ਸਕਰੀਨ ਤੇ ਉੱਤੇ ਲਿਖਿਆ ਆ ਜਾਊਗਾ ਤੇ ਨਾ ਮੈਨੂੰ ਚਾਹੇ ਉਸ ਨੰਬਰ ਤੇ ਚਾਹੇ ਹੁਣੀ ਫੋਨ ਕਰ ਲਵੇ ਮੇਰੀ ਟੀਮ ਨਾ ਇਹਦੇ ਲਈ ਫਿਰ ਡੇਟ ਤੇ ਟਾਈਮ ਵਗੈਰਾ ਅਰੇਂਜ ਕਰ ਦੇਣਗੇ ਫਿਰ ਉਸ ਦਿਨ ਉਸ ਡੇਟ ਉਸ ਟਾਈਮ ਤੇ ਜਾਂ ਤਾਂ ਮੈਨੂੰ ਆ ਕੇ ਮਿਲ ਲਵੇ ਜਾਂ ਫਿਰ ਮੇਰੇ ਨਾਲ ਫੋਨ ਤੇ ਗੱਲ ਕਰ ਲਵੇ। ਆ ਕੇ ਕਿੱਥੇ ਮਿਲ ਸਕਦੇ ਆ? ਉਹਦੇ ਲਈ ਜਦੋਂ ਤੁਸੀਂ ਉਸ ਨੰਬਰ ਤੇ ਫੋਨ ਕਰਾਂਗੇ ਨਾ ਤੁਹਾਨੂੰ ਸਾਰੀ ਡਿਟੇਲਸ ਦੱਸ ਦੇਣਗੇ। ਓਕੇ ਹੈ ਨਾ ਥੈਂਕ ਯੂ ਸੋ ਮਚ ਫੋਨ ਕਰਨ ਲਈ। ਓਕੇ ਜੀ ਸਤਿ ਸ਼੍ਰੀ ਅਕਾਲ। ਤੇ ਪਰਮਾਤਮਾ ਕਰਕੇ ਸਾਰਿਆਂ ਦੇ ਬੱਚਿਆਂ ਦੇ ਵਿਆਹ ਜਾਣ ਬੱਚਿਆਂ ਦੇ ਵਿਆਹ ਹੋ ਜਾਣ ਵਿਆਹ ਜਾਣ ਕਿ ਜਿਹਨਾਂ ਦੇ ਵਿਆਹ ਨਹੀਂ ਹੋ ਰਹੇ ਹੈਗੇ ਕਿ ਨਾ ਸਾਰਿਆਂ ਦੇ ਘਰ ਜਲਦੀ ਤੋਂ ਜਲਦੀ ਖੁਸ਼ੀਆਂ ਆਉਣ। ਪਰ ਕਈ ਵਾਰੀ ਕੀ ਹੁੰਦਾ ਹੈਗਾ ਕਿ ਸਾਨੂੰ ਪਤਾ ਹੁੰਦਾ ਕਿ ਸਾਡੀ ਲਾਈਫ 'ਚ ਕੋਈ ਉਲਝਣ ਜਾਂ ਕੋਈ ਪ੍ਰੋਬਲਮ ਹੈਗੀ ਆ ਪਰ ਜੇ ਅਸੀਂ ਉਸ ਪ੍ਰੋਬਲਮ ਨੂੰ ਰਾਈਟ ਟਾਈਮ 'ਤੇ ਸੋਲਵ ਨਹੀਂ ਕਰਦੇ ਹੈਗੇ that problem will not go away। ਉਸ ਦਾ ਸੋਲੂਸ਼ਨ ਲੱਭਣਾ ਸਾਡੇ ਲਈ ਬਹੁਤ ਜ਼ਰੂਰੀ ਆ। ਸੋ ਇਫ ਦੇਰ ਇਜ਼ ਅ ਪ੍ਰੋਬਲਮ ਦੇਰ ਇਜ਼ ਡੈਫੀਨਿਟਲੀ ਅ ਸੋਲੂਸ਼ਨ ਪਰ ਜੇ ਅਸੀਂ ਤਾਂ ਪ੍ਰੋਬਲਮ ਦਾ ਸੋਲੂਸ਼ਨ ਅਸੀਂ ਰਾਈਟ ਟਾਈਮ 'ਤੇ ਲੱਭੀਏ ਜਾਂ ਰਾਈਟ ਟਾਈਮ 'ਤੇ ਕਰੀਏ ਉਹਦੇ ਨਾਲ ਸਾਡੀ ਜ਼ਿਆਦਾ ਮਦਦ ਨਹੀਂ ਹੋਊਗੀ। ਡੋਂਟ ਡਿਲੇ ਥਿੰਗਸ ਸੋ ਮਚ ਬਹੁਤ ਜ਼ਿਆਦਾ ਡਿਲੇ ਨਹੀਂ ਕਰਨਾ ਚਾਹੀਦਾ ਹੈਗਾ ਨਹੀਂ ਤਾਂ ਕਈ ਵਾਰੀ ਕੀ ਹੁੰਦਾ ਤਾਂ ਇਟ ਡਜ਼ ਬਿਕਮ ਟੂ ਲੇਟ। ਇੱਦਾਂ ਦੇ ਕੇਸ ਮੇਰੇ ਕੋਲ ਆ ਚੁੱਕੇ ਹੈਗੇ ਆ ਵੇ ਫॉर ਸਮ ਪੀਪਲ ਸਰਟਨ ਥਿੰਗਸ ਇਜ਼ ਟੂ ਲੇਟ। ਜੇ ਆਪਣੀ ਲਾਈਫ 'ਚ ਕੁਝ ਹੋਰ ਅਚੀਵ ਕਰਨਾ ਚਾਹੁੰਦੇ ਆ ਕਰ ਸਕਦੇ ਆ ਪਰ ਕਈ ਚੀਜ਼ਾਂ ਉਹਦੇ ਲਈ ਹੁਣ ਬਹੁਤ ਦੇਰ ਹੋ ਚੁੱਕੀ ਆ ਤੇ ਕਾਂਟ ਡੂ ਇਟ ਸੋ ਇਹਦਾ ਬਹੁਤ ਤੁਸੀਂ ਖਿਆਲ ਰੱਖਣਾ ਹੈਗਾ ਆ ਕਿ ਇਸ ਲਾਈਫ ਟਾਈਮ ਦੇ ਵਿੱਚ ਹੀ ਜੇ ਤੁਸੀਂ ਕੁਝ ਅਚੀਵ ਕਰਨਾ ਚਾਹੁੰਦੇ ਆ ਆਪਣਾ ਕੁਝ ਕਰਨਾ ਚਾਹੁੰਦੇ ਆ ਬਣਾਉਣਾ ਚਾਹੁੰਦੇ ਆ ਦੈਨ ਆਪਣੇ ਵੱਲੋਂ ਪੂਰੀ ਸਹੀ ਮਿਹਨਤ ਕਰੋ ਸਹੀ ਕੋਸ਼ਿਸ਼ ਕਰੋ ਰਾਈਟ ਟਾਈਮ 'ਤੇ ਰਾਈਟ ਸਟੈਪ ਲਓ ਕਿ ਜਿਹਦੇ ਨਾਲ ਤੁਹਾਡੀ ਸਹੀ ਮਦਦ ਹੋ ਸਕੇ। ਪਰ ਜੇ ਤੁਸੀਂ ਆਪਣੇ ਵੱਲੋਂ ਬੋਦਰ ਨਹੀਂ ਕਰਨਾ ਟਰਾਈ ਨਹੀਂ ਕਰਨਾ ਦੈਨ ਡੋਂਟ ਗੋ ਬਲੇਮਿੰਗ ਦ ਵਰਲਡ ਕਿ ਉਹਦੀ ਵਜ੍ਹਾ ਨਾਲ ਨਹੀਂ ਹੋਇਆ ਇਹਦੀ ਵਜ੍ਹਾ ਨਾਲ ਨਹੀਂ ਹੋਇਆ। ਸੀ ਵਾਟ ਯੂ ਆਰ ਡੂਇੰਗ ਰੋਂਗ ਸੀ ਵੇ ਯੂ ਆਰ ਗੋਇੰਗ ਰੋਂਗ ਸੈਲਫ ਰਿਫਲੈਕਟ ਅ ਲਿਟਲ ਬਿਟ ਖੁਦ ਵੱਲ ਦੇਖੋ ਕਿ ਤੁਸੀਂ ਕਿਹੜਾ ਸਟੈਪ ਲੈ ਰਹੇ ਆ ਕਿੱਦਾਂ ਲੈ ਰਹੇ ਆ ਟੇਕ ਦ ਰਾਈਟ ਸਟੈਪਸ ਐਂਡ ਦੈਟ ਵਿਲ ਹੈਲਪ ਯੂ ਮੂਵ ਫੋਰਵਰਡ। ਜੇ ਨਹੀਂ ਸਮਝ ਆ ਰਹੀ ਕੁਝ ਗੱਲ ਮੈਨੂੰ ਫੋਨ ਕਰ ਲਓ ਪੁੱਛ ਲਓ ਇੱਕ ਵਾਰੀ ਐਂਡ ਆਈ'll do my best to help you। ਚਲੋ ਸਿੱਧਾ ਚੱਲਦੇ ਅਸੀਂ ਆਪਣੇ ਅਗਲੇ ਕਾਲਰ ਦੇ ਕੋਲ। ਹੈਲੋ ਜੀ। Hello hi how can I help you? Hiya. I actually called a couple of weeks back as well. I don't know if you remember, you probably not, but I spoke about you telling you about the last sort of 9-10 months of my life and how I was in a relationship with someone. But then it ended all of a sudden. He just sort of turned around out of the blue, completely out of the blue. We had our families introduced. And like even then you said that, yeah, you really strongly feel like he's going to try and contact me again. And like I've just been trying to get on with life and everything in the meantime. And yesterday I spoke to my mum spoke to his mum, and I found out that now he wants his family to keep no contact with me whatsoever. Before I was speaking with his parents, they would still message me every day, and she will speak every so often. But even that, he's gotten very angry and he doesn't want any sort of them to contact me at all. And I'm kind of just sort of losing hope. And it's just become really difficult, and I feel like I don't know what to do, and it's even difficult because I'm not even working at the moment. I'm trying to start working again, so it's just really difficult. Okay, let me have a look at you. Let me check your cards for you. Let me do your reading, and then I'll let you know what I pick up from there. And when he spoke to your parents, he didn't speak to you, right? Sorry? He spoke to your parents last. He didn't speak to you. No, he hasn't spoken to me in a couple of months. He didn't say to my parents. He said to his parents. Okay. Keep focusing on this for me. Just tell me when to stop on the first card, and we'll take it forward from there. Thank you. Okay, that's fine. Stop. Good. That's great. That's your first card. And once again, please. Stop. Perfect. That's your second card. And once again, please. Stop. That's great. These are your 3 cards. And what I'm going to do from my side, I'm just taking out some extra cards as well, just so that I can tell you in a bit more detail. Yep. Let's have a look. Okay, to be honest, the way that it's coming up in your reading at the moment, the way that it's coming up in your cards at the moment,
this person isn't really worth the time of day. He's not worth thinking about. He's not worth going back to or thinking about in that sense. But to be honest, the way that his energy is not very positive. Yeah. You know, to be honest, I feel as if the way that he is, like, not even his own family know his true colors to the full extent. Yeah. The way that the cards are coming out is like, to be honest, like it's like all daggers. I'm seeing, like, he's really hurt you a lot. Sometimes it's like somebody can hurt our body, and you know they always say about sticks and stones and whatnot. But this person's not just hurt your body, but it's penetrated through to your soul. Yeah. You know, and that's where the pain is, and that is something which is not going away. I feel as if it's almost like something which is very sacred to you, very personal to you, has maybe been snatched away. You know, and it's almost like the way that his attitude is like, oh, but you can't do nothing about it. What are you going to do about it? His family, God bless them, they're really nice people. I've got nothing bad to say about his family, but this person, he is not good. Yeah. Okay, so one thing that I'm definitely seeing for you is that you know, even if he does try to kind of communicate with you, or does try to, because I do feel that in the long run, I do feel that he is going to somehow try to communicate with you, or try to somehow be a part of your life, or come back in your life in some sort of a way. Yeah. But even going forward, it's best if that doesn't happen. It's best if he's like completely detached from you. That would be the best thing. One thing that I would recommend for yourself is that maybe there's a few spiritual remedies that you were given in the past. I would say to you, if possible, try to follow them as soon as. Yeah. You know, because you need to change your energy. You can't be stuck in the same place. Because it seems as if, like, the way that your energy is, it's like you're still there, like with your last reading, like you're still there. Yeah, you need to move forward from there. The only person that can move you forward from there is you. It's like, I can give you the key, and I can give you the car as well, and I say, look, here's the key, here's the car, but if you're not driving it, you're not going to move forward. Yeah, sure. I know. So you've got the tools, but you just need to, like, to be honest, I know it's going to be a bit difficult to start off with, because, you know, sometimes you're so heavy-hearted, and then the way that this person's hurt you, you know, normally I don't use bad language or foul language, but this person makes me feel like using foul language. Yeah, sure. You know, because not a good person at all. But at the end of the day, I would say to you that, you know, your heart is pure, your soul is pure. So you need to make sure that we can't stay stuck here. You know, you need to move forward from this place. And, you know, even time changes, even seasons change, the day changes as well, the hours change. But you can't be stuck in the same place. I feel as if from your energy, like you're still stuck there. Yeah. You know, so we need to kind of move forward now. We can't be stuck in the same place. You have to move forward. It's like, if you stay stuck there, no one's going to help you up, or no one's going to pick you up. Even with the way your energy is, I'm seeing that you will have support from your family. You know, with God's blessings, like, even your family is really strong, really positive in that sense. Yeah. But for where you are at the moment, I feel like everyone around you have probably done their best to try to keep you as safe and as secure as possible, you know, but it's up to you to now move forward. Yeah, of course. You know, and that is something, like I said, like, I feel like with certain spiritual remedies, like, you've got the car, like the car keys, you've got the car, and it's filled up with fuel. You just need to make sure that you start moving forward. Of course. You know, and if there's anything at all, like absolutely anything, because I know this is a very sensitive a sensitive reading, and it's a sensitive time for you as well. But honestly, like, if there's absolutely anything that you feel that maybe you don't understand, or you need my help with, you know, just drop me an email. Sure. Yeah, and you know, it's just become really difficult, because, like, I'm, like, when it comes to relationships and love, it's I don't just go for anyone. I haven't been in a lot of relationships. When I do, I give it my all. Yeah. And it's become so just difficult. I'm just feeling I just don't want to let go. Like, I still love him so much, and like, if like, for the person he was and the man he was, yes, he's made some mistakes, but sometimes I think, like, what is it, just our time's bad, or is it just maybe a sort of a test that, like, we're going through? Like, should I give up? Yeah, no, like, the best thing would be, like, you know, I think I recommended to you as well when you came to see me that I really recommend that you go for counselling. You know, because there seems to be a lot of confusion over there.
what was there in the relationship from your side, yeah. I feel that was love. But what was there from his side, it wasn't love. Yeah. You know, and sometimes we try to tell ourselves things to make us feel better. Yeah. You know, but to be honest, if we keep trying to make ourselves feel better and with lies, even we know that we're not telling ourselves the truth, then we're becoming a part of the problem. We're not becoming a part of the solution. Yeah. And that's so we can't lie to ourselves. You can't stay in denial in that sense. It's sometimes with certain issues or certain things, we need to kind of face what the reality is, face what the truth is. But it doesn't make you, any steps or any decisions that you took back then doesn't make you any less of a person now, because at that moment in time, maybe that was the right step, or you felt that was the right step for that situation for you to take. But you know, don't judge yourself over what happened then. See yourself now, because every second we evolve, every second we grow in life. So even now you're evolving. This is the whole experience has changed you as a person. But I would say to you, don't be stuck with the same mindset that you had back then. You need to evolve, and you need to face reality and see it for what it is and move forward in that sense. You know, definitely whenever you get a chance, do drop me an email. And then hopefully I'll do my best to help you that way. Do try to make sure that if you can, at least start your remedies, because I know that will help you. I've tried like a lot. Like I've been doing a bit of meditation. I concentrate on a lot of praying and everything. It's just, I think all of it's at once. Like I'm trying to work again as well. And so it's like, when am I going to start working? If hopefully that would get my mind off things, but I don't even know when that's going to happen, and it's just become really difficult. Yeah, but you know what it is, that this void that you're feeling in your heart at the moment, or this pain, you can't fill it with work, you can't fill it with meditation, you can't fill it with anything else. Instead of trying to fill it with something else, it just needs to be repaired. You know, and once you accept it is what it is, and then it will be able to heal itself. If we're still in denial, it's not going to start the healing process. It's not a very easy process, but I really feel that for you, you need to start healing sooner rather than later. So definitely, I would say, whenever you get a chance, definitely speak to me off air, drop me an email, and then speak to a good counsellor. Hopefully that would be able to take things forward in the right direction. But if you don't follow the remedies the correct way, or even the spiritual path the correct way, it's not really going to do you justice. You know, because unknowingly we're creating a brick wall around us that we don't want. You know, so definitely try to move forward in that sense. Drop me an email, we'll take it forward from there. Thank you so much for your call. God bless you. आज दे शो दे ने मेरे को बहुत कट टाइम रह गया हैगा, इन्ना टाइम सीगा जेरा स्क्रीन दे थल्ले इस वेले नंबर लिखे आ रहा हैगा फीडबैक दा, इस नंबर दे उत्ते तुसीं कांटैक्ट कर सकदे हैगे आ। जे तुसीं मैनूं आके मिलना चाहते हैगे आ, then you are most welcome, you can come and see me as well. जे तुसीं मेरे नाल फोन ते गल करना चाहते हैगे आ, फोन ते भी गल कर सकदे हैगे आ। जेरा ईमेल एड्रैस आ वो भी स्क्रीन दे थल्ले लिखे आ रहा हैगा, नाल दी नाल फोन नंबर भी लिखे आ रहा हैगा, is the 0203 number at the bottom of the screen. Get in touch with me, give me a call, let me know what it is that you want help with, and I will do my absolute best to help you in every way that I can. पर याद रखना कि मैं थोड़ी मदद तां ही कर सकदी हां कि जे तुसीं मैनूं कांटेक्ट करो, मेरे नाल गल करो। जद तक तुसीं मैनूं दसदे नहीं कहंदे नहीं, उद तक कुछ नहीं हो सकता हैगा। चलो अज दे शो दे मेरे को इन्ना ही टाइम सीगा। अगला शो थोड़े सामने हुण कल आऊगा आफ्टरनून दे विच ठीक 12 बजे, फिर असीं कल आफ्टरनून दे विच मिलदे हां at 12। Why miss your family and friends? Call India landline and mobile numbers for just 1 pence per minute with our saver rates. To activate, text SAVE to 2525. Also get unlimited calls and texts from Leica Mobile to Leica Mobile with every top-up. Terms and conditions apply. For your free Leica Mobile SIM, visit leicamobile.co.uk today. Leica Mobile. Call the world for less. वसीयतनामा और ट्रस्ट बनाने के साथ ही आप अपने परिवार और जायदाद की हिफाजत हमेशा के लिए कर सकते हैं। एबेकस विल्स एंड ट्रस्ट माहिर हैं। विल्स और ट्रस्ट लिखने में, इनहेरिटेंस टैक्स प्लानिंग
और पावर ऑफ अटर्नी बनाने में। हमारी लीगल टीम आपकी कागजी कार्रवाई आपके हालात और जरूरत के मुताबिक बनाते हैं। आप ही की मदद करने के लिए हैं यहाँ on 0845-025-000. Pure Heaven. Non-alcoholic celebration drinks. All the fun without the alcohol. Pure Heaven. Make every moment a sparkling moment. Now available at selected Tesco stores and Amazon. If you're a landlord, you need specialist insurance. With Direct Line Landlord Insurance, if something goes wrong, we're ready to help. With your own specialist claims handler to help get your property back in order and keep your rent coming in. So whether you have one rental property or lots of them, if you find a cheaper quote, we guarantee to beat it by 10%. So take the Direct Line. किस्मत कब क्या करेगी, किसको पता है। खुशी गम, शुभ अशुभ, दुख सुख, आपकी किस्मत का हाल किस्मत कर्मा के साथ आपके अपने चैनल MA TV पर। Hi, this is Kunal Kapoor and you're watching MA TV. घूम
सदा भवानी दाहिनी सन्मुख रहत गणेश पांच देव रक्षा करे ब्रह्मा विष्णु महेश। जय गणेश देवा माता जानकी पार्वती पिता महादेव।